बोले सोने हाल सास भी अकाल। वाहिगुरु जी का खालसा, वाहिगुरु जी की फतेह। तुसी देख रहे हो प्रोग्राम न्यूज़ पॉइंट ते, स्वागत है आप जी दा अकाल चैनल स्काई 843 ते। ते हमेशा दी तरह साडे नाल साडे स्टूडियो दे विच मौजूद ने जर्नलिस्ट अवतार सिंह जी। आओ इन्हां दा स्वागत करिए, फतेह बुलाइए जी। वाहिगुरु जी का खालसा, वाहिगुरु जी की फतेह। अवतार सिंह जी, आप जी दा स्वागत है। तो पहला असीं दर्शकों नूं दस चलिए कि न्यूज़ पॉइंट प्रोग्राम का जिहड़ा मकसद है वो यही है कि जिहड़ी सही न्यूज़ है उहदे जिहड़े एनालाइसिस ने उह तुहाडे तक पहुँचाए जाण, तां कि तुहानूं पता लग सके कि दुनिया दे विच, भारत दे विच जां विदेशां दे विच की हो रहा है, साडी कौम नाल की हो रहा है, जां सानूं आले दुआले दा जिहड़ा पता लग सके उहदी जिहड़ी सही कोख है उह असीं तुहाडे तक लै के आउंदे हाँ। तो हुण आपां शुरू करदे हाँ, जिवें कि आपां पहले प्रोग्रामां दे विच वी गल्लबात पहलां कीती सी कि जिहड़ा भारत दे विच इकोनमी जिहड़ी है किस तरीके दे नाल थल्ले डिग रही है, किस तरीके दे नाल जिहड़े कम ने नवें जनरेट नहीं हो रहे, गरीबी जिहड़ी है हौली हौली वध रही है। तो हुण जिहड़ा एक वड्डा बयान यशवंत सिन्हा उहनां वल्लों आया है, तो की इह बयान की है? हाँ जी, श्री यशवंत सिन्हा जिहड़े भारतीय जनता पार्टी के सीनियर मैंबर आ जी, तो वाजपेई सरकार विच उह खजाना मंत्री रहे आ। उन्हां दा देश दी इकोनमी बारे अते दुनिया दी इकोनमी बारे काफ़ी जिस तरह एक सूझवान लीडर के तौर पर उन्होंने देखा जाता है जी। तो बीजेपी विच भी उह मार्गदर्शक मंडल एक उन्हां दा जिस तरह अपना थिंक टैंक हैगा जी, उस थिंक टैंक दे उह सीनियर लीडर ने, जिदा बीजेपी लई या बीजेपी दी जिहड़ी ऑफशूट जथेबंदियां उन्हां लई उह जिस तरह राजनीतिक ते होर जिहड़े कल्चरल आस्पैक्ट्स दे प्रोग्राम आ उन्हां ते रिसर्च प्रोजैक्ट ते उह काम करदे आ जी। ते यशवंत सिन्हा क्योंकि एक बहुत सीनियर लीडर सी, काफ़ी देर तो नुकरे लगे हुए सीगे, पर फिर भी उह बीजेपी दे नाल बकायदा रले हुए ने ते उन्हां दे नाल चल रहे ने। उन्हां दा पिछले दिन ही बयान आया भी असीं पिछले 2-3 सालां तो जदों तों नरेंद्र मोदी की अगवाई हेठ सरकार बनी आ भी उहदे च भारत की आर्थिकता जिहड़ी उह थल्ले डिग रही आ जी, भी आर्थिक तौर पर देश का जिहड़ी उचाई देश ने पिछले 10 सालों छूई सी भी वो तो थले चली गई है। उन्होंने बहुत सारे अंकड़े देके एक अखबार में आर्टिकल लिखा, उन्होंने लंबा लेख लिखा तो दस्या गया भी पहला भारत की जिहड़ी विकास दर सी 7.5% सीगी, पर मोदी सरकार के आने नाल 5.7% ते तक थले आ गई हुई है, भी घट्टो घट 2 पॉइंट्स की जिहड़ी छलांग आ जिहड़ी डाउन डुबकी आ वह लगी है। तो किसी भी विकासशील मुल्क लिए जिहड़ा डिवेलपमेंट कर रहा देश है, क्योंकि भारत विकासशील देश है, जिदा डिवेलपिंग कंट्री है, हाँ जी डिवेलपिंग कंट्री है, उहदे लई मतलब कि यह 2% की जिहड़ी टुब्बी है इहनूं आर्थिक दुनिया में बहुत गंभीर मनिया जाता है, क्योंकि इन्नी वड्डी टुब्बी का लगना थोड़ी आर्थिकता की हालत का जिस तरह वो दसदा हैगा भी आर्थिक तौर पर तुसीं काफ़ी थले जा रहे हो। तो उन्होंने बकायदा अंकड़े दे के भी जिहड़ी जॉब क्रिएशन आ वह घट रही है, इनवैसटमेंट नहीं आ रही, खास करके फॉरन डायरैक्ट इनवैसटमेंट से जिहड़ी वह भी इस सरकार दे आउण नाल खत्म हो रही है। एक्चुअली मैं असी जे पिछले 15-20 सालों तो भारत की आर्थिकता वाल जे निगाह मारते हाँ तो खास करके मैं भी देखता आ रहा लगातार भी जिहड़ी जॉब क्रिएशन आया सर्विसिज सैक्टर दे विच जो कुछ भी जिहड़ी जिहड़ी सरगर्मी देखण नूं मिलदी आ उह फॉरन डायरैक्ट इनवैसटमेंट नाल ही हो रही सी, हालांकि इनफ्रास्ट्रक्चर दे तौर ते या मैनुफैक्चरिंग हब्स दे तौर ते इंडिया दी अपनियां जिहड़ियां छोटियां कंपनीज आ जिन्हां नूं टैक्निकली एनसिलरी इंडस्ट्री कहा जांदा है, एनसिलरी इंडस्ट्री विच काफ़ी मैनुफैक्चरिंग हो रही सी, पर फिर भी जिहड़ी टॉप जॉब क्रिएशन आ उह जिस तरह सीगी फॉरन डायरैक्ट इनवैसटमेंट नाल ही हो रही सी, पर हुण फॉरन डायरैक्ट इनवैसटमेंट असीं समझदे हाँ भी लगातार घट रही है जानी या उस दर नाल नहीं आ रहे, तो उहदे चो सर्विसिज सैक्टर विच जॉब क्रिएशन नालों जॉब लॉसिस हो रहे हैं। IBM ने ते जिहड़ियां बंगलौर साइड जिहड़ियां IT इंडस्ट्रीज ने उहदे विचों बहुत सारियां जिहड़ियां वाइट कॉलर जॉब सीगियां उह काफ़ी लॉस हुई, लगभग 1 लाख बंदा 1 लाख जॉब आ जिहड़ी उत्थे लॉस हुई है पिछले साल ते इस साल के दरम्यान। तो इस करके यशवंत सिन्हा ने काफ़ी तिखियां टकोरां जिस तरह जिथे आर्थिक तौर पर कीतियां ने उत्थे खजाना मंत्री है जिहड़े अरुण जेतली जी उन्हां ते भी टिक्कियां टिप्पणियां कीतियां ने। उन्हां सरकार ने उन्हां दे जिहड़े बयान नूं एक चाइल्डिश कह के उन्होंने नकारिया हैगा, राजनाथ सिंह दे भी इहदे ते बयान आए, अरुण जेतली दे भी इहदे ते बयान आए, तो उन्होंने जिद्दां डिफेंड किया उसनूं तुसीं की कहोगे इस मसले सिचुएशन नूं किद्दां देखदे हो? देखो जी जिहड़े तां सरकार चरा रहे ने बंदे है ना उन्होंने तां इस तरह डिफेंड करना हुंदा है जी, पर जिहड़ी एक चंगी डेमोक्रेटिक जे मच्योर पार्टी होवे ਤਾਂ ਉਹ ਆਪਣੇ ਵਿਰੋਧੀ ਵਿਚਾਰਾਂ ਨੂੰ ਵੀ ਸਤਿਕਾਰ ਦੀ ਨਿਗਾਹ ਨਾਲ ਦੇਖਦੀ ਹੈ। ਜੇ ਹੁਣ ਅਸੀਂ ਯਸ਼ਵੰਤ ਸਿਨਹਾ ਵਰਗੇ ਸੀਨੀਅਰ ਲੀਡਰ ਨੂੰ ਜਿਹੜਾ ਇੰਨੇ ਸਾਲ
ਦੇਸ਼ ਦਾ ਆਰਥਿਕ ਮੰਤਰੀ ਜਾਂ ਖਜ਼ਾਨਾ ਮੰਤਰੀ ਰਿਹਾ ਜੀ, ਜੇ ਉਹਦੇ ਬਿਆਨਾਂ ਨੂੰ ਚਾਈਲਡਿਸ਼ ਕਹਿ ਕੇ ਨਕਾਰਨਾ, ਇਹਦਾ ਮਤਲਬ ਵੀ ਤੁਹਾਡੇ 'ਚ ਇਨਸਕਿਉਰਿਟੀ ਦੀ ਭਾਵਨਾ, ਇਹ ਮਤਲਬ ਕਿ ਸਿਚੁਏਸ਼ਨ ਨੂੰ ਤੁਸੀਂ ਐਕਸੈਪਟ ਨਹੀਂ ਕਰ ਰਹੇ। ਹਾਂਜੀ, ਜਿਹੜਾ ਮਚਿਓਰ ਲੀਡਰ ਆ, ਚਾਹੇ ਉਹ ਕਿੰਨਾ ਵੀ ਵੱਡਾ ਹੋਵੇ, ਜੇ ਉਹ ਆਪਣੇ ਨਾਲ ਦੇ ਜਿਹੜਾ ਕੁਲੀਗ ਆ, ਜਿਹਨੇ ਦੇਸ਼ ਦੀ ਆਰਥਿਕਤਾ ਨੂੰ ਬਹੁਤ ਨੇੜਿਓਂ ਚਲਾਇਆ ਅਤੇ ਦੇਖਿਆ, ਉਹਦੇ ਬਿਆਨਾਂ 'ਤੇ ਇੰਨਾ ਗੈਰ ਗੰਭੀਰ ਜੇ ਟਿੱਪਣੀ ਆਉਂਦੀ ਹੈ ਤਾਂ ਅਸੀਂ ਸਮਝਦੇ ਹਾਂ ਵੀ ਵਾਕਈ ਸਥਿਤੀ ਖਰਾਬ ਹੈ। ਇਸ ਬਿਆਨ ਤੋਂ ਲੱਗਦਾ, ਜਦੋਂ ਤੁਸੀਂ ਚਾਈਲਡਿਸ਼ ਕਹਿ ਕੇ ਨਕਾਰ ਦਿੰਦੇ ਹੋ, ਇਹਦਾ ਮਤਲਬ ਵੀ ਕਿਤੇ ਨਾ ਕਿਤੇ ਗੜਬੜਾਂ ਜ਼ਰੂਰ ਨੇ। ਤੁਸੀਂ ਉਸ ਸੱਚ 'ਤੇ ਪਰਦਾ ਪਾਉਣਾ ਚਾਹੁੰਦੇ ਹੋ, ਅਤੇ ਇਸ ਸੰਦਰਭ 'ਚ ਅਸੀਂ ਕਹਿ ਸਕਦੇ ਹਾਂ ਵੀ ਵਾਕਈ ਆਰਥਿਕ ਹਾਲਤ ਖਰਾਬ ਹੋ ਸਕਦੀ ਹੈ। ਕਿਉਂਕਿ 2-3 ਹਫ਼ਤੇ ਪਹਿਲਾਂ ਅਸੀਂ ਦੱਸਿਆ ਸੀਗਾ ਵੀ ਦਾ ਇਕੋਨੋਮਿਸਟ ਅਤੇ ਨਿਊਯਾਰਕ ਟਾਈਮਜ਼ ਨੇ ਇਸ ਸਥਿਤੀ 'ਤੇ ਕਾਫ਼ੀ ਤਿੱਖੀਆਂ ਟਿੱਪਣੀਆਂ ਕੀਤੀਆਂ ਸੀ ਵੀ ਮੇਡ ਇਨ ਇੰਡੀਆ ਵਾਲਾ ਜਿਹੜਾ ਸੁਪਨਾ ਉਹ ਲਗਾਤਾਰ ਖੁਰਦਾ ਜਾ ਰਿਹਾ, ਉਹਦੇ 'ਚ ਕੋਈ ਇਸ ਤਰ੍ਹਾਂ ਦੀਆਂ ਨਹੀਂ ਹੋ ਰਹੀਆਂ। ਅਤੇ ਹੁਣ ਜੇ ਅਰੁਣ ਜੇਤਲੀ ਨੇ ਇੱਥੇ ਕਿ ਅਰੁਣ ਜੇਤਲੀ ਨੂੰ ਤਾਂ ਇਹ ਆ ਵੀ ਮੇਰੀ ਖਜ਼ਾਨਾ ਮੰਤਰੀ ਦੀ ਪੋਜੀਸ਼ਨ 'ਤੇ ਸਵਾਲੀਆ ਚਿੰਨ੍ਹ ਲੱਗ ਰਿਹਾ ਜੀ। ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਦਾ ਬਿਆਨ ਵੀ ਆਇਆ ਵੀ ਭਾਰਤ ਦੁਨੀਆ ਦੇ ਸਭ ਤੋਂ ਤੇਜ਼ੀ ਨਾਲ ਤਰੱਕੀ ਕਰ ਰਹੇ ਦੇਸ਼ਾਂ ਵਿੱਚ ਇੱਕ ਹੈ। ਹੁਣ ਇਹ ਟੈਕਨੀਕਲੀ ਜਿਹੜੀ ਇਹ ਸਟੇਟਮੈਂਟ ਹੈ, ਇਹਨੂੰ ਤੁਸੀਂ ਜਦੋਂ ਡਾਈਸੈਕਟ ਕਰਦੇ ਹੋ ਵੀ ਤੇਜ਼ੀ ਨਾਲ ਤਰੱਕੀ ਕਰ ਰਹੇ ਮੁਲਕ ਇੱਕ ਹੋਣਾ ਇੱਕ ਵੱਖਰੀ ਗੱਲ ਹੈ, ਪਰ ਉਹਦੀ ਜਿਹੜੀ ਵਿਕਾਸ ਦੀ ਦਰ ਹੈ ਉਹਦਾ ਘੱਟ ਹੋਣਾ ਇੱਕ ਦੂਜੀ ਗੱਲ ਹੈ। ਬਿਲਕੁਲ, ਤੇਜ਼ੀ ਨਾਲ ਤਰੱਕੀ ਤਾਂ ਭਾਰਤ ਪਿਛਲੇ 50 ਸਾਲਾਂ ਤੋਂ ਵੀ ਕਰ ਰਿਹਾ, ਕਿਉਂਕਿ ਜਿਸ ਤਰ੍ਹਾਂ ਐਗਰੀਕਲਚਰ ਤੋਂ ਉੱਥੇ ਬੰਦੇ ਹੀ ਇੰਨੇ ਜ਼ਿਆਦਾ ਹੈਗੇ, ਹਾਂਜੀ, ਐਗਰੀਕਲਚਰ ਤੋਂ ਇੰਡਸਟਰੀ, ਇੰਡਸਟਰੀ ਤੋਂ ਸਰਵਿਸਿਜ਼ ਸੈਕਟਰ, ਜਾਂ ਇੰਨੀਆਂ ਵਾਸਟ ਉਹਦੀਆਂ ਜ਼ਰੂਰਤਾਂ ਨੇ, ਜਾਂ ਉਹਦੀਆਂ ਹੋਰ ਜਿਸ ਕਿਸਮ ਦੀਆਂ ਲੋੜਾਂ ਅਤੇ ਜਿਸ ਕਿਸਮ ਦੀਆਂ ਉਹਦੀਆਂ ਸਰਵਿਸਿਜ਼ ਸੈਕਟਰ ਦੀਆਂ ਲੋੜਾਂ ਨੇ ਜਾਂ ਹੋਰ ਸੈਕਟਰਸ ਦੀਆਂ ਲੋੜਾਂ ਨੇ, ਉਹਦੇ 'ਚੋਂ ਵਿਕਾਸ ਇਹ ਕਰ ਰਿਹਾ। ਹਾਂ, ਇਹ ਲਗਾਤਾਰ ਹੀ ਵਿਕਾਸ ਕਰਦੇ ਰਹਿਣਗੇ ਇਹ ਮੁਲਕ, ਜਿਹੜੀਆਂ ਡਿਵੈਲਪਿੰਗ ਇਕੋਨਮੀਸ ਬਾਰੇ ਮਿਸਟਰ ਰੁਚੀ ਸ਼ਰਮਾ ਨੇ ਅਤੇ ਹੋਰ ਇਕੋਨਮਿਸਟ ਦੀ, ਜਿਹੜੇ ਟੌਪ ਇਕੋਨਮਿਸਟ ਆ ਦੁਨੀਆ ਨੇ, ਉਹਨਾਂ ਦੀ ਇਹ ਆਈ ਹੈ ਵੀ ਦੁਨੀਆ ਵਿੱਚ ਸਿਰਫ 20-25 ਕੁ ਮੁਲਕ ਹੀ ਨੇ ਜਿਹੜੇ ਡਿਵੈਲਪ ਮੁਲਕ ਨੇ, ਜਿਹੜੇ ਟੋਟਲੀ ਡਿਵੈਲਪਡ ਨੇ, ਬਾਕੀ ਸਾਰੇ ਮੁਲਕ ਡਿਵੈਲਪਿੰਗ ਨੇ, ਉਹ ਪਿਛਲੇ 30 ਸਾਲਾਂ ਤੋਂ ਡਿਵੈਲਪਿੰਗ ਹੀ ਨੇ ਅਤੇ ਅਗਲੇ 50 ਸਾਲਾਂ ਵਿੱਚ ਵੀ ਡਿਵੈਲਪਿੰਗ ਮੁਲਕ ਹੀ ਰਹਿਣਗੇ। ਸੋ ਤੁਸੀਂ ਇਹ ਕਹਿਣਾ ਵੀ ਜਿਹੜਾ ਡਿਵੈਲਪਿੰਗ ਮੁਲਕ ਹੁੰਦਾ ਉਹਦੀ ਤਰੱਕੀ ਨੂੰ ਉਸ ਪੈਮਾਨੇ 'ਤੇ ਦੇਖਿਆ ਜਾਂਦਾ ਵੀ ਉਹ ਕਦੋਂ ਡਿਵੈਲਪਡ ਮੁਲਕ ਦੀ ਸ਼੍ਰੇਣੀ ਵਿੱਚ ਆ ਜਾਵੇ, ਪਰ ਅਸੀਂ ਭਾਰਤ ਦੀ ਆਰਥਿਕਤਾ ਨੂੰ ਉਹਦੀ ਆਬਾਦੀ ਦੇ ਹਿਸਾਬ ਨਾਲ, ਉੱਥੋਂ ਦੇ ਲੀਡਰਸ਼ਿਪ ਦੀ ਵਿਜ਼ਨ ਦੇ ਹਿਸਾਬ ਨਾਲ ਅਤੇ ਇਕੋਨਮੀ ਨੂੰ ਕੰਟਰੋਲ ਕਰ ਸਕਣ ਦੇ ਉਹਨਾਂ ਦੀਆਂ ਇੱਛਾਵਾਂ ਦੇ ਹਿਸਾਬ ਨਾਲ ਹੀ ਕਹਿ ਸਕਦੇ ਹਾਂ ਵੀ ਤਰੱਕੀ ਕਰ ਰਿਹਾ ਬੇਸ਼ੱਕ, ਪਰ ਉਸ ਦਰ ਨਾਲ ਨਹੀਂ ਕਰ ਰਿਹਾ, ਅਤੇ ਉਸ ਦਰ ਦੇ ਵਿੱਚ ਜਿਹੜਾ ਕਾਫੀ ਨਿਗਾਰ ਆ ਉਹ ਗੈਪ ਆ ਰਿਹਾ ਜਿਸ ਤਰ੍ਹਾਂ। ਅਤੇ ਜਿਹੜੇ ਰਾਜਨਾਥ ਸਿੰਘ ਦੀ ਸਮਝ ਆ ਉਹ ਇਸ ਤਰ੍ਹਾਂ ਦੀ ਹੈਗੀ ਆ ਵੀ ਤਰੱਕੀ ਕਰਨੀ ਅਤੇ ਤਰੱਕੀ ਕਿੰਨੀ ਸਪੀਡ ਨਾਲ ਕਰਨੀ ਹੈ, ਇਹਦੇ ਵਿੱਚ ਜਿਸ ਤਰ੍ਹਾਂ ਫਰਕ ਹੈਗਾ। ਉਹਨਾਂ ਨੇ ਵੀ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਵੀ ਚਾਈਲਡਿਸ਼ ਜੀ ਟਿੱਪਣੀ ਆ ਇਹ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅਤੇ ਜੇ ਆਪਾਂ ਦੂਜੇ ਬੰਨੇ ਲਈਏ ਕਿ ਸੋਸ਼ਲ ਮੀਡੀਆ 'ਤੇ ਜਾਂ ਹੋਰ ਵੀ ਬਾਕੀ ਵੀ ਵੈਬਸਾਈਟਾਂ ਵਗੈਰਾ 'ਤੇ, ਜਿੱਥੇ ਪਹਿਲਾਂ ਮਨਮੋਹਨ ਸਿੰਘ ਨੂੰ ਜਿੱਦਾਂ ਜਦੋਂ ਇਲੈਕਸ਼ਨ ਹੋਏ ਸੀ ਉਦੋਂ ਕਾਫੀ ਜ਼ਿਆਦਾ ਨਕਾਰਿਆ ਜਾਂਦਾ ਸੀ, ਜਾਂ ਉਸ ਨੂੰ ਜਿੱਦਾਂ ਕਹਿ ਲਓ ਵੀ ਉਸ ਛਵੀ ਨੂੰ ਵਿਗਾੜ ਕੇ ਅਤੇ ਮੋਦੀ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਸੀ, ਉੱਥੇ ਹੁਣ ਇੱਕ ਜਿਹੜਾ ਕੰਪੈਰੀਜ਼ਨ ਹੈ ਉਹ ਹੌਲੀ ਹੌਲੀ ਦੁਬਾਰਾ ਹੋਣਾ ਸ਼ੁਰੂ ਹੋ ਗਿਆ। ਹਾਂਜੀ ਹਾਂਜੀ, ਉਹਦੇ 'ਚ ਜਿੱਦਾਂ ਹਾਂਜੀ ਸੋਸ਼ਲ ਉਹਦੇ 'ਚ ਜਿੱਦਾਂ ਮੋਤੀ ਭਗਤ ਕਿੱਥੇ ਖੜ੍ਹੇ ਨੇ। ਹਾਂ, ਜਿਹੜੀ ਸੋਸ਼ਲ ਮੀਡੀਆ 'ਤੇ ਆਪਾਂ ਲਗਾਤਾਰ ਹੀ ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ, ਇੱਕ ਤਾਂ ਡਾਕਟਰ ਮਨਮੋਹਨ ਸਿੰਘ ਦਾ ਪਿਛਲੇ ਦਿਨ ਹੀ ਜਨਮ ਦਿਨ ਸੀ, 85ਵਾਂ ਜਨਮ ਦਿਨ। ਹਾਂਜੀ, ਅਤੇ ਉਸ ਸੰਦਰਭ ਨੂੰ ਰਹਿ ਕੇ ਜਿਹੜੇ ਸੋਸ਼ਲ ਮੀਡੀਆ 'ਤੇ ਲੋਕ ਨੇ ਉਹਨਾਂ ਨੇ ਕਾਫੀ ਸਾਰਾ ਜਿਸ ਤਰ੍ਹਾਂ ਚਾਨਣਾ ਪਾਇਆ ਵੀ ਉਦੋਂ 10 ਸਾਲ ਪਹਿਲਾਂ ਇਕੋਨਮੀ ਦੀ ਹਾਲਤ ਕੀ ਸੀ, 7.5% ਸੀ ਅਤੇ ਹੁਣ 5.7% ਰਹਿ ਗਈ ਹੋਈ ਆ, ਅਤੇ ਉਹਨਾਂ ਨੇ ਬਹੁਤ ਸਾਰੀਆਂ ਕੀਮਤਾਂ ਦੀਆਂ ਦਰਾਂ, ਈਵਨ ਜਿਸ ਤਰ੍ਹਾਂ ਪੈਟਰੋਲ ਦੀਆਂ ਅਤੇ ਡੀਜ਼ਲ ਦੀਆਂ ਕੀਮਤਾਂ ਤੋਂ ਹੀ ਇਕੋਨਮੀ ਅਤੇ ਗੈਸ ਦੀਆਂ ਕੀਮਤਾਂ ਤੋਂ ਹੀ ਇਕੋਨਮੀ ਦੀ ਜਿਹੜੀ ਸ਼ੁਰੂਆਤ ਆ ਜਾਂ ਜਿਹੜੀ ਡਿਟਰਮਨ ਹੁੰਦੀ ਆ ਇਕੋਨਮੀ ਦੀ ਜਿਹੜੀ ਸਿਚੁਏਸ਼ਨ ਆ ਉਹ ਦੇਖ ਕੇ, ਅਤੇ ਹੋਰ ਬਹੁਤ ਸਾਰੇ ਦੇ ਕੇ ਵੀ ਕਿੰਨੀਆਂ IITs ਅਤੇ IIMs ਆ ਜਿਹੜੀਆਂ, ਕਿੰਨੀਆਂ ਇੰਸਟੀਟਿਊਸ਼ਨਸ ਆ ਜਿਹੜੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਆ ਅਤੇ ਮੈਡੀਕਲ ਟੈਕਨੋਲੋਜੀ ਦੇ ਆ, ਮੈਨੇਜਮੈਂਟ ਟੈਕਨੋਲੋਜੀ ਦੇ ਆ, ਉਹ ਖੋਲ੍ਹੇ ਗਏ ਡਾਕਟਰ ਮਨਮੋਹਨ ਸਿੰਘ ਦੇ ਰਾਜ ਦੌਰਾਨ, ਅਤੇ ਹੁਣ ਉਹਨਾਂ ਕਿੰਨਾ ਸਕੋਪ ਥੱਲੇ ਗਿਆ, ਉਹਦੇ 'ਚੋਂ ਕਿੰਨੇ ਘੱਟ ਖੋਲ੍ਹੇ ਗਏ ਨੇ ਜਾਂ ਕੋਈ ਇਨੀਸ਼ੀਏਟਿਵ ਨਹੀਂ ਲਿਆ ਗਿਆ, ਇਸ ਤਰ੍ਹਾਂ ਕਰਕੇ ਹੁਣ ਅਸਲ 'ਚ ਮੋਦੀ ਭਗਤਾਂ ਦਾ ਹੁਣ ਇਹ ਹੈਗਾ ਵੀ ਉਹ ਜਸਟ ਡਿਫੈਂਡ ਹੀ ਕਰ ਰਹੇ ਨੇ ਵੀ ਇੱਕ ਤਾਂ ਹੈਗਾ ਵੀ ਉਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ ਸੀ, ਜਦੋਂ ਤੁਸੀਂ ਐਕਸੈਪਟ ਕਰ ਲੈਂਦੇ ਹੋ, ਐਕਸੈਪਟ ਕਰਕੇ ਤੁਸੀਂ ਨਵੇਂ ਜਜ਼ਬੇ ਨਾਲ ਇਕੋਨਮੀ ਨੂੰ ਟਰੈਕ 'ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਤੁਸੀਂ ਐਕਸੈਪਟ ਨਹੀਂ ਕਰਦੇ ਅੰਨੇਵਾਹ ਉਹਨੂੰ ਫੋਲੋ ਕਰਦੇ ਹੋ। ਹੁਣ ਯਸ਼ਵੰਤ ਸਿਨਹਾ ਨੇ ਵੀ ਇਹੀ ਕਿਹਾ, ਉਹ ਕਹਿੰਦਾ ਵੀ ਸਾਰਿਆਂ ਨੂੰ ਪਤਾ ਸਿਚੁਏਸ਼ਨ ਕੀ ਆ, ਪਰ ਨਰਿੰਦਰ ਮੋਦੀ ਦੀ ਦਹਿਸ਼ਤ ਹੀ ਇੰਨੀ ਆ ਵੀ ਉਹਦੇ ਡਰ ਕਾਰਨ ਹੀ ਕਹਿੰਦੇ ਕੋਈ ਨਹੀਂ ਬੋਲ ਰਿਹਾ। ਇਹ ਯਸ਼ਵੰਤ ਸਿਨਹਾ ਨੇ ਆਪਣੇ ਆਰਟੀਕਲ 'ਚ ਲਿਖਿਆ ਜੀ ਵੀ ਉਹ ਇੱਕ ਦਹਿਸ਼ਤ ਪਈ ਹੋਈ ਆ ਵੀ ਉਸ ਕਰਕੇ ਕੋਈ ਬੋਲ ਨਹੀਂ ਰਿਹਾ ਸੀ। ਇਹ ਕਰਨਾ ਅਸੀਂ ਸਮਝਦੇ ਵੀ ਮੋਦੀ ਭਗਤਾਂ ਨੂੰ ਐਕਸੈਪਟ ਕਰਨਾ ਚਾਹੀਦਾ ਵੀ ਹਾਂ ਸਿਚੁਏਸ਼ਨ ਖਰਾਬ ਹੋ ਰਹੀ ਆ, ਹਾਲੇ ਉਹਨਾਂ ਕੋਲ ਟਾਈਮ ਹੈਗਾ, ਘੱਟੋ ਘੱਟ 3 ਸਾਲਾਂ ਦਾ ਟਾਈਮ ਹੈਗਾ ਵੀ ਉਦੋਂ ਤੱਕ ਉਹਨਾਂ ਨੂੰ ਇਕੋਨਮੀ ਨੂੰ ਟਰੈਕ 'ਤੇ ਲਿਆਉਣ ਲਈ ਯਤਨ ਸ਼ੁਰੂ ਕਰ ਦੇਣੇ ਚਾਹੀਦੇ ਆ, ਤਾਂ ਕਿ ਜਿਹੜਾ ਸੁਪਨਾ ਉਹਨਾਂ ਨੇ ਲਿਆ ਸੀ
ਉਹਨੂੰ ਟਰੈਕ 'ਤੇ ਲਿਆ ਸਕਦਾ। ਬਿਲਕੁਲ, ਅਤੇ ਯਸ਼ਵੰਤ ਸਿਨਹਾ ਨੇ ਜਿਹੜੀ ਪ੍ਰੋੜਤਾ ਕੀਤੀ, ਉਹਨਾਂ ਦੇ ਹੱਕ 'ਚ ਜਿਹੜੀ ਗੱਲ ਕੀਤੀ ਹੈ, ਸ਼ਤਰੂਘਨ ਸਿਨਹਾ ਨੇ ਕੀਤੀ ਹੈਗੀ ਆ, ਉਹਨਾਂ ਦੇ ਪਾਰਟੀ ਕਲੀਗ ਵੀ ਨੇ, ਅਤੇ ਉਹਨਾਂ ਨੇ ਇੱਕ ਉਹਨਾਂ ਨੇ ਉਹਨਾਂ ਨੂੰ ਪੋਜ਼ਿਟਿਵ ਲੈ ਕੇ ਕਿਹਾ ਕਿ ਇਹ ਚੀਜ਼ਾਂ ਹੈਗੀਆਂ ਨੇ, ਅਤੇ ਮੈਂ ਯਸ਼ਵੰਤ ਸਿਨਹਾ ਦੇ ਨਾਲ ਸਹਿਮਤ ਹੈਗਾ। ਹਾਂਜੀ, ਸ਼ਤਰੂਘਨ ਸਿਨਹਾ ਨੂੰ ਆਪਾਂ ਕਹਿ ਸਕਦੇ ਹਾਂ ਵੀ ਬੀਜੇਪੀ ਵਿੱਚ ਇੱਕ ਵਿਦਰੋਹੀ ਨੇਤਾ ਦੇ ਤੌਰ 'ਤੇ ਸਮਝਿਆ ਜਾਂਦਾ। ਬੀਜੇਪੀ ਦੇ ਵਿੱਚ ਰਹਿੰਦੇ ਆ, ਈਵਨ ਬਿਹਾਰ ਦੀਆਂ ਇਲੈਕਸ਼ਨਾਂ ਵੇਲੇ ਉਹਨਾਂ ਨੇ ਕਾਫੀ ਵੱਖਰਾ ਸਟੈਂਡ ਲਿਆ ਸੀ, ਕਾਫੀ ਤਿੱਖਾ ਸਟੈਂਡ ਲਿਆ ਸੀ, ਅਤੇ ਉਦੋਂ ਤਾਂ ਇਹ ਲੱਗਦਾ ਸੀਗਾ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਜਾਊਗਾ। ਪਰ ਚਲੋ ਨਹੀਂ, ਉਹ ਪਾਰਟੀ 'ਚੋਂ ਬਾਹਰ ਨਹੀਂ ਕੱਢੇ ਗਏ, ਹੁਣ ਦੁਬਾਰਾ ਉਹਨਾਂ ਨੇ ਯਸ਼ਵੰਤ ਸਿਨਹਾ ਦੀ ਹਮਾਇਤ ਕੀਤੀ ਆ। ਉਹਨੇ ਆਖਿਆ ਕਿ ਵੀ ਯਸ਼ਵੰਤ ਸਿਨਹਾ ਨੇ ਸੱਚ ਬੋਲ ਕੇ ਪਾਰਟੀ ਨੂੰ ਉਹਦਾ ਸ਼ੀਸ਼ਾ ਦਿਖਾ ਦਿੱਤਾ ਹੋਇਆ ਵੀ ਐਗਜੈਕਟ ਪਾਰਟੀ ਕਿੱਥੇ ਖੜੀ ਆ ਅਤੇ ਦੇਸ਼ ਕਿੱਥੇ ਖੜਾ। ਵੀ ਇਸ ਲਈ ਯਸ਼ਵੰਤ ਸਿਨਹਾ ਦੀਆਂ ਕਾਰਵਾਈਆਂ ਦਾ ਵਿਰੋਧ ਕਰਨ ਨਾਲੋਂ ਆਪ ਜੀ ਨੂੰ ਸੱਚ ਆ ਜਿਹੜਾ ਮੰਨ ਕੇ, ਅਤੇ ਜਿਹੜੀ ਗੱਲ ਆਪਾਂ ਕਹੀ ਆ ਵੀ ਨਵੇਂ ਸਿਰੇ ਤੋਂ ਆਰਥਿਕਤਾ ਨੂੰ ਲੀਹ 'ਤੇ ਲਿਆਉਣ ਦੇ ਯਤਨ ਹੋਣੇ ਚਾਹੀਦੇ ਆ। ਬਿਲਕੁਲ ਜੀ, ਅਤੇ ਅਸੀਂ ਵੀ ਇਹ ਉਮੀਦ ਕਰਾਂਗੇ ਕਿ ਇਹਨਾਂ ਗੱਲਾਂ ਨੂੰ ਪੋਜ਼ਿਟਿਵ ਵੇ ਦੇ ਨਾਲ ਲੈ ਕੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦੇ ਸੁਧਾਰ ਦੇ ਲਈ ਜਿਹੜੇ ਕਦਮ ਨੇ ਉਹ ਉਠਾਏ ਜਾਣੇ ਚਾਹੀਦੇ ਆ, ਨਾ ਕਿ ਦੇਸ਼ ਨੂੰ ਉਸ ਤਰ੍ਹਾਂ ਦੇ ਮੁੱਦੇ ਦਿੱਤੇ ਜਾਣ, ਭਾਵੇਂ ਉਹ ਗੌ ਰੱਖਿਆ ਦਾ ਮੁੱਦਾ ਹੋਵੇ ਜਾਂ ਉਹ ਰਾਸ਼ਟਰਵਾਦ ਦਾ ਮੁੱਦਾ ਹੋਵੇ, ਇਸ ਤਰ੍ਹਾਂ ਦੇ ਜਿਹੜੇ ਉਲਝਾਉਣ ਵਾਲੇ ਮੁੱਦੇ ਆ ਉਹਨਾਂ 'ਚੋਂ ਕੱਢ ਕੇ ਜੇ ਡਿਵੈਲਪਮੈਂਟ ਵਾਲੇ ਬੰਨੇ ਜਾਣਗੇ ਤਾਂ ਉਹਦੇ ਨਾਲ ਜਿਹੜਾ ਭਾਰਤ ਦਾ ਫਾਇਦਾ ਜ਼ਰੂਰ ਹੋਏਗਾ। ਇਸ ਤਰ੍ਹਾਂ ਦੇ ਮੁੱਦਿਆਂ ਦੇ ਨਾਲ ਹੋ ਸਕਦਾ ਕਿ ਜਿਹੜੇ 2019 ਦੇ ਵਿੱਚ ਇਲੈਕਸ਼ਨ ਹੋਣਗੇ ਉਹਨਾਂ ਦੇ ਵਿੱਚ ਵੀ ਹੋ ਸਕਦਾ ਕੋਈ ਨਾ ਕੋਈ ਜਿਹੜਾ ਪ੍ਰਭਾਵ ਹੈ ਉਹ ਜ਼ਰੂਰ ਪਵੇ। ਅਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਕਰ ਰਹੇ ਬੱਚਿਆਂ ਦੇ ਉੱਤੇ ਜਿਹੜਾ ਡਾਂਗਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ, ਉਸ ਦੀ ਜਿੱਦਾਂ ਅਸੀਂ ਨਿਖੇਧੀ ਵੀ ਕਰਦੇ ਹਾਂ, ਅਤੇ ਕੀ ਕਿਸ ਤਰੀਕੇ ਨਾਲ ਲੈਂਦੇ ਹੋ ਤੁਸੀਂ ਇਸ ਨੂੰ? ਹਾਂਜੀ ਹਾਂਜੀ, ਪਿਛਲੇ ਦਿਨੀ ਬਨਾਰਸ ਯੂਨੀਵਰਸਿਟੀ ਨੂੰ, ਹਿੰਦੂ ਯੂਨੀਵਰਸਿਟੀ ਨੂੰ ਭਾਰਤ ਦੀਆਂ ਜਿਹੜੀਆਂ ਚੰਗੀਆਂ ਯੂਨੀਵਰਸਿਟੀਆਂ, ਮਤਲਬ ਕਿ ਪਹਿਲੀਆਂ 5 ਗ੍ਰੈਡੇਸ਼ਨਸ ਵਿੱਚ ਆਉਂਦੀ ਆ ਉਹ ਜੀ, ਅਤੇ ਉਹਦੇ ਵਿੱਚ ਮੰਨਿਆ ਜਾਂਦਾ, ਉੱਥੋਂ ਬੜੇ ਕਮਾਲ ਦੇ ਸੋਸ਼ਲਿਸਟ ਲੀਡਰ ਅਤੇ ਈਵਨ ਚਾਹੇ ਹਿੰਦੂ ਨੈਸ਼ਨਲਿਸਟ ਵੀ ਹੋਣ ਉਹ ਵੀ ਉੱਥੋਂ ਨਿਕਲੇ ਨੇ, ਕਾਫੀ ਸਾਰੇ ਇਕੋਨੋਮਿਸਟ, ਜਿੱਦਾਂ ਇੱਕ ਉਹਨਾਂ ਨੂੰ ਇੱਕ ਬਹੁਤ ਉਸਨੂੰ ਸੀਨੀਅਰ ਇੰਸਟੀਚਿਊਟ ਦੇ ਤੌਰ 'ਤੇ ਲਿਆ ਜਾਂਦਾ ਯੂਨੀਵਰਸਿਟੀਜ਼ ਦੀ ਦੁਨੀਆ ਵਿੱਚ। ਉੱਥੇ ਪਿਛਲੇ ਦਿਨੀ ਪ੍ਰੋਟੈਸਟ ਕਰ ਰਹੇ ਸੀ ਵਿਦਿਆਰਥੀ, ਪ੍ਰਦਰਸ਼ਨ ਉਹ ਇਸ ਕਰਕੇ ਕਰ ਰਹੇ ਸੀ ਵੀ ਕਿਸੇ ਬੱਚੀ ਨਾਲ ਉੱਥੇ ਗਲਤ ਹਰਕਤ ਕਿਸੇ ਨੇ ਕੀਤੀ ਅਤੇ ਉਹਦੇ ਖਿਲਾਫ਼ ਵਿਦਿਆਰਥੀਆਂ ਨੇ ਪ੍ਰਦਰਸ਼ਨ ਕੀਤਾ, ਅਤੇ ਪੁਲਿਸ ਨੇ ਬਹੁਤ ਘਟੀਆ ਢੰਗ ਨਾਲ ਬੱਚੀਆਂ 'ਤੇ ਬੱਚਿਆਂ 'ਤੇ ਮੁਜਰਮਾਨਾ ਢੰਗ ਨਾਲ ਡਾਂਗਾਂ ਭਰਾਈਆਂ, ਉਹਨਾਂ ਨੂੰ ਖਦੇੜਿਆ ਗਿਆ ਉੱਥੋਂ, ਉਹਨਾਂ 'ਤੇ ਤਸ਼ੱਦਦ ਕੀਤਾ ਗਿਆ, ਅਤੇ ਉਸ ਸੰਦਰਭ ਵਿੱਚ ਸਾਰਾ ਹੁਣ ਸੋਸ਼ਲ ਮੀਡੀਆ 'ਤੇ ਔਰ ਈਵਨ ਮੇਨ ਸਟ੍ਰੀਮ ਮੀਡੀਆ 'ਤੇ ਵੀ ਉਹ ਖਬਰਾਂ ਆ ਰਹੀਆਂ ਨੇ। ਹੁਣ ਉਹ ਦੋਸ਼ ਲਾਉਣ ਦੀ ਗੇਮ ਚੱਲ ਰਹੀ ਹੈ ਵੀ ਕੌਣ ਜ਼ਿੰਮੇਵਾਰ ਹੈ ਕੌਣ ਨਹੀਂ ਜ਼ਿੰਮੇਵਾਰ। 3 ਮੈਜਿਸਟ੍ਰੇਟ ਨੇ ਜਿਹੜੇ ਜਿਨ੍ਹਾਂ ਨੇ ਹੁਕਮ ਦਿੱਤੇ ਸੀ ਲਾਠੀਚਾਰਜ ਦੇ, ਉਹ ਜਿਸ ਤਰ੍ਹਾਂ ਸਸਪੈਂਡ ਕਰ ਦਿੱਤੇ ਗਏ ਨੇ, ਅਤੇ ਵਿਦਿਆਰਥੀਆਂ ਦੇ ਮਾਮਲੇ ਦੇ ਡੀਨ ਆ ਮਿਸਟਰ ਓ ਪੀ ਐਨ ਸਿੰਘ ਸ਼ਾਇਦ ਓਨ ਸਿੰਘ ਹਾਂ, ਉਹਨਾਂ ਨੇ ਵੀ ਜਿਸ ਤਰ੍ਹਾਂ ਅਸਤੀਫਾ ਦੇ ਦਿੱਤਾ ਹੋਇਆ ਅਤੇ ਉਹਨਾਂ ਦੀ ਜਗ੍ਹਾ ਹੋਰ ਔਫਿਸਰ ਨੂੰ ਲਗਾ ਦਿੱਤਾ ਹੋਇਆ। ਅਤੇ ਅਸੀਂ ਸਮਝਦੇ ਹਾਂ ਵੀ ਵਿਦਿਆਰਥੀਆਂ ਦਾ ਇੱਕ ਜਿਹੜਾ ਪ੍ਰੋਟੈਸਟ ਸੀ ਉਹ ਜਾਇਜ਼ ਪ੍ਰੋਟੈਸਟ ਸੀ, ਅਤੇ ਇਸ ਤਰ੍ਹਾਂ ਕਿਸੇ ਵੀ ਡੈਮੋਕ੍ਰੇਸੀ ਵਿੱਚ ਇੱਕ ਜਿਹੜੇ ਅਨਲਾਈਟਨਡ ਵਿਦਿਆਰਥੀ ਨੇ, ਵਿਦਿਆਰਥੀ ਵਰਗ ਆ ਜਿਹਨੂੰ ਆਪਾਂ ਇੱਕ ਸੁਚੇਤ ਵਰਗ ਦੇ ਤੌਰ 'ਤੇ ਸੁਸਾਇਟੀ ਦਾ ਤਾਂ ਮੰਨਦੇ ਹਾਂ ਵੀ ਜੇ ਉਹਦੇ 'ਤੇ ਵੀ ਤੁਸੀਂ ਡੰਡੇ ਭਰਾਉਣੇ ਨੇ ਤਾਂ ਇਹ ਕਿਸੇ ਸੁਸਾਇਟੀ ਦੇ ਜਿਸ ਤਰ੍ਹਾਂ ਗਰਕ ਹੋ ਜਾਣ ਦੀ ਨਿਸ਼ਾਨੀ ਆ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਅਤੇ ਆਸ ਕਰਦੇ ਹਾਂ ਵੀ ਇੱਕ ਤਾਂ ਇਨਸਾਫ ਮਿਲੇਗਾ ਉਹਨਾਂ ਵਿਦਿਆਰਥੀਆਂ ਨੂੰ, ਅਤੇ ਦੂਜਾ ਅੱਗੇ ਤੋਂ ਇਸ ਤਰ੍ਹਾਂ ਨਹੀਂ ਕੀਤਾ ਜਾਵੇਗਾ। ਅਤੇ ਜੇ ਆਪਾਂ ਗੱਲਬਾਤ ਕਰੀਏ ਕਿ ਇਹ ਇਸ ਤਰੀਕੇ ਦੀਆਂ ਜਿੱਦਾਂ ਡਿਕਟੇਟਰਸ਼ਿਪ ਵਾਲੀਆਂ ਗੱਲਾਂ ਹੌਲੀ ਹੌਲੀ ਜੇ ਆਪਾਂ ਕਹੀਏ ਕਾਫੀ ਵਧੀਆ ਹੈਗੀਆਂ, ਤੁਸੀਂ ਇਹਨੂੰ ਕਿਸ ਨਜ਼ਰੀਏ ਦੇ ਨਾਲ ਲੈਂਦੇ ਹੈਗੇ ਹੋ? ਕਿਉਂਕਿ ਜੇ ਆਪਾਂ ਪਹਿਲਾਂ ਵੀ ਕਹੀਏ ਜਿੱਦਾਂ ਹੌਲੀ ਹੌਲੀ ਇਸ ਦੇ ਵਿੱਚ ਕਾਫੀ ਵਾਧਾ ਹੋ ਰਿਹਾ ਕਿ ਜਿੱਦਾਂ ਡੰਡੇ ਦੇ ਨਾਲ ਜਿਹੜਾ ਦਬਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾਂਦੀ ਆ, ਇਹ ਪੋਲੀਟਿਕਸ ਦਾ ਅਤੇ ਸੁਸਾਇਟੀ ਦਾ ਜਦੋਂ ਨੋਰਮ ਬਣ ਜਾਵੇ, ਕਿਉਂਕਿ ਜਿਹੜਾ ਇਹ ਫਾਸਟ ਫੂਡ ਐਕਸ਼ਨ ਹੋ ਜਾਂਦਾ ਵੀ ਇੱਕ ਤਰ੍ਹਾਂ ਨਾਲ ਤੇਜ਼ੀ ਨਾਲ ਸਥਿਤੀ ਨੂੰ ਕਾਬੂ ਵਿੱਚ ਕਰ ਲਿਆ ਜਾਂਦਾ। ਅਤੇ ਮੈਂ ਦੇਖਿਆ ਜੇ ਤੁਸੀਂ ਭਾਰਤ ਦੀ ਪੁਲਿਸ ਆ ਨਾ ਜਿਹੜੀ, ਜੇ ਤੁਸੀਂ ਉਹਦੀ ਵਰਕਿੰਗ ਨੂੰ ਡੂੰਘਾਈ ਨਾਲ ਦੇਖਿਆ, ਅਤੇ ਲਗਾਤਾਰ ਐਜ਼ ਏ ਜਰਨਲਿਸਟ ਮੈਂ ਉਸ ਪੈਟਰਨ ਨੂੰ ਦੇਖਦਾ ਰਿਹਾ, ਅਤੇ ਮੈਂ ਦੇਖਿਆ ਵੀ ਉਹ ਤੱਟਫੱਟ ਨਤੀਜੇ ਕੱਢਣ ਦੀ ਉਮੀਦ ਵਿੱਚ ਹੁੰਦੇ ਨੇ। ਤੁਸੀਂ ਲਗਾਤਾਰ ਚਾਹੇ 20-25 ਸਾਲਾਂ ਦਾ ਇੱਕ ਰਿਸਰਚ ਦਾ ਪ੍ਰੋਜੈਕਟ ਹੈ ਵੀ ਉਹਨਾਂ ਨੂੰ ਹੁੰਦਾ ਵੀ ਦਮਾਦਮ ਸਵੇਰੇ ਮੀਡੀਆ ਵਿੱਚ ਨਤੀਜਾ ਦੇ ਦਿਓ ਵੀ ਅਸੀਂ ਜੰਗ ਜਿੱਤ ਲਈ ਆ, ਜਾਣੀ ਇਹ ਸੋਲਵ ਕਰਤਾ। ਹਾਂਜੀ ਹਾਂਜੀ, ਇਹ ਭਾਰਤ ਦੀ ਇਕੱਲੀ ਪੁਲਿਸ ਦੀ ਨਹੀਂ, ਪੋਲੀਟੀਸ਼ੀਅਨਸ ਦੀ, ਅਫਸਰਸ਼ਾਹੀ ਦੀ ਅਤੇ ਹੋਰ ਜਿੰਨਾ ਵੀ ਸਿਸਟਮ ਆ ਨਾ ਉਹਦੀ ਇਹ ਇੱਕ ਕਮਜ਼ੋਰੀ ਬਣ ਚੁੱਕੀ ਆ ਵੀ ਇੱਕ ਵਾਰੀ ਚਾਹੇ ਝੂਠੇ ਆ ਚਾਹੇ ਸੱਚੇ ਆ ਨਤੀਜੇ ਦੇ ਦਿਓ ਵੀ ਸਵੇਰੇ ਮੀਡੀਆ 'ਚ ਦੇ ਕੇ ਆਪਣੀ ਜਿਹੜਾ ਜ਼ਿੰਦਗੀ ਸਾਫ਼ ਕਰ ਲਓ ਵੀ ਅਸੀਂ ਹੱਲ ਕਰ ਲਿਆ ਹੋਇਆ। ਇਹ ਲਗਾਤਾਰ ਇਸ ਤਰ੍ਹਾਂ ਪ੍ਰੋਵੋਕੇਸ਼ਨ 'ਚ ਫਿਰ ਉਹਦਾ ਵੀ ਡੰਡਾ ਭਰਾ ਕੇ ਕਿਸੇ 'ਤੇ ਤਸ਼ੱਦਦ ਕਰਕੇ ਜਾਂ ਕਿਸੇ ਨੂੰ ਮਤਲਬ ਕਿ ਹੋਰ ਕੁੱਟਮਾਰ ਕਰਕੇ ਉਹ ਤੋਂ ਬਕਵਾ ਲਿਆ ਜਾਵੇ ਹੱਲ, ਪੁਲਿਸ ਆ ਜਿਹੜੀ ਇਨਵੈਸਟੀਗੇਟਿਵ ਨਹੀਂ ਹੋ ਸਕਿਆ। ਪੁਲਿਸ ਦਾ ਜਿਹੜਾ ਮਾਇੰਡ ਆ ਜਿਸ ਤਰ੍ਹਾਂ ਆਪਾਂ ਹੁਣ ਵੈਸਟਰਨ ਕੰਟਰੀਸ ਵਿੱਚ ਇੱਥੇ ਦੇਖਦੇ ਹਾਂ ਵੀ ਪੁਲਿਸ ਪਿੰਨ ਪੁਆਇੰਟ ਇੱਕ ਇੱਕ ਪਾਲ ਇੱਕ ਇੱਕ ਸਟੈਪ ਬਾਏ ਸਟੈਪ ਜਾ ਕੇ ਇਨਵੈਸਟੀਗੇਟ ਕਰਕੇ ਅਤੇ ਫਿਰ ਬੰਦਾ ਫੜਦੀ ਹੈ, ਅਤੇ ਜਦੋਂ ਉਹ ਬੰਦਾ ਫੜਿਆ ਜਾਂਦਾ ਫਿਰ ਇਹ ਨਹੀਂ ਹੈਗਾ ਵੀ ਉਹ ਅਦਾਲਤ ਵਿੱਚ ਛੁੱਟ
ਵੀ ਉਹਨੂੰ ਛੱਡਣ ਦਾ ਪਰ ਆਪਾਂ ਇੰਡੀਆ ਵਿੱਚ ਦੇਖ ਰਹੇ ਹਾਂ ਵੀ ਨੀਅਰਲੀ 95% ਕੇਸ ਆ ਜਿਹੜੇ ਉਹ ਅਦਾਲਤਾਂ ਵਿੱਚ ਜਾ ਕੇ ਬਰੀ ਹੋ ਜਾਂਦੇ ਆ ਕਿਉਂਕਿ ਸਬੂਤ ਕੋਈ ਨਹੀਂ ਹੁੰਦਾ ਸਿਰਫ ਜਿਹੜੀ ਜਾਂਚ ਪੜਤਾਲ ਆ ਉਹ ਕੁੱਟਮਾਰ ਕਰਕੇ ਅਤੇ ਸਾਈਨ ਕਰਵਾ ਕੇ ਲਈ ਹੁੰਦੀ ਹੈ ਬਿਲਕੁਲ ਪੁਲਿਸ ਦਾ ਇਨਵੈਸਟੀਗੇਟਿਵ ਚਿਹਰਾ ਅਸੀਂ ਮਤਲਬ ਕਿ ਇਹ ਗੱਲ ਲਗਾਤਾਰ ਉਠਾ ਰਹੇ ਹਾਂ ਵੀ ਪੁਲਿਸ ਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟਿਵ ਹੋਣਾ ਚਾਹੀਦਾ ਪੁਲਿਸ ਪ੍ਰੋਫੈਸ਼ਨਲੀ ਇਨਵੈਸਟੀਗੇਟਿਵ ਨਹੀਂ ਹੋ ਰਹੀ ਲਗਾਤਾਰ ਉਹ ਜਿਸ ਡੰਗ ਟਪਾਉਣ ਦੇ ਹਿਸਾਬ ਨਾਲ ਚੱਲ ਰਿਹਾ ਉਹ ਲਗਾਤਾਰ ਹੀ ਚੱਲ ਰਿਹਾ 21ਵੀਂ ਸਦੀ ਵਿੱਚ ਵੀ ਉਹ ਰੁਝਾਨ ਚੱਲ ਰਿਹਾ ਜੋ 20ਵੀਂ ਸਦੀ ਵਿੱਚ ਚੱਲ ਰਿਹਾ ਸੀ ਅਤੇ ਇਹ ਇਸੇ ਰੁਝਾਨ ਕਰਕੇ ਉਹ ਵਿਦਿਆਰਥੀਆਂ 'ਤੇ ਵੀ ਡੰਡੇ ਮਾਰੇ ਜਾਂਦੇ ਨੇ ਮਾਸਟਰਾਂ 'ਤੇ ਵੀ ਡੰਡੇ ਮਾਰੇ ਜਾਂਦੇ ਨੇ ਪ੍ਰੋਫੈਸਰਾਂ 'ਤੇ ਵੀ ਡੰਡੇ ਮਾਰੇ ਜਾਂਦੇ ਨੇ ਜੇ ਕੋਈ ਜਰਨਲਿਸਟ ਪ੍ਰੋਟੈਸਟ ਕਰਦਾ ਉਹਨਾਂ 'ਤੇ ਵੀ ਡੰਡੇ ਮਾਰੇ ਜਾਂਦੇ ਨੇ ਅਤੇ ਈਵਨ ਦੇਸ਼ ਦੇ ਅੰਨਦਾਤੇ ਕਿਸਾਨਾਂ 'ਤੇ ਵੀ ਡੰਡੇ ਭਰਾਏ ਜਾਂਦੇ ਨੇ ਇਹ ਜਿਹੜੀ ਪ੍ਰਵਿਰਤੀ ਆ ਇਹ ਕਿਸੇ ਡੈਮੋਕ੍ਰੇਟਿਕ ਕੰਟਰੀ ਦੀ ਜਾਂ ਸਟੇਟ ਦੀ ਪ੍ਰਵਿਰਤੀ ਨਹੀਂ ਹੈ ਇਹਦੇ ਵਿੱਚ ਤਬਦੀਲੀ ਲਿਆਉਣ ਦੀ ਲੋੜ ਹੈ ਬਿਲਕੁਲ ਅਤੇ ਜੇ ਆਪਾਂ ਕਹੀਏ ਕਿ ਇਸ ਤਰੀਕੇ ਦੇ ਨਾਲ ਜਿਹੜਾ ਕਿਸੇ ਚੀਜ਼ ਨੂੰ ਜਿੰਨਾ ਆਪਾਂ ਕਿਸੇ ਚੀਜ਼ ਨੂੰ ਦਬਾਵਾਂਗੇ ਅਤੇ ਓਨਾ ਹੀ ਜਿਹੜੀ ਉਹ ਚੀਜ਼ ਹੈ ਉੱਭਰ ਕੇ ਸਾਹਮਣੇ ਆਉਂਦੀ ਹੈ ਜਾਂ ਉਹ ਜ਼ਿਆਦਾ ਉਛਲਦੀ ਹੈ ਅਤੇ ਇਸ ਤਰੀਕੇ ਇਸ ਚੀਜ਼ ਨੂੰ ਜਿਹੜਾ ਭਾਰਤੀ ਸਿਸਟਮ ਨੂੰ ਇਹ ਚੀਜ਼ ਨੂੰ ਸਮਝ ਲੈਣਾ ਚਾਹੀਦਾ ਹੈ ਅਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਦਲਾਵ ਆਉਣ ਪਰ ਅਜੋਕੇ ਮਸਲਿਆਂ ਦੇ ਵਿੱਚ ਇੱਦਾਂ ਹੀ ਲੱਗਦਾ ਹੈ ਕਿ ਇਸ ਦੇ ਵਿੱਚ ਅਜੇ ਤੱਕ ਕੋਈ ਬਦਲਾਵ ਜਿਹੜਾ ਉਹ ਨਹੀਂ ਦਿਖ ਰਿਹਾ ਅਤੇ ਨਾਗਾਲੈਂਡ ਦੇ ਵਿੱਚ ਜਿਹੜਾ ਹੈਗਾ ਆਪਾਂ ਕਹੀਏ ਕਿ ਉੱਥੋਂ ਦੇ ਜਿਹੜੇ ਸਿਕਿਉਰਟੀਜ਼ ਹੈਗੇ ਜਾਂ ਉੱਥੇ ਫੌਜ ਨੂੰ ਸਾਹਮਣਾ ਕਰਨਾ ਪਿਆ ਕਾਫੀ ਜ਼ਿਆਦੀਆਂ ਕੈਜੁਅਲਟੀਜ਼ ਹੋਈਆਂ ਅਤੇ ਨੈਸ਼ਨਲ ਸੋਸ਼ਲਿਸਟ ਕੌਂਸਲ ਵੱਲੋਂ ਜਿਹੜਾ ਇਹ ਹਮਲਾ ਕੀਤਾ ਗਿਆ ਕੀ ਕਿਸ ਤਰੀਕੇ ਨਾਲ ਲਓਗੇ ਕਿ ਜਿਹੜਾ ਵਿਦਰੋਹ ਹੈ ਉਹ ਦੁਬਾਰਾ ਪਣਪ ਰਿਹਾ ਹੈ ਆਜ਼ਾਦੀ ਦਾ ਕੀ ਚੱਕਰ ਕੀ ਹਾਂਜੀ ਨਾਗਾਲੈਂਡ ਵਿੱਚ ਕਾਫੀ ਦੇਰ ਤੋਂ ਜਿਹੜਾ ਇੱਕ ਦੋ ਗਰੁੱਪ ਸੀਗੇ ਨੈਸ਼ਨਲ ਸੋਸ਼ਲਿਸਟ ਪਾਰਟੀ ਦੇ ਪਹਿਲਾਂ ਇੱਕ ਮੋਈਵਾ ਗਰੁੱਪ ਸੀ ਇੱਕ ਕੇ ਤੋਂ ਜਿਹੜਾ ਹੈਗਾ ਦੂਜਾ ਗਰੁੱਪ ਸੀ ਮੋਈਵਾ ਗਰੁੱਪ ਨੂੰ ਜਿਹੜਾ ਉਹਨਾਂ ਨੇ ਮੇਰੇ ਖਿਆਲ ਉਹ ਬਜ਼ੁਰਗ ਹੋ ਗਏ ਨੇ ਜਿਹੜੇ ਮਿਸਟਰ ਮੋਈਵਾ ਸੀਗੇ ਅਤੇ ਉਹਨਾਂ ਨਾਲ ਕੁਛ ਨਾ ਕੁਛ ਲੈਦੇ ਹੋ ਗਿਆ ਉਹਨਾਂ ਨੇ ਛੱਡ ਦਿੱਤਾ ਹੋਇਆ ਸੰਘਰਸ਼ ਨੂੰ ਅਤੇ ਜਿਹੜਾ ਇਹ ਸੈਕਿੰਡ ਗਰੁੱਪ ਹੈਗਾ ਇਹ ਹਲੇ ਸਰਗਰਮ ਹੈ ਉੱਥੇ ਅਤੇ ਲਗਾਤਾਰ ਕਿਤੇ ਨਾ ਕਿਤੇ ਅਟੈਕ ਕਰਦਾ ਰਿਹਾ ਪਰ ਪਿਛਲੇ ਦਿਨ ਇੰਡੀਅਨ ਫੋਰਸਿਸ ਨੇ ਉੱਥੇ ਜਿਹੜਾ ਬਰਮਾ ਦੇ ਬਾਰਡਰ 'ਤੇ ਮਿਆਂਮਾਰ ਦੇ ਬਾਰਡਰ 'ਤੇ ਨਾਗਾਲੈਂਡ ਦੇ ਨਾਲ ਲੱਗਦੇ ਇਲਾਕਿਆਂ 'ਚ ਅਤੇ ਉੱਥੇ ਇਹਨਾਂ 'ਤੇ ਜਿਸ ਤਰ੍ਹਾਂ ਹਮਲਾ ਕੀਤਾ ਅਤੇ ਕਾਫੀ ਸਾਰੇ ਉਹ ਇੰਡੀਅਨ ਫੋਰਸਿਸ ਨੇ ਦਾਅਵਾ ਕੀਤਾ ਵੀ ਅਸੀਂ ਕਾਫੀ ਸਾਰੇ ਉੱਥੇ ਜਿਹੜੇ ਟੈਰਿਸਟ ਨੇ ਉਹਨਾਂ ਨੂੰ ਮਾਰ ਦਿੱਤਾ ਹੋਇਆ ਯਾਨੀ ਇਹ ਸਰਗਰਮੀ ਲਗਾਤਾਰ ਚੱਲ ਰਹੀ ਹੈ ਪਿਛਲੇ 20-25-30 ਸਾਲਾਂ ਤੋਂ ਹੀ ਚੱਲ ਰਹੀ ਹੈ ਲੁਕਣ ਛਿਪਣ ਦੀ ਖੇਡ ਆ ਗੁਰੀਲਾ ਜੰਗ ਆ ਜਿਹੜੀ ਲਗਾਤਾਰ ਚੱਲ ਰਹੀ ਹੈ ਉਹਨਾਂ ਨੂੰ ਜਿਸ ਤਰ੍ਹਾਂ ਐਡਵਾਂਟੇਜ ਆ ਵੀ ਇੱਕ ਤਾਂ ਪਹਾੜੀ ਇਲਾਕਾ ਅਤੇ ਦੂਜਾ ਉਹ ਨਾਲ ਦੇ ਦੇਸ਼ ਵਿੱਚ ਜਾ ਕੇ ਵੜ ਜਾਂਦੇ ਨੇ ਅਤੇ ਇਸ ਤਰ੍ਹਾਂ ਜਿਹੜੀਆਂ ਸਰਗਰਮੀਆਂ ਲੁਕਣ ਮਿੱਟੀ ਆ ਉਹ ਚੱਲਦੀ ਰਹਿੰਦੀ ਹੈ ਅਤੇ ਕਦੇ ਕਦੇ ਖਬਰਾਂ ਆਉਂਦੀਆਂ ਉੱਦਾਂ ਇੰਡੀਆ ਦਾ ਇੱਕ ਦੂਰ ਦਾ ਇਲਾਕਾ ਹੋਣ ਕਰਕੇ ਮੇਨ ਸਟ੍ਰੀਮ ਮੀਡੀਆ ਵਿੱਚ ਉਹਦੀ ਇੰਨੀ ਕਵਰੇਜ ਨਹੀਂ ਹੁੰਦੀ ਪਰ ਹਾਂ ਸਰਗਰਮੀਆਂ ਜਿਸ ਤਰ੍ਹਾਂ ਦੋਵੇਂ ਪਾਸਿਆਂ 'ਤੇ ਚੱਲਦੀਆਂ ਨੇ ਇੰਡੀਅਨ ਫੋਰਸਿਸ ਵੱਲੋਂ ਵੀ ਅਤੇ ਉਹਨਾਂ ਵੱਲੋਂ ਵੀ ਚੱਲਦੀਆਂ ਰਹਿੰਦੀਆਂ ਨੇ ਬਿਲਕੁਲ ਜੀ ਅਤੇ ਹੁਣ ਆਪਾਂ ਚੱਲਦੇ ਹਾਂ ਪੰਜਾਬ ਦੇ ਵੱਲ ਜਿਵੇਂ ਕਿ ਆਪਾਂ ਨੂੰ ਪਤਾ ਹੈ ਕੈਪਟਨ ਸਰਕਾਰ ਜਦੋਂ ਦੀ ਆਈ ਹੈ ਕਾਫੀ ਸਾਰੇ ਜਿਹੜੇ ਵਾਅਦੇ ਪਹਿਲਾਂ ਮੈਨੀਫੈਸਟੋ 'ਚ ਕੀਤੇ ਗਏ ਫਿਰ ਉਹ ਨਸ਼ਿਆਂ ਨੂੰ ਲੈ ਕੇ ਬਹੁਤ ਸਾਰੇ ਵਾਅਦੇ ਕੀਤੇ ਗਏ ਉਹਨਾਂ ਦੇ ਵਿੱਚੋਂ ਪੂਰੇ ਹੁੰਦੇ ਥੋੜ੍ਹੇ ਘੱਟ ਦਿਖ ਰਹੇ ਨੇ ਅਤੇ ਜੇ ਹੁਣ ਆਪਾਂ ਗੱਲ ਕਰੀਏ ਅਜੋਕੇ ਹਾਲਾਤ ਇਹ ਨੇ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਆਪਾਂ ਨੂੰ ਪਤਾ ਕਿਸ ਤਰੀਕੇ ਦੇ ਨਾਲ ਆਤਮ ਹੱਤਿਆ ਉਹ ਕਰ ਰਿਹਾ ਉਹ ਸਾਰਾ ਉਸੇ ਦਰ ਦੇ ਨਾਲ ਜਿਹੜਾ ਚਾਲੂ ਹੈ ਉਸ ਦੇ ਵਿੱਚ ਕੋਈ ਜਿਹੜੀ ਕਮੀ ਹੈ ਉਹ ਨਹੀਂ ਆਈ ਵਾਅਦੇ ਬਹੁਤ ਸਾਰੇ ਕੀਤੇ ਗਏ ਕਿ ਅਸੀਂ ਕਰਜ਼ੇ ਮਾਫ਼ ਕਰਾਂਗੇ ਇਹ ਕਰਾਂਗੇ ਵੋ ਕਰਾਂਗੇ ਪਰ ਗਰਾਊਂਡ 'ਤੇ ਅਜੇ ਤੱਕ ਕੁਛ ਨਹੀਂ ਹੋਇਆ ਨੌਕਰੀਆਂ ਵੀ ਜਿਹੜੀਆਂ ਗਰਾਊਂਡ 'ਤੇ ਅਜੇ ਤੱਕ ਨਹੀਂ ਦਿਖੀਆਂ ਨਸ਼ੇ ਵੀ ਤਕਰੀਬਨ ਉਸੇ ਤਰ੍ਹਾਂ ਚੱਲ ਰਹੇ ਨੇ ਰੇਤ ਮਾਫੀਆ ਵੀ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਕੰਮ ਆਪਣਾ ਕਰ ਰਿਹਾ ਹੈ ਅਤੇ ਹੁਣ ਜਿਹੜੀ ਅਜੋਕੀ ਗੱਲ ਇਹ ਹੈ ਕਿ ਜਿਹੜੇ ਫਾਰਮਰ ਨੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਪੇ ਕਰਨੇ ਪੈਣਗੇ ਉਸ ਨੂੰ ਲੈ ਕੇ ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਹੈ ਔਰ ਰਿਪੋਰਟ ਇਹ ਵੀ ਦੱਸ ਰਹੀ ਹੈ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਬਿਜਲੀ ਦੇ ਬਿੱਲ ਨਹੀਂ ਸਨ ਕਰਦੇ ਤਾਂ ਵੀ ਉਹ ਘਾਟੇ 'ਚ ਜਾਂਦੇ ਸਨ ਅਤੇ ਜੇ ਹੁਣ ਉਹ ਬਿੱਲ ਪੇ ਕਰਨਗੇ ਤਾਂ ਫਿਰ ਉਹਨਾਂ ਦਾ ਕੀ ਹਾਲ ਹੋਏਗਾ ਇਹ ਤਾਂ ਰੱਬ ਹੀ ਜਾਣਦਾ ਹੈ ਤੁਸੀਂ ਕਿਸ ਤਰੀਕੇ ਨਾਲ ਲਓਗੇ ਇਸ ਨੂੰ ਹਾਂਜੀ ਇਕਨੋਮੀ ਦਾ ਕਿਉਂਕਿ ਪੰਜਾਬ ਦੀ ਆਰਥਿਕਤਾ ਕਾਫੀ ਡਾਵਾਂਡੋਲ ਮੰਨੀ ਜਾ ਰਹੀ ਹੈ ਜੀ ਅਤੇ ਕਾਫੀ ਦੇਰ ਤੋਂ ਜਿਹੜੇ ਤਨਖਾਹਾਂ ਵਗੈਰਾ ਦੇਣ ਦਾ ਚੱਕਰ ਹੈਗਾ ਮੁਲਾਜ਼ਮਾਂ ਨੂੰ ਉਹਦੇ 'ਤੇ ਵੀ ਕੁਛ ਰੋਕ ਲਾ ਕੇ 2-4 ਦਿਨ 'ਤੇ ਫਿਰ ਦਿੱਤੀਆਂ ਜਾਂਦੀਆਂ ਨੇ ਅਤੇ ਕਾਫੀ ਵੱਡੀ ਸਿਚੁਏਸ਼ਨ ਸੈਂਸਿਟਿਵ ਸਿਚੁਏਸ਼ਨ ਕ੍ਰੀਏਟ ਹੋਈ ਆ ਉਹਦੇ 'ਚ ਉਹ ਹੈਗਾ ਵੀ ਪੰਜਾਬ ਸਰਕਾਰ ਨੇ ਜਿਹੜਾ ਨਹਿਰੀ ਪਾਣੀ ਆ ਜਿਹੜਾ ਨਹਿਰਾਂ ਰਾਹੀਂ ਸਿੰਜਾਈ ਕਰਦੇ ਆ ਕਿਸਾਨ ਉਹਦੇ 'ਤੇ ਬਿੱਲ ਲਾਉਣ ਦਾ ਫੈਸਲਾ ਕਰ ਰਿਹਾ ਹਾਲੇ ਇਲੈਕਟ੍ਰਿਕਸਿਟੀ ਦਾ ਨਹੀਂ ਜਿਹੜੀ ਬਿਜਲੀ ਦਾ ਨਹੀਂ ਹਾਲੇ ਫੈਸਲਾ ਹੋਇਆ ਉਹਦੇ 'ਤੇ ਵਿਚਾਰ ਹੋਈ ਹੈ ਪਰ ਜਿਹੜਾ ਨਹਿਰਾਂ ਰਾਹੀਂ ਪਾਣੀ ਦੀ ਸਿੰਜਾਈ ਕਰਦੇ ਆ ਉਹ ਵੀ ਪਹਿਲਾਂ ਮੁਫ਼ਤ ਦਿੱਤਾ ਜਾਂਦਾ ਸੀ ਉਹਦਾ ਅਭਿਆਨਾ ਲੈਣ ਦੀ ਜਿਸ ਤਰ੍ਹਾਂ ਉਹਨਾਂ ਨੇ ਫੈਸਲਾ ਕਰ ਲਿਆ ਹੋਇਆ ਇਹ 200 ਕਰੋੜ ਰੁਪਈਆ ਜਿਸ ਤਰ੍ਹਾਂ ਸਾਲ ਦਾ ਜਮ੍ਹਾਂ ਹੋਵੇਗਾ ਪੰਜਾਬ ਦੇ ਖਜ਼ਾਨੇ 'ਚ ਅਤੇ ਇਹ ਕਿਹਾ ਜਾ ਰਿਹਾ ਹੈਗਾ ਵੀ ਹੋ ਸਕਦਾ ਉਹ ਬਿਜਲੀ ਦੇ ਬਿੱਲ ਵੀ ਹੌਲੀ ਹੌਲੀ ਜਿਸ ਤਰ੍ਹਾਂ ਲਾ ਦੇਣ ਅਤੇ ਆਰਥਿਕ ਤੌਰ 'ਤੇ ਕਿਸਾਨ ਤਾਂ ਪਹਿਲਾਂ ਹੀ ਜਿਸ ਤਰ੍ਹਾਂ ਕਾਫੀ ਦੁਰਦਸ਼ਾ ਦਾ ਜਾਂ ਆਰਥਿਕ ਤੰਗੀਆਂ ਦਾ ਸਾਹਮਣਾ ਕਰ ਰਹੇ ਆ ਇਕੋਨਮੀ ਨੂੰ ਲੀਹ 'ਤੇ ਲਿਆਉਣਾ ਠੀਕ ਹੈ ਪੰਜਾਬ ਦੇ ਸਰਕਾਰ ਦੀ ਜਾਂ ਖਜ਼ਾਨਾ ਮੰਤਰੀ ਦੀ ਜ਼ਿੰਮੇਵਾਰੀ ਆ ਅਸੀਂ ਸਮਝਦੇ ਹਾਂ ਪਰ ਸਿਰਫ ਕਿਸਾਨਾਂ 'ਤੇ ਹੀ ਜਿਸ ਤਰ੍ਹਾਂ ਬੋਝ ਪਾ ਕੇ ਉਹਨੂੰ ਇਸ
ਹਲਕਾ ਹਲਕਾ ਜਿਸ ਤਰ੍ਹਾਂ ਥੋੜ੍ਹਾ ਬਹੁਤਾ ਜੇ ਹੁਣ ਜੇ ਕਰਨਾ ਹੀ ਪੈਣਾ ਵੀ ਕੁਛ ਕਿਰਾਇਆ ਵਗੈਰਾ ਬੱਸਾਂ ਦਾ ਵਧਾਉਣਾ ਪਊਗਾ ਉਹਨਾਂ ਨੂੰ, ਬਿਜਲੀ ਦੀਆਂ ਦਰਾਂ ਵਿੱਚ ਇੱਕ ਅੱਧਾ ਪਰਸੈਂਟ ਕਰਨਾ ਪਊਗਾ, ਜਿੱਦਾਂ ਆਰਥਿਕ ਤੌਰ 'ਤੇ ਕਾਫੀ ਉਹ ਕਮਜ਼ੋਰ ਆ। ਆਰਥਿਕ ਕਮਜ਼ੋਰੀ ਇਸ ਕਰਕੇ ਨਹੀਂ ਹੈ ਵੀ ਇਕੋਨਮੀ ਉੱਥੇ ਕਾਬੂ 'ਚ ਨਹੀਂ ਹੈ ਵੀ ਜਾਂ ਇਕੋਨਮੀ ਬੂਸਟ ਨਹੀਂ ਹੋ ਰਹੀ। ਵੱਡੀ ਗੱਲ ਤਾਂ ਵੀ ਜਿਹੜੇ ਸਰਕਾਰਾਂ ਦੇ ਖਰਚੇ ਆ ਉਹ ਹੀ ਇੰਨੇ ਜ਼ਿਆਦੇ ਆ, ਮੰਤਰੀਆਂ ਦੇ, MLS ਦੇ, ਅਫਸਰਸ਼ਾਹੀ ਦੇ ਅਤੇ ਬਾਕੀ ਰਿਸ਼ਵਤਖੋਰੀ ਆ ਜਿਹੜੀ, ਕਿਉਂਕਿ ਇਹ ਇਹ ਇਹਨੂੰ ਕਾਬੂ ਕਰਨ 'ਚ ਸਰਕਾਰ ਨੂੰ ਬਹੁਤ ਯਤਨ ਕਰਨੇ ਪੈਂਦੇ ਆ ਜਾਂ ਉਹਦੇ ਲਈ ਬਹੁਤ ਸਾਰੇ ਉਹਨਾਂ ਨੂੰ ਸੋਰਸਿਸ ਲਾਉਣੇ ਪੈਂਦੇ ਆ। ਇਸ ਲਈ ਸਰਕਾਰ ਦਾ ਸਿੱਧਾ ਹੀ ਕੰਮ ਹੁੰਦਾ ਵੀ ਥੋੜ੍ਹੀਆਂ ਚੀਜ਼ਾਂ ਦੇ ਰੇਟ ਵਧਾ ਦਿਓ ਤਾਂ ਕਿ ਸਾਨੂੰ ਉੱਧਰ ਮਿਹਨਤ ਨਾ ਕਰਨੀ ਪਵੇ। ਸਰਕਾਰਾਂ ਮਿਹਨਤ ਕਰਨ ਤੋਂ ਡਰਦੀਆਂ ਨੇ, ਉਹਦੇ ਲਈ ਇਹ ਇਹ ਸੌਖਾ ਰਾਹ ਹੈਗਾ ਵੀ ਥੋੜ੍ਹੇ ਥੋੜ੍ਹੇ ਬਿਜਲੀ ਦੀਆਂ ਦਰਾਂ ਵਧਾ ਦਿਓ, ਚੁੰਗੀ ਵਧਾ ਦਿਓ ਜਾਂ ਹੋਰ ਜਿਸ ਤਰ੍ਹਾਂ ਟੈਕਸ, ਹਾਂਜੀ ਹਾਂਜੀ ਇਸ ਤਰ੍ਹਾਂ ਵੀ ਇਹ ਸੌਖਾ ਰਾਹ ਭਾਲਦੀਆਂ ਨੇ ਸਰਕਾਰਾਂ। ਚੰਗੇ ਖਜ਼ਾਨਾ ਮੰਤਰੀ ਦੀ ਜਿਹੜੀ ਪਰਖ ਆ ਉਹ ਇਸੇ ਕਰਕੇ ਹੁੰਦੀ ਆ ਵੀ ਉਹ ਬਿਨਾਂ ਕੀਮਤ ਵਧਾਏ ਤੋਂ ਆਪਣੀ ਇਕੋਨਮੀ ਨੂੰ ਕਿੱਦਾਂ ਸੂਤ ਕਰਦਾ, ਟੈਕਸੇਸ਼ਨ ਜ਼ਿਆਦਾ ਜਿਸ ਜਿਹੜੀ ਸਕਵੀਜ਼ ਹੋਈ ਆ ਉਹਨੂੰ ਕਿੱਦਾਂ ਕਢਾਉਂਦਾ, ਅਤੇ ਉਹਦੇ 'ਚੋਂ ਜਿਹੜਾ ਜਿਹੜੇ ਟੈਕਸ ਨਹੀਂ ਦੇ ਰਹੇ ਡਿਫੋਲਟਰਸ ਨੇ ਉਹਨਾਂ ਨੂੰ ਸੂਹ ਕਰਕੇ ਕਿਸ ਤਰ੍ਹਾਂ ਟੈਕਸ ਕਢਾਇਆ ਜਾਂਦਾ, ਯਾਨੀ ਇਹ ਵੱਡੇ ਕੰਮ ਕਰਨ ਨਾਲੋਂ, ਕਿਉਂਕਿ ਜਿਹੜੇ ਟੈਕਸ ਨਹੀਂ ਦਿੰਦੇ ਉਹ ਪਾਰਟੀਆਂ ਦੇ ਡੋਨਰ ਹੁੰਦੇ ਨੇ, ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਾਰਟੀ ਦੇ ਡੋਨਰ ਹੁੰਦੇ ਨੇ, ਉਹਨਾਂ ਨੂੰ ਆਰਥਿਕ ਤੌਰ 'ਤੇ ਸਹਾਇਤਾ ਦਿੰਦੇ, ਫਿਰ ਉਹਨਾਂ ਨੂੰ ਛੇੜਨ ਨਾਲ ਉਹ ਆਮ ਲੋਕਾਂ ਨੂੰ ਛੇੜਨ ਦਾ ਯਤਨ ਕਰਦੇ ਆ। ਅਸੀਂ ਸਮਝਦੇ ਹਾਂ ਵੀ ਇਸੇ ਪ੍ਰੋਸੈਸ 'ਚੋਂ ਹੀ ਇਹ ਸਾਰਾ ਕੁਛ ਹੋ ਰਿਹਾ ਵੀ ਪਾਣੀ ਦੇ ਬਿੱਲ ਲਾਉਣ ਦਾ ਫੈਸਲਾ ਹੋ ਗਿਆ ਹੋਇਆ ਅਤੇ ਹੋ ਸਕਦਾ ਬਿਜਲੀ ਦੇ ਬਿੱਲ ਆ ਜਿਹੜੇ ਉਹ ਵੀ ਅੱਗੇ ਤੋਂ ਲਾਏ। ਜੇ ਪਾਣੀ ਦੇ ਬਿੱਲ ਲੱਗ ਕੇ ਅਤੇ ਕਿਸਾਨ ਦੀ ਤਾਂ ਆਲਰੇਡੀ ਉਹ ਆਤਮ ਹੱਤਿਆ ਕਰ ਰਿਹਾ, ਉਹਦੇ ਕੀ ਉਹਦੇ ਹਾਲਾਤ ਕੀ ਹੋਣਗੇ ਫਿਰ ਇਹਦੇ ਨਾਲ, ਅਤੇ ਮਤਲਬ ਜਿਹੜਾ ਫਿਰ ਕੈਪਟਨ ਸਰਕਾਰ ਦਾ ਵਾਅਦਾ ਸੀਗਾ ਕਿ ਅਸੀਂ ਉਹਨਾਂ ਦੇ ਕਰਜ਼ੇ ਮਾਫ਼ ਕਰਾਂਗੇ, ਉਹ ਤਾਂ ਫਿਰ ਉੱਪਰ ਦੀ ਹੋਰ ਮਾਰਨ ਵਾਲੀ ਗੱਲ ਹੋ ਗਈ। ਹਾਂਜੀ ਹਾਂਜੀ ਇਹ ਉਸ ਲੈਵਲ ਤੋਂ ਜਦੋਂ ਆਪਾਂ ਦੇਖਦੇ ਹਾਂ ਉਹ ਤਾਂ ਇਹੀ ਲੱਗਦਾ ਵੀ ਫਿਰ ਉਹਨਾਂ 'ਤੇ ਹੋਰ ਆਰਥਿਕ ਤੰਗੀਆਂ ਉਹਨਾਂ ਨੂੰ ਸਾਹਮਣਾ ਕਰਨਾ ਪਏਗਾ, ਇਕੱਲੇ ਕਿਸਾਨਾਂ ਨੂੰ ਨਹੀਂ ਹੋਰ ਲੋਕਾਂ ਨੂੰ ਵੀ ਬਹੁਤ ਸਾਰੀਆਂ ਤੰਗੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਜਿਸ ਕਿਸਮ ਦੀ ਆਰਥਿਕ ਹਾਲਤ ਪੰਜਾਬ ਦੀ ਬਣੀ ਹੋਈ ਆ ਅਤੇ ਕਾਫੀ ਡਾਵਾਂਡੋਲ ਸਥਿਤੀ ਆ। ਹਾਂ ਸੈਂਟਰ ਕੁਛ ਮਦਦ ਕਰੇ ਜਾਂ ਨਾ ਕਰੇ ਅਸੀਂ ਨਹੀਂ ਸਮਝਦੇ ਵੀ ਉਹ ਕਰੂਗਾ, ਕਿਉਂਕਿ ਉਹ ਇਕੋਨਮੀ ਨੂੰ ਪਹਿਲਾਂ ਹੀ ਸਾਰੇ ਜਿਹੜੀਆਂ ਕ੍ਰੈਡਿਟ ਲਿਮਿਟਸ ਆ ਉਹ ਪੰਜਾਬ ਸਰਕਾਰ ਪਾਰ ਕਰ ਚੁੱਕੀ ਆ। ਦੇਖੋ ਅੱਗੇ ਕੀ ਬਣਦਾ ਵੀ ਹਾਲਾਤ ਜਿੱਦਾਂ ਆਰਥਿਕ ਤੌਰ 'ਤੇ ਕਾਬੂ ਵਿੱਚ ਪਾਉਣ ਵਾਲੇ ਨਜ਼ਰ ਨਹੀਂ ਆ ਰਹੇ। ਬਿਲਕੁਲ, ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਚੱਲਦੇ ਹਾਂ ਅਤੇ ਦੇਖਦੇ ਹਾਂ ਕਿਸ ਤਰੀਕੇ ਨਾਲ ਜਿਹੜਾ ਗਰੀਬ ਆਦਮੀ ਹੈ ਉਸ ਨੂੰ ਦੋਨੋਂ ਪਾਸਿਓਂ ਜਿਹੜੀ ਮਾਰ ਹੈ ਉਹ ਪੈਂਦੀ ਹੈ। ਜੇ ਉਹਨੂੰ ਕਹੀਏ ਵੀ ਇੱਕ ਬੰਨੇ ਹੁਣ ਇਹ ਜਿਹੜਾ ਔਰਬਿਟ ਬੱਸ ਦਾ ਇੱਕ ਪਿੱਛੇ ਜਿਹੇ ਕੇਸ ਆਇਆ ਸੀ, ਉਸ ਕੇਸ ਦੇ ਵਿੱਚ ਜਿਹੜੇ ਦੋਸ਼ੀ ਸਨ ਉਹ ਬਰੀ ਕਰ ਦਿੱਤੇ ਗਏ ਸਨ, ਘਰ ਵਾਲਿਆਂ ਨੇ ਰਿਸ਼ਵਤ ਲਈ ਜਾਂ ਨਹੀਂ ਲਈ ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਅੱਜ ਦੀ ਡੇਟ ਦੇ ਵਿੱਚ ਉਹ ਲੜਕੀ ਜਿਹੜੀ ਮਰ ਗਈ ਸੀ ਉਹਦੇ ਫਾਦਰ ਮਦਰ ਅਤੇ ਉਹਦੇ ਭਰਾ ਨੂੰ ਜਿਹੜੇ ਸੰਮਣ ਨੇ ਉਹ ਜੱਜ ਨੇ ਜਾਰੀ ਕਰ ਦਿੱਤੇ ਨੇ। ਅਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲਖਵਿੰਦਰ ਕੌਰ ਦੁੱਗਲ ਨੇ ਜਿਹੜੇ ਸੰਮਣ ਇਹ ਜਾਰੀ ਕੀਤੇ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਗਵਾਹੀ ਹੈ ਤੁਸੀਂ ਗਲਤ ਦਿੱਤੀ ਹੈ, ਉਸ ਤਰੀਕੇ ਨੂੰ ਲੈ ਕੇ ਕੀ ਹੈ ਸਾਰਾ ਮਸਲਾ? ਹਾਂਜੀ, ਮੇਰੇ ਕੋਲ ਸਾਲ ਡੇਢ ਸਾਲ ਪਹਿਲਾਂ ਹੀ ਜਿਹੜੀ ਸੱਤਾਧਾਰੀ ਧਿਰ ਨਾਲ ਸੰਬੰਧਿਤ ਇੱਕ ਬੱਸ ਕੰਪਨੀ ਆ ਔਰਬਿਟ ਬੱਸ ਜੀ, ਉਹਦੇ ਵਿੱਚੋਂ ਇਹ ਦੋਸ਼ ਲੱਗੇ ਸੀ ਵੀ ਕੰਡਕਟਰ ਨੇ ਇੱਕ ਛੋਟੀ ਬੱਚੀ ਨਾਲ ਪਹਿਲਾਂ ਛੇੜਛਾੜ ਕੀਤੀ ਅਤੇ ਫਿਰ ਉਹਨਾਂ ਨੂੰ ਬੱਸ 'ਚੋਂ ਬਾਹਰ ਸੁੱਟ ਦਿੱਤਾ ਜੀ, ਮਾਂ ਅਤੇ ਧੀ ਨੂੰ। ਜਿਹੜੀ ਛੋਟੀ ਬੱਚੀ ਸੀ ਅਰਸ਼ਦੀਪ ਕੌਰ ਉਹਦੀ ਬੱਸ ਵਿੱਚੋਂ ਡਿੱਗਣ ਨਾਲ ਮੌਤ ਹੋ ਗਈ ਅਤੇ ਮਾਂ ਕਹਿੰਦੇ ਬਚ ਗਈ ਸੀ ਜਿਸ ਤਰ੍ਹਾਂ ਜੀ, ਅਤੇ ਮਾਂ ਨੇ ਜਦੋਂ ਘਟਨਾ ਵਾਪਰੀ ਆ ਉਦੋਂ ਮਾਂ ਨੇ ਅਤੇ ਉਹਦੀ ਦਾਦੀ ਨੇ ਦੋਸ਼ ਲਾਏ ਸੀ ਵੀ ਛੋਟੀ ਬੱਚੀ ਨਾਲ ਬੱਸ ਵਿੱਚ ਉਸ ਕੰਡਕਟਰ ਨੇ ਜਿਸ ਤਰ੍ਹਾਂ ਬਦਸਲੂਕੀ ਕੀਤੀ ਆ। ਜਦੋਂ ਉਹਨਾਂ ਨੇ ਰਜਿਸਟ ਕੀਤਾ ਤਾਂ ਉਹਨੂੰ ਧੱਕੇ ਦੇ ਕੇ ਬਾਹਰ ਸੁੱਟ ਦਿੱਤਾ ਗਿਆ, ਕਿਉਂਕਿ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਪੁਲਿਸ ਰਾਹੀਂ ਵੱਡੇ ਅਫਸਰਾਂ ਰਾਹੀਂ ਪ੍ਰੈਸ਼ਰ ਪਾ ਕੇ ਅਤੇ ਕੁਛ ਦਿਨਾਂ, ਕਿਉਂਕਿ ਵਿਰੋਧੀ ਪਾਰਟੀਆਂ ਨੇ ਵੀ ਉਹ ਕੇਸ ਨੂੰ ਕਾਫੀ ਚੱਕ ਲਿਆ ਸੀ, ਕਾਫੀ ਲੋਕ ਉੱਥੇ ਇਕੱਠੇ ਹੋਣ ਲੱਗ ਗਏ ਸੀਗੇ, ਪਰ ਪੁਲਿਸ ਦੀ ਉਹਦੇ ਨਾਲ ਪੁਲਿਸ ਅਫਸਰਾਂ ਦੀ ਉਹਨਾਂ ਦੀ ਸਹਾਇਤਾ ਨਾਲ ਪੰਜਾਬ ਸਰਕਾਰ ਨੇ ਪਰਿਵਾਰ ਨਾਲ ਇਹ ਮੇਰਾ ਖਲਗੱਟ ਸੱਟ ਕੀਤੀ ਸੀ ਕਿ ਉਹਨੂੰ 25 ਲੱਖ ਰੁਪਈਆ ਸਰਕਾਰੀ ਖਜ਼ਾਨੇ 'ਚੋਂ ਜਿਹੜੀ ਮਰੀ ਹੋਈ ਬੱਚੀ ਮਰੀ ਸੀ ਉਹਦੇ ਪਰਿਵਾਰ ਨੂੰ ਦਿੱਤਾ ਗਿਆ। ਉਹ ਤੋਂ ਬਾਅਦ ਜਿਹੜੀਆਂ ਜਦੋਂ ਅਦਾਲਤ ਵਿੱਚ ਕੇਸ ਚੱਲਿਆ, 4 ਬੰਦੇ ਫੜੇ ਗਏ ਸੀਗੇ ਬੱਸ ਨਾਲ ਸੰਬੰਧਿਤ, ਉਹਦੇ 'ਚੋਂ ਪਰਿਵਾਰ ਨੇ ਜਿਸ ਤਰ੍ਹਾਂ ਗਵਾਹੀ ਦੇ ਦਿੱਤੀ ਸੀ ਵੀ ਉਸ ਦਿਨ ਤਾਂ ਕੁਛ ਵੀ ਨਹੀਂ ਹੋਇਆ ਇਸ ਤਰ੍ਹਾਂ ਦਾ, ਕੋਈ ਘਟਨਾ ਨਹੀਂ ਵਾਪਰੀ, ਵੀ ਆ ਇਸ ਕਿਸਮ ਦੀਆਂ ਜਿਹੜੀਆਂ ਗਵਾਹੀਆਂ ਨੇ ਉਹ ਦਿੱਤੀਆਂ ਗਈਆਂ ਜਿਹੜੀਆਂ ਕਿ ਉਸ ਘਟਨਾ ਦੇ ਬਿਲਕੁਲ ਵਿਰੋਧ 'ਚ ਜਾਂਦੀਆਂ ਸੀ। ਇਸ ਕਰਕੇ ਉਹ ਜਿਹੜੀਆਂ ਉਹ ਜਿਹੜੇ ਚਾਰੋਂ ਦੋਸ਼ੀ ਸੀ ਉਹ ਬਰੀ ਹੋ ਗਏ। ਹੁਣ ਅਡੀਸ਼ਨਲ ਸੈਸ਼ਨ ਜੱਜ ਬੀਬੀ ਲਖਵਿੰਦਰ ਕੌਰ ਨੇ ਜਿਹੜੇ ਵਾਰੰਟ ਜਾਰੀ ਕੀਤੇ ਨੇ ਉਹ ਇਸ ਨੇ, ਉਹ ਕਹਿੰਦੇ ਵੀ ਮਤਲਬ ਕਿ ਤੁਸੀਂ ਗਲਤ ਬਿਆਨ ਕੀਤੀ ਆ, ਜਿਹੜੀ ਇਨੀਸ਼ੀਅਲ ਰਿਪੋਰਟ ਸੀ ਉਹਦੇ ਵਿੱਚ ਬਿਆਨ ਕੁਛ ਹੋਰ ਨੇ, ਜਿਹੜੀ ਹੁਣ ਤੁਸੀਂ ਅਦਾਲਤ ਵਿੱਚ ਬਿਆਨ ਦਿੱਤੇ ਆ ਉਹ ਕੁਛ ਹੋਰ ਨੇ, ਵੀ ਤੁਸੀਂ ਹੋਸਟਾਈਲ ਗਵਾਹ ਹੋਏ ਹੋ, ਵੀ ਤੁਸੀਂ ਵਾਅਦੇ ਤੋਂ ਮੁੱਕਰੇ ਹੋਏ ਗਵਾਹ, ਜਿਸ ਤਰ੍ਹਾਂ ਇਹ ਟੈਕਨੀਕਲ ਲੈਂਗੁਏਜ ਵਿੱਚ ਕਿਹਾ ਜਾਂਦਾ ਹੋਸਟਾਈਲ ਗਵਾਹ ਜਾਂ ਵਾਅਦਾ ਮੁੱਕਰੇ ਹੋਏ ਗਵਾਹ ਹੈ, ਵੀ ਉਹਦੇ ਕਿਉਂਕਿ ਵੀ ਤੁਹਾਡੇ ਖਿਲਾਫ਼ ਕਾਰਵਾਈ ਹੋਣੀ ਆ, ਤੁਸੀਂ ਮਤਲਬ ਕਿ ਵਾਅਦੇ ਤੋਂ ਮੁੱਕਰ ਗਏ ਹੋਏ ਆ, ਅਦਾਲਤ ਵਿੱਚ ਗਲਤ ਗਵਾਹੀ ਦਿੱਤੀ ਆ। ਸੋ ਹੁਣ ਉਹ ਇੱਕ ਤਾਂ ਉਹਨਾਂ ਦੀ ਬੱਚੀ ਵੀ ਮਾਰੀ ਗਈ ਅਤੇ ਦੂਜੇ ਪਾਸੇ ਹੁਣ ਉਹਨਾਂ ਨੂੰ ਅਦਾਲਤ ਵੱਲੋਂ ਵੀ ਸੰਮਣ ਜਾਰੀ ਹੋ ਗਏ ਨੇ ਵੀ ਤੁਸੀਂ ਗਲਤ ਗਵਾਹੀ ਦਿੱਤੀ। ਹੁਣ ਇਹ ਕਿਸ ਐਂਗਲ
ਵੀ ਉਹ ਉਸ ਬੰਸ ਕੰਪਨੀ ਨੂੰ ਜਾਂ ਉਸਦੇ ਮਾਲਕਾਂ ਨੂੰ ਜਾਂ ਉਹਦੇ ਜਿਹੜੇ ਸਿਆਸੀ ਪਹਿਰੇਦਾਰ ਨੇ ਉਹਨਾਂ ਨੂੰ ਕੁਛ ਤੰਗ ਕਰਿਆ ਜਾਵੇ ਜਾਂ ਅਦਾਲਤ ਨੇ ਆਪਣੇ ਤੌਰ 'ਤੇ ਇਨੀਸ਼ੀਏਟਿਵ ਲਿਆ, ਹਾਲੇ ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਯਾਨੀ ਹਾਲ ਦੀ ਘੜੀ ਇਹ ਖਬਰਾਂ ਆਈਆਂ ਨੇ ਵੀ ਉਸ ਪਰਿਵਾਰ ਨੂੰ ਸੰਮਣ ਜਾਰੀ ਹੋਏ ਨੇ ਵੀ ਕਿਉਂ ਨਾ ਤੁਹਾਨੂੰ ਸਜ਼ਾ ਦਿੱਤੀ ਜਾਵੇ ਕਿਉਂਕਿ ਤੁਸੀਂ ਗਲਤ ਗਵਾਹੀ ਦਿੱਤੀ ਆ। ਤੁਸੀਂ ਕਿਹਾ ਕਿ ਉਹਨੂੰ ਸਰਕਾਰੀ ਖਜ਼ਾਨੇ 'ਚੋਂ ਜਿਹੜੇ 25 ਲੱਖ ਰੁਪਈਆ ਜਾਂ ਜੋ ਵੀ ਅਮਾਊਂਟ ਦਿੱਤੀ ਗਈ, ਇਹ ਕਿੱਥੋਂ ਤੱਕ ਸਹੀ, ਕੀ ਸਰਕਾਰੀ ਖਜ਼ਾਨੇ 'ਚੋਂ ਦੇਣੀ ਸਹੀ ਹੈ ਜਾਂ ਗਲਤ? ਇਹ ਉਦੋਂ ਵੀ ਆਵਾਜ਼ ਉੱਠੀ ਸੀ ਵੀ ਕਿਉਂਕਿ ਕੰਪਨੀ ਜਿਹੜੀ ਪ੍ਰਾਈਵੇਟ ਕੰਪਨੀ ਆ, ਪ੍ਰਾਈਵੇਟ ਕੰਪਨੀ ਨੂੰ ਆਪਣੇ ਖਜ਼ਾਨੇ 'ਚੋਂ ਪੈਸੇ ਦੇਣੇ ਚਾਹੀਦੇ ਸੀ, ਪਰ ਕਿਉਂਕਿ ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਜਾਂ ਉਹਨਾਂ ਦੀ ਉਹ ਕੰਪਨੀ ਸੀਗੀ ਸੀ, ਉਸ ਚੱਕਰ 'ਚ ਜੋ ਫੈਸਲਾ ਲਿਆ ਗਿਆ ਜਿਸ ਤਰ੍ਹਾਂ ਹੋਇਆ, ਬਾਅਦ 'ਚੋਂ ਮੇਰਾ ਖਿਆਲ ਇਹ ਡਾਈਵਰਟ ਵੀ ਹੋਈ ਆ ਮਨੀ ਵੀ ਹਾਂ ਜਦੋਂ ਦਬਾਅ ਜ਼ਿਆਦਾ ਪਿਆ ਅਤੇ ਫਿਰ ਸ਼ਾਇਦ ਮੇਰਾ ਖਿਆਲ ਉਹਨਾਂ ਨੇ ਕੰਪਨੀ ਨੇ ਸਰਕਾਰ ਨੂੰ ਪੇ ਕੀਤੀ ਆ ਜਾਂ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਸੀ, ਪਰ ਇਨੀਸ਼ੀਅਲੀ ਇਹ ਸੀਗਾ ਵੀ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਦਿੱਤਾ ਜਾਊਗਾ। ਫਿਰ ਵਿਰੋਧੀ ਧਿਰਾਂ ਨੇ ਰੌਲਾ ਪਾਇਆ, ਅਖਬਾਰਾਂ 'ਚ ਰੌਲਾ ਪਿਆ ਵੀ ਸਰਕਾਰ ਦਾ ਇਸ ਨਾਲ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ, ਇੱਕ ਪ੍ਰਾਈਵੇਟ ਕੰਪਨੀ ਦਾ ਜਿੱਦਾਂ ਜੁਰਮ ਹੋਇਆ ਕੰਪਨੀ 'ਚ, ਉਹ ਫਿਰ ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀ ਨੂੰ ਹੀ ਦੇਣੇ ਬਣਦੇ ਆ, ਅਤੇ ਇਨੀਸ਼ੀਅਲੀ ਫਿਰ ਬਾਅਦ 'ਚੋਂ ਮੇਰਾ ਖਿਆਲ ਮਨੀ ਡਾਈਵਰਟ ਕਰਕੇ ਪ੍ਰਾਈਵੇਟ ਕੰਪਨੀ ਨੇ ਪੰਜਾਬ ਸਰਕਾਰ ਨੂੰ ਸ਼ਾਇਦ ਪੇ ਵੀ ਕੀਤੇ ਆ। ਬਿਲਕੁਲ ਜੀ, ਅਤੇ ਹੁਣ ਦੇਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦਾ ਕੀ ਬਣਦਾ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਜੇ ਆਪਾਂ ਗੱਲਬਾਤ ਕਰੀਏ ਕਿ ਦੋਨੋਂ ਪਾਸੇ ਜੇ ਉਦੋਂ ਹੋ ਸਕਦਾ ਕਿ ਪਰਿਵਾਰ ਉਹ ਪੈਸੇ ਐਕਸੈਪਟ ਕਰਨ ਲਈ ਮਨਾ ਕਰਦਾ, ਅਤੇ ਹੋ ਸਕਦਾ ਕਿ ਅੱਜ ਉਹ ਪਰਿਵਾਰ ਸ਼ਾਇਦ ਨਾ ਹੁੰਦਾ, ਉੱਧਰੋਂ ਉਹਨਾਂ ਨੂੰ ਮਾਰ ਪੈਂਦੀ, ਅਤੇ ਜੇ ਹੁਣ ਉਹਨਾਂ ਨੇ ਇੱਧਰਲੇ ਪਾਸਿਓਂ ਬੈਕਐਂਡ 'ਤੇ ਜਾ ਕੇ ਇਸ ਤਰੀਕੇ ਨਾਲ ਕੀਤਾ ਹੈ ਅਤੇ ਹੁਣ ਦੂਜੀ ਸਰਕਾਰ ਆ ਗਈ ਜਾਂ ਕੀ ਹੈਗਾ ਚੱਕਰ ਕੀ ਹੈਗਾ, ਉਸ ਦੇ ਵਿੱਚ ਉਹਨਾਂ ਨੂੰ ਜਿਹੜੇ ਸੰਮਣ ਜਾਰੀ ਹੋਏ ਨੇ, ਅਤੇ ਦੇਖਦੇ ਹਾਂ ਆਪਾਂ ਕਿ ਅੱਗੇ ਕੀ ਬਣਦਾ ਹੈ। ਹੁਣ ਵੇਲਾ ਹੋ ਗਿਆ ਇੱਕ ਬ੍ਰੇਕ ਦਾ, ਅਤੇ ਬ੍ਰੇਕ ਤੋਂ ਬਾਅਦ ਇਸੇ ਤਰੀਕੇ ਨਾਲ ਨਿਊਜ਼ ਪੁਆਇੰਟ ਤੁਹਾਡੇ ਸਾਹਮਣੇ ਜਾਰੀ ਰਹੇਗਾ। ਮਿਲਦੇ ਹਾਂ ਆਪਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। 106 ਦੇਸ਼ਾਂ ਵਿੱਚ ਦੇਖੇ ਜਾ ਰਹੇ ਅਕਾਲ ਚੈਨਲ ਦੇ ਕੋਲ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਲਾਈਵ ਜਾਂ ਡੀ ਲਾਈਵ ਕਰਨ ਦੀ ਪੂਰੀ ਟੈਕਨੋਲੋਜੀ ਮੌਜੂਦ ਹੈ। ਤੁਹਾਡਾ ਸਾਰਾ ਪ੍ਰੋਗਰਾਮ ਹਾਈ ਡੈਫੀਨੇਸ਼ਨ ਤੇ ਕਵਰ ਕੀਤਾ ਜਾਵੇਗਾ। ਜੇ ਤੁਸੀਂ ਗੁਰੂ ਮਹਾਰਾਜ ਦੇ ਪੈਗਾਮ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਪ੍ਰੋਗਰਾਮ ਰਿਕਾਰਡ ਕਰਵਾਉਣ ਲਈ ਸੰਪਰਕ ਕਰੋ 07707-4890-6 ਤੇ। ਹਾਂਜੀ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਆਪ ਜੀ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਕਾਲ ਚੈਨਲ ਸਕਾਈ 843, ਅਤੇ ਹੁਣ ਆਪਾਂ ਚੱਲਦੇ ਹਾਂ ਪੰਜਾਬ ਦੇ ਵਿੱਚ, ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਉਹ ਖਬਰਾਂ ਆ ਰਹੀਆਂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਟੇਟ ਯੂਨਿਟ ਹੈ ਉਹੀ ਜਿਹੜੀ ਆਮ ਆਦਮੀ ਪਾਰਟੀ ਨੂੰ ਕੰਟਰੋਲ ਕਰ ਰਹੀ ਹੈ, ਕਿਉਂਕਿ ਪਿੱਛੇ ਜਿਹੇ ਜਦੋਂ ਇਲੈਕਸ਼ਨਸ ਵੀ ਹੋਈਆਂ ਸਨ, ਇਲੈਕਸ਼ਨ ਤੋਂ ਪਹਿਲਾਂ ਵੀ ਇਹ ਬਹੁਤ ਸਾਰੀਆਂ ਗੱਲਾਂ ਬਾਤਾਂ ਉੱਠੀਆਂ ਸਨ, ਫਿਰ ਇਲੈਕਸ਼ਨ ਦੇ ਵਿੱਚ ਕਾਫੀ ਵੱਡੀ ਹਾਰ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਕੁਝ ਗੱਲਾਂ ਬਾਤਾਂ ਉੱਠੀਆਂ ਕਿ ਜਿਹੜੀ ਦਿੱਲੀ ਹੈ ਉਹ ਪਾਰਟੀ ਨੂੰ ਕੰਟਰੋਲ ਕਰਦੀ ਹੈ, ਉਸ ਦੇ ਕਰਕੇ ਜਿਹੜਾ ਪਾਰਟੀ ਹੈ ਉਹ ਪੰਜਾਬ ਦੇ ਵਿੱਚ ਨਹੀਂ ਜਿੱਤ ਸਕੀ, ਅਤੇ ਹੁਣ ਜ਼ਿਮਨੀ ਚੋਣਾਂ ਵੀ ਹੋਣੀਆਂ ਨੇ ਅਤੇ ਉਸ ਚੀਜ਼ ਨੂੰ ਲੈ ਕੇ ਵੀ ਇਹ ਗੱਲਾਂ ਬਾਤਾਂ ਆ ਰਹੀਆਂ ਨੇ ਕਿ ਪੰਜਾਬ ਦੀ ਜਿਹੜੀ ਸਟੇਟ ਯੂਨਿਟ ਹੈ ਉਹੀ ਸਾਰਾ ਕੁਝ ਕੰਟਰੋਲ ਕਰਦੀ ਹੈ, ਕਿਸ ਤਰੀਕੇ ਨਾਲ ਲੈਂਦੇ ਹੋ ਤੁਸੀਂ? ਹਾਂਜੀ, ਇਹ ਕਾਫੀ ਦੇਰ ਬਾਅਦ ਹੁਣ ਦੁਬਾਰੇ ਖਬਰਾਂ ਲੱਗੀਆਂ ਨੇ ਕਿਉਂਕਿ ਪੰਜਾਬ ਯੂਨਿਟ ਦਾ ਲਗਾਤਾਰ ਇਹ ਦਬਾਅ ਬਣਿਆ ਹੋਇਆ ਸੀਗਾ ਵੀ ਸਾਨੂੰ ਆਪਣੇ ਤੌਰ 'ਤੇ ਕੰਮ ਕਰਨ ਦਿੱਤਾ ਜਾਵੇ ਜੀ। ਉਸ ਵੇਲੇ ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਵੇਲੇ ਸਾਰਾ ਕੁਝ ਕੰਟਰੋਲ ਸੀਗਾ ਜਿਹੜਾ ਉਹ ਮਿਸਟਰ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਦਿੱਲੀ ਵਾਲੀ ਟੀਮ 'ਤੇ ਸੀ। ਅਸਲ 'ਚ ਆਪਾਂ ਮੈਂ ਇਹਨੂੰ ਇਸ ਤਰ੍ਹਾਂ ਨਹੀਂ ਦੇਖ ਰਿਹਾ ਜਿਸ ਤਰ੍ਹਾਂ ਪੰਜਾਬ ਯੂਨਿਟ ਦੇਖ ਰਹੀ ਸੀ, ਅਤੇ ਪੰਜਾਬ ਯੂਨਿਟ ਨੂੰ ਮਿਲਣੀ ਚਾਹੀਦੀ ਸੀ ਆਜ਼ਾਦੀ, ਪਰ ਕਿਉਂਕਿ ਇੱਕ ਬਿਲਕੁਲ ਨਵਾਂ ਤਜਰਬਾ ਸੀ। ਇੱਕ ਤਾਂ ਅਰਵਿੰਦ ਕੇਜਰੀਵਾਲ ਦਾ ਜਿਹੜਾ ਲੱਗਿਆ ਹੋਇਆ ਸੀਗਾ ਦਾਅ ਅਤੇ ਸਾਰਾ ਕੁਛ, ਅਤੇ ਉਹ ਦਿੱਲੀ ਵਾਲੀ ਟੀਮ ਦਾ ਉਹਨਾਂ ਲਈ ਨਵਾਂ ਤਜਰਬਾ ਸੀ। ਦਿੱਲੀ ਤੋਂ ਦਿੱਲੀ ਵਿੱਚ ਉਹਨਾਂ ਨੂੰ ਲੱਗ ਰਿਹਾ ਸੀਗਾ ਵੀ ਸੈਂਟਰ ਸਰਕਾਰ ਸਾਨੂੰ ਕੰਮ ਕਰਨ ਨਹੀਂ ਦੇਵੇਗੀ ਜੀ, ਵੀ ਦਿੱਲੀ ਨਾਲ ਉਹਨਾਂ ਦੀ ਇੱਕ ਸਿੱਧੀ ਟੱਕਰ ਬਣੀ ਹੋਈ ਸੀ, ਉਹਦੇ 'ਚੋਂ ਮੇਰਾ ਖਿਆਲ ਉਹ ਪੰਜਾਬ ਨੂੰ ਆਪਣੇ ਲਈ ਸੇਫ ਜਿਹੜੀ ਥਾਂ ਸੁਰੱਖਿਅਤ ਥਾਂ ਦੇ ਤੌਰ 'ਤੇ ਚੁਣਨਾ ਚਾਹੁੰਦੇ ਸੀ, ਅਤੇ ਉਹਦੇ 'ਚੋਂ ਉਹਨਾਂ ਨੇ ਯਤਨ ਕਰਿਆ ਬੜੀ ਵੱਡੀ ਪੱਧਰ 'ਤੇ ਜਥੇਬੰਦਕ ਢੰਗ ਨਾਲ। ਹਾਂ, ਸੰਜੇ ਸਿੰਘ ਔਰ ਹੋਰ ਜਿਹੜੇ ਸੀਗੇ ਇੱਕ ਦੋ ਬੰਦੇ ਉਹਨਾਂ 'ਤੇ ਦੋਸ਼ ਵੀ ਲੱਗੇ ਵੀ ਉਹ ਡਿਕਟੇਟਰਾਨਾ ਢੰਗ ਨਾਲ ਚੱਲ ਰਹੇ ਨੇ, ਅਤੇ ਡੈਮੋਕ੍ਰੈਟਿਕ ਸੈਟਅਪ ਵਿੱਚ ਇਹ ਹਰੇਕ ਥਾਂ 'ਤੇ ਹੀ ਇਸ ਤਰ੍ਹਾਂ ਚੱਲਦਾ ਹੈਗਾ। ਵੀ ਹੁਣ ਜੇ ਤੁਸੀਂ ਅਕਾਲੀ ਦਲ 'ਚ ਦੇਖੋ ਵੀ ਅਕਾਲੀ ਦਲ 'ਚ ਸਾਰਾ ਕੁਛ ਹੀ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੀ ਚੱਲਦਾ, ਹੋਰ ਮਤਲਬ ਕਿ ਸਾਰੇ ਫੈਸਲੇ ਉਹ ਲੈਂਦੇ ਨੇ, ਈਵਨ ਅਕਾਲ ਤਖਤ 'ਤੇ ਕੀ ਫੈਸਲਾ ਹੋਣਾ ਇਹ ਵੀ ਉਹਨਾਂ ਵੱਲੋਂ ਹੀ ਲਿਆ ਜਾਂਦਾ। ਜਿਹੜੀ ਡਿਕਟੇਟਰਾਨਾ ਤਾਂ ਸਾਰੇ ਪਾਸੇ ਚੱਲਦਾ ਨਾ, ਵੀ ਈਵਨ ਹੁਣ ਕਾਂਗਰਸ ਵਿੱਚ ਵੀ ਰਾਹੁਲ ਗਾਂਧੀ ਅਤੇ ਸੋਨੀਆ ਗਾਂਧੀ ਤੋਂ ਬਿਨਾਂ ਕੋਈ ਵੀ ਮਤਲਬ ਕਿ ਪੱਤਾ ਵੀ ਨਹੀਂ ਹਿਲਦਾ। ਪੰਜਾਬ ਦੇ ਉਮੀਦਵਾਰਾਂ ਦੀ ਚੋਣ ਆ ਜਿਹੜੀ ਕਾਂਗਰਸ ਪਾਰਟੀ 'ਚ, ਉਹ ਵੀ ਰਾਹੁਲ ਗਾਂਧੀ ਅਤੇ ਸੋਨੀਆ ਗਾਂਧੀ ਦੀ ਸਹਿਮਤੀ ਤੋਂ ਬਿਨਾਂ ਨਹੀਂ ਹੁੰਦੀ।
ਮਤਲਬ ਕਿ ਇਹ ਡਿਕਟੇਟਰ ਆ ਨਾ, ਸਾਰੀਆਂ ਪਾਰਟੀਆਂ ਇਦਾਂ ਹੀ ਕਰਦੀਆਂ ਨੇ, ਸਾਰੀਆਂ ਪਾਰਟੀਆਂ ਦਾ ਇਹ ਚੱਲ ਰਿਹਾ ਨਾ, ਤੇ ਉਹੀ ਸੇਮ ਫਾਰਮੂਲਾ ਆਮ ਆਦਮੀ ਪਾਰਟੀ ਨੇ ਕੀਤਾ, ਤੁਸੀਂ ਦੇਖੋ ਵੀ ਹਾਂ ਬਿਲਕੁਲ ਹਾਂ, ਜਾਨੀ ਉਹਦੇ ਤੇ ਉਹਨਾਂ ਨੇ ਵੱਖ ਕੁਝ ਨਹੀਂ ਕੀਤਾ, ਪਰ ਅਸੀਂ ਸਮਝਦੇ ਹਾਂ ਵੀ ਜੇ ਉਹ ਕਹਿੰਦੇ ਸੀ ਵੀ ਅਸੀਂ ਵੱਖਰੀ ਪਾਰਟੀ ਆ ਤਾਂ ਉਹਨਾਂ ਨੂੰ ਕੁਝ ਵੱਖਰਾ ਕਰਕੇ ਦਿਖਾਉਣਾ ਚਾਹੀਦਾ ਸੀ। ਹੁਣ ਤੁਸੀਂ ਕਾਂਗਰਸ ਦਾ ਦੇਖੋ ਵੀ ਮੈਂ ਜਿਹੜੇ ਵਿਧਾਨ ਸਭਾ ਜਿਨ੍ਹਾਂ ਨੇ ਚੋਣਾਂ ਲੜਨੀਆਂ ਹੁੰਦੀਆਂ ਨੇ ਉਹ ਐਪਲੀਕੇਸ਼ਨ ਦਿੰਦੇ ਨੇ, ਸਾਰੀਆਂ ਐਪਲੀਕੇਸ਼ਨ ਸੋਨੀਆ ਗਾਂਧੀ ਕੋਲ ਜਾਂਦੀਆਂ ਨੇ, ਉਹ ਟਰਾਈ ਕਰਦੇ ਆ, ਉੱਥੇ ਫਿਰ ਬਹੁਤ ਕੁਝ ਹੁੰਦਾ, ਉੱਤੇ ਇਹ ਹੁੰਦਾ ਵੀ ਜਿਹੜੀ ਸੈਂਟਰਲ ਲੀਡਰਸ਼ਿਪ ਆ ਉਹ ਆਪਣੇ ਬੰਦੇ ਫਿੱਟ ਕਰ ਦਿੰਦੀ ਆ, ਅਤੇ ਇਸ ਵਿਧਾਨ ਸਭਾ ਤੋਂ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਹੋਇਆ ਸੀਗਾ ਵੀ ਮੁੱਲਾਂਪੁਰ ਦਾਖਾ ਇਲਾਕੇ 'ਚੋਂ ਇੱਕ ਉਮੀਦਵਾਰ ਕਾਂਗਰਸ ਦਾ ਆਇਆ, ਬਿਲਕੁਲ ਨਵਾਂ ਚਿਹਰਾ ਸੀ, ਮੇਰੇ ਖਿਆਲ ਕੋਈ ਕੰਟਰੀਬਿਊਸ਼ਨ ਨਹੀਂ ਸੀ ਪਾਰਟੀ ਲਈ, ਉਹਨੂੰ ਇਸ ਕਰਕੇ ਟਿਕਟ ਦਿੱਤੀ ਗਈ ਵੀ ਉਹ ਕਿਸੇ ਜਿਹੜਾ ਸੈਂਟਰ ਵਿੱਚ ਕੋਈ ਕਾਂਗਰਸ ਦਾ ਲੀਡਰ ਆ ਉਹਦਾ ਜਿਹੜਾ ਉਸ ਬੰਦੇ ਦਾ ਭਰਾ ਹੈ ਉਸ ਮਨਿਸਟਰ ਦਾ ਪੀਏ ਲੱਗਿਆ ਹੋਇਆ, ਆਈਏਐਸ ਅਫਸਰ ਸੀ, ਅਤੇ ਉਹਦੇ ਨਾਲ ਉਹ ਵਰਕ ਕਰ ਰਿਹਾ ਸੀਗਾ, ਹੈ ਨਾ, ਵੀ ਉਹਦਾ ਜਿਸ ਤਰ੍ਹਾਂ ਸਰਕਾਰੀ ਤੌਰ 'ਤੇ ਉਹਦੇ ਲਈ ਕੰਮ ਕਰਦਾ, ਉਹਨੇ ਉਸ ਕੇਂਦਰੀ ਮੰਤਰੀ ਨੂੰ ਕਹਿ ਕੇ ਆਪਣੇ ਭਰਾ ਲਈ ਟਿਕਟ ਸਿਕਿਓਰ ਕਰ ਲਈ। ਹੁਣ ਜਿੱਦਾਂ ਵੀ ਪਾਰਟੀ ਲਈ ਕੋਈ ਕੰਟਰੀਬਿਊਸ਼ਨ ਨਹੀਂ ਬੰਦੇ ਦੀ, ਹੋ ਸਕਦਾ ਈਵਨ ਮੈਂਬਰ ਵੀ ਨਾ ਹੋਵੇ ਕਾਂਗਰਸ ਪਾਰਟੀ ਦਾ, ਉਹ ਥੋਪ ਦਿੱਤਾ ਗਿਆ ਮੁੱਲਾਂਪੁਰ ਦਾਖਾ 'ਚ, ਹੈ ਨਾ, ਇਹ ਇਲੈਕਸ਼ਨ ਦੀ ਗੱਲ ਨਹੀਂ, ਉਹ ਤੋਂ ਪਿਛਲੀਆਂ ਇਲੈਕਸ਼ਨ ਦੀ ਗੱਲ ਹੈ, ਜਾਨੀ ਮਤਲਬ ਕਿ ਇਸ ਕਿਸਮ ਦੀ ਡਿਕਟੇਟਰਾਨਾ ਜਿਹੜੀ ਸਿਚੁਏਸ਼ਨ ਆ ਇਸੇ ਤਰ੍ਹਾਂ ਅਕਾਲੀ ਦਲ 'ਚ ਚੱਲਦਾ ਵੀ ਅਕਾਲੀ ਦਲ 'ਚ ਸਾਰਾ ਕੁਛ ਹੀ ਸੈਂਟਰਲਾਈਜ਼ਡ ਆ, ਛੋਟੇ ਛੋਟੇ ਈਵਨ ਸ਼੍ਰੋਮਣੀ ਕਮੇਟੀ ਵਿੱਚ ਨਿਯੁਕਤੀ ਕਿਹੜੇ ਬੰਦੇ ਦੀ, ਸੇਵਾਦਾਰ ਦੀ ਨਿਯੁਕਤੀ ਵੀ ਉੱਪਰੋਂ ਹੋ ਕੇ ਚੰਡੀਗੜ੍ਹ ਤੋਂ ਹੁਕਮ ਆਉਂਦੇ ਆ ਵੀ ਜੇ ਸੇਵਾਦਾਰ ਵੀ ਲੱਗਣਾ, ਜਿਹਨੇ ਉੱਥੇ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਸੈਸ ਨਹੀਂ ਹੈਗਾ, ਪਾਰਟੀਆਂ ਇਸ ਤਰ੍ਹਾਂ ਹੀ ਚੱਲਦੀਆਂ ਨੇ ਕਿਤੇ ਨਾ ਕਿਤੇ, ਪਰ ਅਸੀਂ ਸਮਝਦੇ ਹਾਂ ਵੀ ਇਹ ਰਵਾਇਤ ਠੀਕ ਨਹੀਂ ਹੈ, ਇਹ ਰਵਾਇਤ ਸਾਰੀਆਂ ਪਾਰਟੀਆਂ 'ਚੋਂ ਖਤਮ ਹੋਣੀ ਚਾਹੀਦੀ ਹੈ, ਆਮ ਆਦਮੀ ਪਾਰਟੀ 'ਚੋਂ ਵੀ ਖਤਮ ਹੋਣੀ ਚਾਹੀਦੀ, ਹੁਣ ਉਹਦਾ ਕਿਉਂਕਿ ਉਹਦੇ 'ਚ ਆਵਾਜ਼ ਉੱਠੀ, ਘੱਟੋ ਘੱਟ ਆਮ ਆਦਮੀ ਪਾਰਟੀ ਵਿੱਚ ਆਵਾਜ਼ ਤਾਂ ਉੱਠੀ ਵੀ ਸਾਨੂੰ ਆਜ਼ਾਦੀ ਚਾਹੀਦੀ ਆ, ਔਰ ਉੱਤੇ ਉਹਨਾਂ ਨੇ ਵਰਕ ਵੀ ਕੀਤਾ, ਹਾਂ, ਅਤੇ ਪਰ ਅਕਾਲੀ ਦਲ ਔਰ ਕਾਂਗਰਸ ਅਤੇ ਬੀਜੇਪੀ ਵਿੱਚ ਤਾਂ ਆਵਾਜ਼ ਵੀ ਨਹੀਂ ਕੋਈ ਉਠਾਉਂਦਾ ਡਰਦਾ ਮਾਰਾ ਵੀ ਹਾਂ ਸਾਨੂੰ ਆਜ਼ਾਦੀ ਚਾਹੀਦੀ ਆ, ਸਾਨੂੰ ਵੀ ਫੈਸਲੇ ਲੈਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਇਹਦਾ ਮਤਲਬ ਜ਼ਿਆਦਾ ਖਤਰਨਾਕ ਉਹ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਤਾਂ ਘੱਟੋ ਘੱਟ ਹੁਣ ਇੱਕ ਵਾਰੀ ਤਜਰਬਾ ਕਰਕੇ ਉਹਨਾਂ ਨੇ ਆਪਣੀ ਗੇਮ ਖੇਡ ਲਈ ਆ, ਹੁਣ ਉਹਨਾਂ ਨੂੰ ਆਜ਼ਾਦੀ ਦੇ ਦਿੱਤੀ ਹੋਈ ਆ, ਉਹ ਆਪਣੇ ਤੌਰ 'ਤੇ ਕੰਮ ਕਰ ਰਹੇ ਨੇ, ਅਤੇ ਉਹਦੇ 'ਚੋਂ ਖੁਸ਼ੀ ਵਾਲੀ ਗੱਲ ਆ ਜੇ ਪੰਜਾਬ ਯੂਨਿਟ ਆਪਣੇ ਤੌਰ 'ਤੇ ਕੰਮ ਕਰਦੀ ਆ, ਅਤੇ ਅਸੀਂ ਤਾਂ ਚਾਹਵਾਂਗੇ ਵੀ ਸਾਰੀਆਂ ਯੂਨਿਟਸ ਆ ਜਿਹੜੀਆਂ ਅਕਾਲੀ ਦਲ ਦੀਆਂ ਵੀ, ਕਾਂਗਰਸ ਦੀਆਂ ਵੀ, ਅਤੇ ਜਿਸ ਤਰ੍ਹਾਂ ਹੋਰ ਪਾਰਟੀਆਂ ਦੀਆਂ ਵੀ ਆ, ਜਿਹੜੀਆਂ ਪੰਜਾਬ ਜਿਹੜੀਆਂ ਸਟੇਟ ਯੂਨਿਟਸ ਆ ਉਹਨਾਂ ਨੂੰ ਆਪਣੇ ਤੌਰ 'ਤੇ ਵਰਕ ਕਰਨ ਦਿੱਤਾ ਜਾਵੇ, ਜਿਹੜੇ ਸੈਂਟਰ ਦੇ ਆ ਉਹ ਅਬਜ਼ਰਵਰ ਆਉਣ, ਇੱਕ ਉਹਨਾਂ ਦੀ ਸਲਾਹ ਲਈ ਜਾਵੇ, ਬਾਕੀ ਸਾਰੇ ਫੈਸਲੇ ਆ ਜਿਹੜੇ ਉਹ ਸਟੇਟ ਦਾ ਜਿਹੜਾ ਪ੍ਰਧਾਨ ਆ ਉਹ ਲਵੇ ਜਿਸ ਤਰ੍ਹਾਂ। ਬਿਲਕੁਲ, ਅਤੇ ਹੁਣ ਆਪਾਂ ਚੱਲਦੇ ਹਾਂ ਪੰਥਕ ਹਲਕਿਆਂ ਦੇ ਵਿੱਚ, ਜਿਵੇਂ ਕਿ ਆਪਾਂ ਨੂੰ ਪਤਾ ਹੀ ਕਿ ਸੌਦਾ ਸਾਧ ਨੂੰ ਪਿਛਲੇ ਸਾਲ ਜਿਹੜੀ ਹੈ ਕਿ ਮਾਫ਼ੀ ਦਿੱਤੀ ਗਈ ਸੀ ਅਕਾਲ ਤਖ਼ਤ ਸਾਹਿਬ ਵੱਲੋਂ, ਬਾਅਦ 'ਚ ਇਹ ਵੀ ਕਿਹਾ ਗਿਆ ਕਿ ਉਸ ਨੂੰ ਮਾਫ਼ੀ ਨਹੀਂ ਦਿੱਤੀ ਗਈ, ਅਤੇ ਉਸ ਚੀਜ਼ ਨੂੰ ਲੈ ਕੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਾਫ਼ੀ ਜਗ੍ਹਾ 'ਤੇ ਬੇਅਦਬੀ ਕੀਤੀ ਗਈ, ਕਿਸ ਨੇ ਕੀਤੀ ਹੈ ਇਹ ਤਾਂ ਕੁਛ ਨਹੀਂ ਪਤਾ ਲੱਗਿਆ, ਉਸ ਤੋਂ ਬਾਅਦ ਬਹੁਤ ਸਾਰੇ ਧਰਨੇ ਹੋਏ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਅਤੇ ਉਸ ਚੀਜ਼ ਨੂੰ ਲੈ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਣਾ ਨੂੰ ਪੁੱਛ ਗਿੱਛ ਲਈ ਉਹਨਾਂ ਨੂੰ ਸੰਮਣ ਜਾਰੀ ਕੀਤੇ ਨੇ, ਕੀ ਹੈ ਸਾਰਾ ਮਸਲਾ? ਹਾਂਜੀ, ਜਸਟਿਸ ਰਣਜੀਤ ਸਿੰਘ ਨੂੰ ਪੰਜਾਬ ਨਵੀਂ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਉਹ ਸਾਰੇ ਐਪੀਸੋਡ ਜਿਹੜਾ 2-3 ਸਾਲਾਂ ਵਿੱਚ ਹੋਇਆ, ਹਾਂਜੀ, ਉਹਦੀ ਜਾਂਚ ਲਈ ਉਹ ਇੱਕ ਕਮਿਸ਼ਨ ਸਥਾਪਿਤ ਕੀਤਾ ਗਿਆ ਹੋਇਆ, ਅਤੇ ਅਦਾਲਤੀ ਕਮਿਸ਼ਨ ਆ ਉਹ ਜਸਟਿਸ ਰਣਜੀਤ ਸਿੰਘ ਦੀ ਅਗਵਾਈ ਹੇਠ ਉਹ ਸਾਰੇ ਜਿਹੜੀ ਸੌਦਾ ਸਾਧ ਨੂੰ ਮਾਫ਼ੀ ਦਿੱਤੀ ਗਈ, ਉਹ ਤੋਂ ਬਾਅਦ ਜਿਹੜੇ ਪ੍ਰੋਟੈਸਟ ਹੋਏ ਜਾਂ ਉਹ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਹੋਈਆਂ, ਦੋ ਸਿੰਘ ਸ਼ਹੀਦ ਵੀ ਹੋਏ, ਹਾਂਜੀ, ਉਹਨਾਂ ਮਾਮਲਿਆਂ ਦੀ ਜਾਂਚ ਕਰਨ ਲਈ ਸਰਕਾਰ ਨੇ ਜਿਸ ਤਰ੍ਹਾਂ ਬਿਠਾਇਆ, ਉਹਦੀਆਂ ਟਰਮਸ ਐਂਡ ਰੈਫਰੈਂਸ ਮੇਰੇ ਕੋਲ ਨਹੀਂ ਹਨ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਵੀ ਉਹਦਾ ਕੀ ਘੇਰਾ, ਪਰ ਇਹ ਖਬਰਾਂ ਆਈਆਂ ਨੇ ਵੀ ਉਹਨਾਂ ਨੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੂੰ ਬੁਲਾ ਕੇ ਜਿਹੜੀ ਉਹ ਗੁਰਮੀਤ ਰਾਮ ਰਹੀਮ ਨੂੰ ਮਾਫ਼ੀ ਦਿੱਤੀ ਗਈ ਸੀ ਅਕਾਲ ਤਖ਼ਤ ਸਾਹਿਬ ਵੱਲੋਂ ਵੀ ਉਹਦਾ ਰਿਕਾਰਡ ਪੇਸ਼ ਕਰਨ ਲਈ ਕਿਹਾ ਵੀ ਉਹ, ਕਿਉਂਕਿ ਉਹ ਵੀ ਉਹਦੇ ਜਾਂਚ ਦੇ ਘੇਰੇ ਵਿੱਚ ਆਉਂਦਾ ਤਾਂ ਕਿ ਉਸ ਸਿਚੁਏਸ਼ਨ ਦੇ ਇੰਪੈਕਟਸ ਨੂੰ ਉਹਦੇ ਜਿਹੜੇ ਫਿਰ ਉਹ ਹੋਏ ਆ ਵੀ ਅਸਰ ਪਏ ਆ ਉਹਨਾਂ ਦੀ ਜਾਂਚ ਕਰਕੇ ਅਤੇ ਫਿਰ ਅੱਗੋਂ ਕੋਈ ਉਹਦਾ ਫੈਸਲਾ ਕੱਢਿਆ ਜਾ ਸਕੇ, ਅਤੇ ਇਹ ਉਹਨਾਂ ਨੇ ਬੁਲਾਇਆ ਹੈਗਾ। ਪਰ ਵਿੱਚੋਂ ਆ ਰਹੀਆਂ ਨੇ ਖਬਰਾਂ ਵੀ ਈਵਨ ਮੀਡੀਆ ਵੀ ਛਪੀਆਂ ਨੇ ਅਕਾਲ ਤਖ਼ਤ ਦੇ ਜਥੇਦਾਰ ਵੱਲੋਂ ਵੀ ਸਾਡੇ ਕੋਲ ਕੋਈ ਰਿਕਾਰਡ ਮੌਜੂਦ ਨਹੀਂ, ਪਤਾ ਨਹੀਂ ਇਹ ਹੁਣ ਐਕਚੁਅਲ ਖਬਰ ਉਹਨਾਂ ਵੱਲੋਂ ਜਾਰੀ ਹੋਈ ਆ ਜਥੇਦਾਰ ਸਾਹਿਬ ਵੱਲੋਂ ਜਾਂ ਨਹੀਂ, ਜਾਨੀ ਇਹ ਵੀ ਮੀਡੀਆ ਵਿੱਚ ਆ ਰਿਹਾ ਹੈਗਾ ਵੀ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ, ਅਸੀਂ ਕੋਈ ਰਿਕਾਰਡ ਪੇਸ਼ ਨਹੀਂ ਕਰਾਂਗੇ ਜਾਨੀ, ਪਰ ਉਹਨਾਂ ਨੇ ਬੁਲਾਇਆ ਇਹ ਖਬਰ ਜਿੱਦਾਂ ਅਸੀਂ ਤਸਦੀਕ ਕਰਦੇ ਹਾਂ ਵੀ ਪ੍ਰੋਫੈਸਰ ਬਡੂੰਗਰ ਨੂੰ ਉਹਨਾਂ ਨੇ ਬੁਲਾਇਆ ਜਾਂ ਆਪਣਾ ਕੇਸ ਪੇਸ਼ ਕਰਨ ਲਈ, ਉਹਨਾਂ ਨੇ ਤਾਂ ਲਿਖਤੀ ਬੁਲਾਇਆ, ਪਰ ਜੇ ਪ੍ਰੋਫੈਸਰ ਸਾਹਿਬ ਵਰਬਲੀ ਕੁਛ ਕਹਿਣਗੇ ਤਾਂ ਉਹ ਵੀ ਮੇਰਾ ਖਿਆਲ ਐਕਸੈਪਟ ਕਰਿਆ ਜਾਊਗਾ, ਉਹ ਡਿਪੈਂਡ ਕਰਦਾ ਵੀ ਕਮਿਸ਼ਨ ਕਿਸ ਤਰ੍ਹਾਂ ਲੈਂਦਾ। ਬਿਲਕੁਲ, ਅਤੇ ਜਦੋਂ ਬੇਅਦਬੀਆਂ ਹੋ ਰਹੀਆਂ ਸੀ ਅਤੇ ਇੱਕ ਜਗ੍ਹਾ 'ਤੇ ਰਾਮ ਦਿਵਾਲੀ ਮੁਸਲਮਾਨਾਂ ਪਿੰਡ ਹੈਗਾ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਉੱਥੋਂ ਦੇ ਜਿਹੜੇ ਦੋਸ਼ੀ ਨੇ ਉਹ ਫੜ ਲਏ ਗਏ ਸੀ ਅਤੇ ਉਹਨਾਂ ਨੂੰ ਅਦਾਲਤ ਨੇ ਪਿਛਲੇ ਦਿਨੀ
ਚਾਹੇ ਉਹ ਬੰਦਾ ਕੋਈ ਵੀ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਅਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਨਤਮਸਤਕ ਹੁੰਦਾ। ਪੰਜਾਬ ਵਿੱਚ ਜਿੰਨੇ ਵੀ ਹੋਰ ਧਾਰਮਿਕ ਫਿਰਕੇ ਨੇ ਉਹ ਗੁਰੂ ਸਾਹਿਬ ਦਾ ਜਿਸ ਤਰ੍ਹਾਂ ਸਤਿਕਾਰ ਨੇ, ਚਾਹੇ ਉਹ ਮੰਨਦੇ ਆ ਚਾਹੇ ਨਹੀਂ ਮੰਨਦੇ, ਪਰ ਘੱਟੋ ਘੱਟ ਸਤਿਕਾਰ ਜ਼ਰੂਰ ਕਰਦੇ ਨੇ। ਇਸ ਲਈ ਜੇ ਗੁਰੂ ਸਾਹਿਬ ਦਾ ਸਤਿਕਾਰ, ਜਿਹੜੇ ਸਾਡੀ ਜਾਗ ਦੀ ਜੋਤ ਨੇ, ਉਸਦੀ ਬੇਅਦਬੀ ਹੋਈ ਹੈ ਅਤੇ ਉਸ ਸੰਦਰਭ 'ਚੋਂ ਅਸੀਂ ਸ਼ਲਾਘਾ ਕਰਾਂਗੇ ਪੁਲਿਸ ਪ੍ਰਸ਼ਾਸਨ ਦੀ ਵੀ ਅਤੇ ਸਾਰੇ ਪ੍ਰਸ਼ਾਸਨ ਦੀ, ਜਿਨ੍ਹਾਂ ਨੇ ਕੇਸ ਨੂੰ ਚੰਗੇ ਢੰਗ ਨਾਲ ਹੈਂਡਲ ਕੀਤਾ ਅਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦਾ ਯਤਨ ਕੀਤਾ ਅਤੇ ਅਦਾਲਤ ਨੇ 7-7 ਸਾਲ ਦੀ ਸਜ਼ਾ ਸੁਣਾਈ ਹੈ। ਅਤੇ ਅਸੀਂ ਸਮਝਦੇ ਹਾਂ ਵੀ ਇਸ ਤਰ੍ਹਾਂ ਦੀ ਥੋੜ੍ਹੀ ਕਰੜੀ ਸਜ਼ਾ ਜੇ ਹੋਵੇ ਤਾਂ ਹੀ ਇਹ ਬੇਅਦਬੀ ਦੀਆਂ ਘਟਨਾਵਾਂ ਰੁਕ ਸਕਦੀਆਂ ਨੇ। ਕੁਛ ਲੋਕ, ਕੁਛ ਸਾਧਾਂ ਸੰਤਾਂ ਦੇ ਜਿਹੜੇ ਅਖੌਤੀ ਸਾਧ ਸੰਤਾਂ ਨੇ, ਉਹਨਾਂ ਦੇ ਧੱਕੇ ਚੜ੍ਹ ਕੇ ਅਤੇ ਅੰਧ ਬਦਬਾਸ਼ੀ ਹੋ ਜਾਂਦੇ ਨੇ ਅਤੇ ਉਹ ਉਹਨਾਂ ਲੋਕਾਂ ਨੂੰ ਹੀ ਰੱਬ ਸਮਝਣ ਲੱਗ ਜਾਂਦੇ ਨੇ ਜਿਨ੍ਹਾਂ ਨੂੰ ਹੁਣ ਪਿਛਲੇ ਦਿਨਾਂ ਦੌਰਾਨ ਸਜ਼ਾ ਹੋਈ ਆ। ਆਪਾਂ ਦੇਖ ਸਕਦੇ ਹਾਂ ਵੀ ਕਿੰਨੇ ਘਨਾਉਣੇ ਜੁਰਮਾਂ 'ਚ ਸਜ਼ਾ ਹੋਈ ਆ। ਉਹਨਾਂ ਦੇ ਅੰਧ ਵਿਸ਼ਵਾਸੀ ਭਗਤਾਂ ਵੱਲੋਂ ਅਸੀਂ ਸਮਝਦੇ ਹਾਂ ਵੀ ਇਸ ਤਰ੍ਹਾਂ ਦੀਆਂ ਜਦੋਂ ਕਾਰਵਾਈਆਂ ਹੁੰਦੀਆਂ ਅਤੇ ਉਸਦੀ ਸਜ਼ਾ ਮਿਲਣੀ ਚਾਹੀਦੀ ਆ। ਗੁਰੂ ਸਾਹਿਬ ਦਾ ਸਤਿਕਾਰ ਆ ਜਿਹੜਾ ਹਮੇਸ਼ਾ ਬਰਕਰਾਰ ਰੱਖਿਆ ਜਾਣਾ ਚਾਹੀਦਾ ਅਤੇ ਅਸੀਂ ਚੰਗਾ ਸਮਝਦੇ ਹਾਂ ਵੀ ਇਹ ਸਜ਼ਾ ਹੋਈ ਹੈ। ਅਸੀਂ ਸਮਝਦੇ ਹਾਂ ਵੀ ਜਿਹੜੇ ਬਾਕੀ ਕੇਸਾਂ ਵਿੱਚ ਵੀ ਜਿਹੜੇ ਬੰਦੇ ਫੜੇ ਗਏ ਆ ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਬੇਅਦਬੀ ਕਰਨ ਦਾ ਯਤਨ ਨਾ ਕਰੇ। ਬਿਲਕੁਲ ਜੀ। ਅਤੇ ਹੁਣ ਆਪਾਂ ਚੱਲਦੇ ਹਾਂ 1984 ਸਿੱਖ ਕਤਲੇਆਮ, ਜੋ ਕਿ ਦਿੱਲੀ ਦੇ ਵਿੱਚ ਅਤੇ ਭਾਰਤ ਦੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਹੋਇਆ, ਜਿੱਥੇ ਕਿ ਲੱਖਾਂ ਹੀ ਸਿੱਖਾਂ ਨੂੰ ਜਿਹੜਾ ਕਿ ਕਤਲ ਕਰ ਦਿੱਤਾ ਗਿਆ। ਉਹਨਾਂ ਦੇ ਇੱਕ ਗਵਾਹ ਅਭਿਸ਼ੇਕ ਵਰਮਾ, ਜਿਨ੍ਹਾਂ ਨੇ ਕਿ ਆਪਣੀ ਹਾਈ ਸਿਕਿਉਰਿਟੀ ਦੀ, ਹੋਰ ਜ਼ਿਆਦਾ ਸਿਕਿਉਰਿਟੀ ਦੀ ਮੰਗ ਕੀਤੀ ਹੈ, ਉਹਨਾਂ ਕੇਸਾਂ ਦੇ ਵਿੱਚ ਇੰਨੇ ਸਾਲ ਹੋ ਗਏ ਤਾਂ ਕੋਈ ਨਤੀਜਾ ਨਹੀਂ ਆਇਆ। ਪਹਿਲਾਂ ਕੋਈ ਸਰਕਾਰਾਂ ਉਹਨਾਂ ਨੂੰ ਬਚਾਉਂਦੀਆਂ ਰਹੀਆਂ, ਹੁਣ ਵਾਲੀਆਂ ਸਰਕਾਰਾਂ ਵੀ ਉਹਨਾਂ ਨੂੰ ਬਚਾਉਂਦੀਆਂ ਰਹੀਆਂ। ਕੀ ਹੈ ਪੂਰਾ ਮਸਲਾ, ਦੱਸੋਗੇ ਜਾਂ? ਹਾਂਜੀ, ਅਭਿਸ਼ੇਕ ਵਰਮਾ ਦਿੱਲੀ ਦੇ ਜਿਹੜਾ ਸਿੱਖ ਕਤਲੇਆਮ 1984 ਦਾ, ਉਹਦੇ ਇੱਕ ਗਵਾਹ ਨੇ। ਉਹਨਾਂ ਨੇ ਕੁਛ ਘਟਨਾਵਾਂ ਨੂੰ ਨੇੜਿਓਂ ਦੇਖਿਆ ਅਤੇ ਕਈ ਕੇਸਾਂ ਵਿੱਚ ਉਹਨਾਂ ਦੀਆਂ ਗਵਾਹੀਆਂ ਜਿਸ ਤਰ੍ਹਾਂ ਦਰਜ ਨੇ ਐਜ਼ ਏ ਗਵਾਹ ਦੇ ਤੌਰ 'ਤੇ, ਅਤੇ ਉਹਨਾਂ ਨੇ ਆਪਣੀ ਜਾਨ ਨੂੰ ਖਤਰਾ ਮਹਿਸੂਸ ਕਰਦਿਆਂ ਦਿੱਲੀ ਹਾਈ ਕੋਰਟ ਵਿੱਚ ਰਿੱਟ ਪਾਈ ਸੀ ਵੀ ਮੈਨੂੰ ਧਮਕੀਆਂ ਵਗੈਰਾ ਮਿਲਦੀਆਂ ਵੀ ਮੈਂ ਗਵਾਹੀ ਨਾ ਦੇਵਾਂ। ਜਿਸ ਤਰ੍ਹਾਂ ਹੁਣ ਤੱਕ ਹੁੰਦਾ ਆ ਰਿਹਾ ਵੀ ਜਿੰਨੇ ਵੀ ਗਵਾਹ ਸੀ ਉਹ ਦੋਸ਼ੀਆਂ ਵੱਲੋਂ ਜਾਂ ਉਹਨਾਂ ਨਾਲ ਹੋਰ ਜੁੜੇ ਹੋਏ ਲੋਕਾਂ ਵੱਲੋਂ ਮੁਕਰਾ ਲਏ ਗਏ ਨੇ ਜਾਂ ਉਹਨਾਂ ਨੂੰ ਰਿਸ਼ਵਤ ਦਿੱਤੀ ਗਈ ਜਾਂ ਉਹਨਾਂ ਨੂੰ ਡਰਾ ਧਮਕਾ ਲਿਆ ਗਿਆ ਜਾਂ ਇੱਕ ਦੋ ਨੂੰ ਹੋਰ ਕੇਸਾਂ ਵਿੱਚ ਉਲਝਾ ਕੇ ਜੇਲ੍ਹ ਵਿੱਚ ਵੀ ਬੰਦ ਕੀਤਾ ਗਿਆ। ਬੜੀ ਜਿੱਦਾਂ ਵੱਡਾ ਪ੍ਰੋਜੈਕਟ ਆ ਜਿਹੜਾ ਚੱਲਿਆ ਲਗਾਤਾਰ ਦੋਸ਼ੀਆਂ ਨੂੰ ਬਚਾਉਣ ਦਾ, ਅਤੇ ਉਹਦੇ 'ਚ ਅਭਿਸ਼ੇਕ ਵਰਮਾ ਨੇ ਰਿੱਟ ਪਾਈ ਸੀ ਵੀ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਹਾਈ ਕੋਰਟ ਨੇ ਇੱਕਦਮ ਆਦੇਸ਼ ਦਿੱਤੇ ਨੇ ਵੀ ਕਿਉਂਕਿ ਇਹ ਇੱਕ ਸੈਂਸਿਟਿਵ ਕੇਸ ਵਿੱਚ ਗਵਾਹ ਹੈ ਇਸ ਲਈ ਇਸ ਨੂੰ ਹਾਈ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਇਹ ਆਜ਼ਾਦੀ ਨਾਲ ਜਿਹੜੀ ਆਪਣੀ ਗਵਾਹੀ ਆ ਉਹ ਦੇ ਸਕੇ। ਬਾਕੀ ਦੇਖੋ ਉਹ ਗਵਾਹੀ ਦੇਣ ਵਾਲੇ ਦਿਨਾਂ ਤੱਕ ਸਹੀ ਸਲਾਮਤ ਰਹਿੰਦਾ ਜਾਂ ਨਹੀਂ ਰਹਿੰਦਾ, ਇਹ ਹਲੇ ਦੇਖਣ ਵਾਲੀ ਗੱਲ ਹੋ ਗਈ ਬਈ ਉਹ ਗਵਾਹੀ ਐਗਜੈਕਟਲੀ ਦੇ ਪਾਉਂਦਾ ਕਿ ਨਹੀਂ ਪਾਉਂਦਾ। ਨਹੀਂ ਤਾਂ ਬਹੁਤ ਸਾਰੇ ਗਵਾਹਾਂ ਦੇ ਉਹਨਾਂ ਨੇ ਹਲਫੀਆ ਬਿਆਨ ਲੈ ਕੇ ਅਤੇ ਸਾਈਨ ਕਰਵਾ ਲਏ ਨੇ ਅਤੇ ਉਹ ਹਲਫੀਆ ਬਿਆਨ ਹੀ ਫਿਰ ਅਦਾਲਤ ਵਿੱਚ ਪੇਸ਼ ਕਰਕੇ ਜਿਸ ਤਰ੍ਹਾਂ ਜਿਹੜੇ ਦੋਸ਼ੀ ਆ ਉਹ ਲਗਾਤਾਰ ਬਰੀ ਹੁੰਦੇ ਜਾ ਰਹੇ ਨੇ। ਬਿਲਕੁਲ। ਅਤੇ ਹੁਣ ਆਪਾਂ ਚੱਲਦੇ ਹਾਂ ਕਿ ਵਰਲਡ ਸਿੱਖ ਪਾਰਲੀਮੈਂਟ, ਜਿਸ ਨੂੰ ਲੈ ਕੇ ਪਿੱਛੇ ਜੇ ਇੱਕ UK ਦੇ ਵਿੱਚ ਮੀਟਿੰਗ ਵੀ ਹੋਈ ਸੀ, ਉਸ ਦੇ ਵਿੱਚ ਕਾਫੀ ਸਾਰੀਆਂ ਅਨਾਊਂਸਮੈਂਟਸ ਹੋਈਆਂ ਸੀ ਅਤੇ ਸਰਬੱਤ ਖਾਲਸਾ 2015 ਜਦੋਂ ਹੋਇਆ, ਸਰਬੱਤ ਖਾਲਸਾ ਜਥੇਦਾਰਾਂ ਨੇ ਵੀ ਉਸ ਦੇ ਵਿਸ਼ੇ 'ਤੇ ਕੁਛ ਬਿਆਨ ਦਿੱਤੇ ਨੇ। ਤੁਸੀਂ ਇਸ ਵਰਲਡ ਸਿੱਖ ਪਾਰਲੀਮੈਂਟ ਦੇ ਸੰਦਰਭ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਹੋ? ਹਾਂਜੀ, ਪਿਛਲੇ ਦਿਨੀ ਕਿਉਂਕਿ ਇਸਦਾ ਐਲਾਨ ਹੋਇਆ ਇੱਥੋਂ ਇੰਗਲੈਂਡ ਵਿੱਚ ਹੀ ਐਲਾਨ ਹੋਇਆ ਜੀ, ਅਤੇ ਹੁਣ ਜਿਹੜੇ ਬਾਬਾ ਬਲਜੀਤ ਸਿੰਘ ਨੇ ਜਿਹੜੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ 'ਤੇ ਸਰਬੱਤ ਖਾਲਸਾ ਵੱਲੋਂ ਜਿਹੜੇ ਜਥੇਦਾਰ ਥਾਪੇ ਗਏ ਸੀ ਜੀ, ਉਹਨਾਂ ਵੱਲੋਂ ਨਾਮਜ਼ਦ ਹੋਏ ਨੇ। ਉਹਨਾਂ ਦਾ ਬਿਆਨ ਆਇਆ ਵੀ ਸਾਰੀਆਂ ਨਾਮਜ਼ਦਗੀਆਂ ਜਿਸ ਤਰ੍ਹਾਂ ਜਥੇਦਾਰ ਸਾਹਿਬਾਂ ਨੂੰ ਭੇਜੋ ਵੀ ਸਾਨੂੰ ਭੇਜਿਆ ਜਾਣ ਕਿਉਂਕਿ ਇਹ ਸਰਬੱਤ ਖਾਲਸਾ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ। ਔਰ ਉਹਨਾਂ ਨੇ ਮੇਰਾ ਖਿਆਲ ਮਤਾ ਵੀ ਸ਼ਾਇਦ ਮਤਾ ਨੰਬਰ 11 ਸੀ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਵਰਲਡ ਸਿੱਖ ਪਾਰਲੀਮੈਂਟ ਜਿਹੜੀ ਬਣਾਈ ਜਾਊ ਜਿਹੜੀ ਉਸ ਤੋਂ ਜਿਹੜੀ ਉਸ ਵੇਲੇ ਸੀਗਾ ਇਹ ਸਿਚੁਏਸ਼ਨ ਇਹ ਸੀਗਾ ਵੀ ਸਾਰੇ ਪੰਥ ਦੀ ਇੱਕ ਸਾਂਝੀ ਜਥੇਬੰਦੀ ਬਣਾਈ ਜਾਵੇ ਜੀ ਗਲੋਬਲੀ ਤਾਂ ਕਿ ਸਿੱਖਾਂ ਦਾ ਕੇਸ ਆ ਜਿਹੜਾ ਇਮਾਨਦਾਰੀ ਨਾਲ ਪੇਸ਼ ਹੋ ਸਕੇ ਵੀ ਕਿਤੇ ਨਾ ਕਿਤੇ ਉਹਦੇ 'ਚੋਂ ਇਕੱਲਾ ਇਹ ਨਹੀਂ ਸੀਗਾ ਵੀ ਜਿਹੜੀਆਂ ਖਾੜਕੂ ਲਹਿਰ ਨਾਲ ਸੰਬੰਧਿਤ ਧਿਰਾਂ ਨੇ ਉਹੀ ਸ਼ਾਮਲ ਹੋਣ ਜੀ, ਉਹਦੇ 'ਚੋਂ ਸੀਗਾ ਵੀ ਸਾਰੀਆਂ ਜਥੇਬੰਦੀਆਂ ਦੇ ਮਤਲਬ ਕਿ ਸਮੁੱਚੇ ਸਿੱਖ ਸੰਸਥਾਵਾਂ ਦੇ ਸਾਰੀਆਂ ਜਿਹੜੀਆਂ ਪੰਥਕ ਜਜ਼ਬੇ ਨੂੰ ਪ੍ਰਣਾਈਆਂ ਹੋਈਆਂ ਧਿਰਾਂ ਨੇ ਵੀ ਉਹਨਾਂ ਦੇ ਜਿਸ ਤਰ੍ਹਾਂ ਬੰਦੇ ਸ਼ਾਮਲ ਹੋਣ। ਇਸ ਸੰਦਰਭ ਵਿੱਚ ਪਿਛਲੇ ਦਿਨੀ ਸਰਦਾਰ ਹਰਪਾਲ ਸਿੰਘ ਚੀਮਾ ਦੀ, ਸਿਮਰਨਜੀਤ ਸਿੰਘ ਮਾਨ ਉਹਨਾਂ ਨਾਲ ਵੀ ਮੀਟਿੰਗ ਹੋਈ ਦੱਸੀ ਜਾਂਦੀ ਹੈ ਅਤੇ ਪਰ ਉਹ ਅਸੀਂ ਸਾਨੂੰ ਪਤਾ ਲੱਗਿਆ ਵੀ ਉਹ ਕਿਸੇ ਸਿੱਟੇ 'ਤੇ ਨਹੀਂ ਪਹੁੰਚੀ। ਮਾਨ ਸਾਹਿਬ ਨੇ ਵੀ ਪ੍ਰੋਫੈਸਰ ਚੀਮਾ ਸਰਦਾਰ ਹਰਪਾਲ ਸਿੰਘ ਚੀਮਾ ਨੂੰ ਇਹੀ ਕਿਹਾ ਵੀ ਇੱਕ ਤਾਂ ਉਹ ਮਤਲਬ ਕਿ ਸਰਬੱਤ ਖਾਲਸਾ ਦੇ ਘੇਰੇ 'ਚ ਆਉਂਦੀ ਹੈ ਜੀ, ਵੀ ਸਰਬੱਤ ਖਾਲਸਾ ਵੱਲੋਂ ਹੀ ਉਹ ਨਿਯੁਕਤ ਕੀਤੇ ਜਾਣੇ ਚਾਹੀਦੇ ਨੇ ਜਿਹੜੇ ਮੈਂਬਰ ਨੇ। ਅਤੇ ਦੂਸਰਾ ਉਹਨਾਂ ਨੇ ਕਿਹਾ ਵੀ ਮਤਲਬ ਕਿ ਇੱਕ ਤਾਂ ਉਹਨਾਂ ਨੇ ਹਰਪਾਲ ਸਿੰਘ ਚੀਮਾ ਨੂੰ ਇਹ ਕਿਹਾ ਵੀ ਉਹਨੂੰ ਇੱਕਦਮ ਭੰਗ ਕੀਤਾ ਜਾਵੇ ਅਤੇ ਦੂਜਾ ਮਤਲਬ ਕਿ ਮਾਨ ਸਾਹਿਬ ਨੇ ਇਹ ਵੀ ਕਿਹਾ ਵੀ ਲੀਡਰ ਮੈਨੂੰ ਮੰਨਿਆ ਜਾਵੇ ਵੀ ਮੈਂ ਲੀਡਰ ਦੇ ਤੌਰ 'ਤੇ ਉਸ ਸੰਸਥਾ ਨੂੰ ਜਿਸ ਤਰ੍ਹਾਂ ਚਲਾਊਂਗਾ ਵੀ ਮੇਰੀ ਲੀਡਰਸ਼ਿਪ ਥੱਲੇ ਉਹ ਬਣਾਈ ਜਾਵੇ। ਹੁਣ ਬਾਬਾ ਬਲਜੀਤ ਸਿੰਘ ਦੀ ਅਗਵਾਈ, ਬਾਬਾ ਬਲਜੀਤ ਸਿੰਘ ਦਾ ਬਿਆਨ ਆਇਆ ਵੀ ਸਾਨੂੰ
ਵੀ ਕੋਈ ਕਿਸੇ ਕੋਈ ਇਕੱਲੀ ਕਹਿ ਰਹੀ ਆ ਇਮਾਨਦਾਰ ਸਮਝ ਨਾ ਹੋਣ ਕਰਕੇ ਜਾਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਸੱਚੀਆਂ ਸੁੱਚੀਆਂ ਜਿਹੜੇ ਯਤਨ ਹੁੰਦੇ ਨੇ ਜਾਂ ਕੁਛ ਚੰਗਾ ਜਾਂ ਸੁੱਚਾ ਯਤਨ ਕੀਤਾ ਜਾਂਦਾ ਕਿਸੇ ਵੱਡੀ ਸੰਸਥਾ ਦੇ ਲਈ, ਉਹ ਯਤਨ ਫਿਰ ਇਸ ਤਰ੍ਹਾਂ ਜਿਹੜੀ ਆਪਸੀ ਹਉਮੈ ਅਤੇ ਰਾਜਨੀਤਿਕ ਟਕਰਾਅ ਹੈ ਉਹਦੀ ਭੇਟ ਚੜ੍ਹ ਕੇ ਅਤੇ ਉਹ ਅਸੀਂ ਸਮਝਦੇ ਹਾਂ ਵੀ ਅਸਫਲ ਹੋ ਜਾਂਦਾ ਹੈ। ਲਗਾਤਾਰ ਇੱਕ ਦਰਦਨਾਕ ਕਹਾਣੀ ਆ ਸਿੱਖ ਰਾਜਨੀਤੀ ਦੀ, ਉਹਦੇ 'ਚੋਂ ਅਸੀਂ ਫਿਰ ਇਹ ਵਾਰ ਵਾਰ ਕਹਿੰਦੇ ਆ ਰਹੇ ਹਾਂ ਲਗਾਤਾਰ ਜੀ ਵੀ ਧਾਰਮਿਕ ਤੌਰ 'ਤੇ ਅਸੀਂ ਕਮਜ਼ੋਰ ਹੋਏ ਹਾਂ, ਸਾਡੇ 'ਚ ਗੁਰਬਾਣੀ ਦਾ ਆਸ਼ਾ ਅਤੇ ਗੁਰਬਾਣੀ ਦਾ ਜਿਹੜੇ ਸਿਧਾਂਤ ਆ ਉਹ ਕਮਜ਼ੋਰ ਪੈ ਰਹੇ ਨੇ, ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਲਾਮਤਾਂ ਇਸ ਤਰ੍ਹਾਂ ਦੀਆਂ ਵਿਪਰਣਕੀਆਂ ਰੀਤਾਂ ਜਿਹੜੀਆਂ ਉਹ ਸਾਡੇ ਅੰਦਰ ਘਾਰ ਕਰ ਰਹੀਆਂ ਨੇ। ਇਸੇ ਕਰਕੇ ਸਾਡੀ ਲੀਡਰਸ਼ਿਪ 'ਚੋਂ ਸਹਿਜ ਖਤਮ ਹੋ ਰਿਹਾ, ਹਉਮੈ ਵੱਧ ਰਹੀ ਹੈ, ਨਫ਼ਰਤ ਅਤੇ ਈਰਖਾ ਜਿਹੜੀ ਉਹ ਲਗਾਤਾਰ ਜਿਹੜੀ 25-30 ਸਾਲਾਂ ਤੋਂ ਲਗਾਤਾਰ ਪਣਪ ਰਹੀ ਹੈ, ਉਹ ਸਿੱਖ ਖਾੜਕੂ ਸਿੱਖ ਲਹਿਰ ਦੀਆਂ ਜਿਹੜੀਆਂ ਨਫ਼ਰਤਾਂ ਨੇ ਉਹ ਲਗਾਤਾਰ ਜਿਹੜੀਆਂ ਇੱਕ ਦੂਜੇ ਨਾਲ ਕਿੜਾਂ ਕੱਢਣ ਦਾ ਜਾਂ ਕੁਛ ਹੋਰ ਆ ਉਹ ਲਗਾਤਾਰ ਚੱਲ ਰਿਹਾ, ਵੀ ਇਹ ਨਹੀਂ ਹੋਣਾ ਚਾਹੀਦਾ। ਇੰਨੇ ਸਾਲਾਂ ਬਾਅਦ ਤੁਹਾਨੂੰ ਮਚਿਓਰ ਹੋ ਜਾਣਾ ਚਾਹੀਦਾ ਸੀਗਾ, ਇੱਕ ਵੱਡੀ ਪੱਧਰ 'ਤੇ ਇੱਕ ਸਟੇਟਸਮੈਨ ਦੇ ਤੌਰ 'ਤੇ ਔਰ ਇਮਾਨਦਾਰ ਲੀਡਰ ਦੇ ਤੌਰ 'ਤੇ ਕੁਛ ਧਿਰਾਂ ਨੂੰ ਸਾਹਮਣੇ ਆਉਣਾ ਚਾਹੀਦਾ ਸੀ, ਜੋ ਨਹੀਂ ਹੋ ਸਕਿਆ। ਅਸੀਂ ਸਮਝਦੇ ਹਾਂ ਇਹ ਪੰਥ ਦੀ ਬਦਕਿਸਮਤੀ ਹੈ। ਬਿਲਕੁਲ ਜੀ, ਅਤੇ ਅਸੀਂ ਇਹੀ ਉਮੀਦ ਕਰਾਂਗੇ ਕਿ ਜਿਹੜਾ ਸਾਰੀਆਂ ਧਿਰਾਂ ਨੇ ਉਹ ਇਕੱਠੀਆਂ ਹੋ ਕੇ ਕੋਈ ਨਾ ਕੋਈ ਇਹੋ ਜਿਹਾ ਫੈਸਲਾ ਲੈ, ਹਾਂ ਵੀ ਇਮਾਨਦਾਰ ਫੇਸ ਆ ਜਿਹੜਾ ਵਾਲੀ ਜਨਰੇਸ਼ਨ ਨੂੰ ਕੁਛ ਪਰੋਸ ਕੇ ਦੇਣੀਆਂ, ਕੁਛ ਪਲੈਟਫਾਰਮ ਇਸ ਤਰੀਕੇ ਨਾਲ ਤਿਆਰ ਕਰਕੇ ਦੇਣ ਕਿ ਉਹਨਾਂ ਲੀਹਾਂ 'ਤੇ ਚੱਲ ਸਕੇ। ਜੇ ਇਸੇ ਤਰੀਕੇ ਦਾ ਹੀ ਪਲੈਟਫਾਰਮ ਆਉਣ ਵਾਲੀ ਜਨਰੇਸ਼ਨ ਨੂੰ ਜਾਂ ਯੰਗ ਜਨਰੇਸ਼ਨ ਨੂੰ ਅੱਗੇ ਦਿੱਤਾ ਤਾਂ ਫਿਰ ਆਉਣ ਵਾਲਾ ਸਮਾਂ ਜਿਹੜਾ ਕੋਈ ਇੰਨਾ ਜ਼ਿਆਦਾ ਚੰਗਾ ਨਹੀਂ ਹੋਵੇਗਾ। ਹਾਂਜੀ ਹਾਂਜੀ, ਵੀ ਉਹਦੇ 'ਚੋਂ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ। ਜਿਹੜੀ ਲੀਡਰਸ਼ਿਪ ਆ ਉਹਦੀ ਵਿਜ਼ਨ ਹੋਣੀ ਚਾਹੀਦੀ ਆ, ਉਹਨੂੰ ਕੇਸ ਦੀ ਸਮਝ ਹੋਣੀ ਚਾਹੀਦੀ ਆ, ਉਹਦੇ ਨਾਲ ਉਹਦੇ ਇੰਟਲੈਕਚੁਅਲਸ ਨਾਲ ਅਤੇ ਉਹ ਜਾਂ ਖਾਸ ਤੌਰ 'ਤੇ ਇੰਟਲੈਕਚੁਅਲੀ ਕੋਈ ਕੰਮ ਨਹੀਂ ਹੋਇਆ। ਅਸੀਂ ਇਹ ਸਮਝਦੇ ਹਾਂ ਵੀ ਪਿਛਲੇ 30 ਸਾਲਾਂ 'ਚ ਜੋ ਜਿੰਨਾ ਕੁਛ ਹੋਇਆ ਦਰਦਨਾਕ ਹਾਲਾਤ, ਉਹਦੇ 'ਤੇ ਕੋਈ ਐਕੇਡੈਮਿਕ ਅਤੇ ਇੰਟਲੈਕਚੁਅਲ ਕੰਮ ਨਹੀਂ ਹੋਇਆ, ਜੋ ਕਿ ਲੀਡਰਸ਼ਿਪ ਦੀ ਜ਼ਿੰਮੇਵਾਰੀ ਸੀ ਉਹ ਇੰਟਲੈਕਚੁਅਲਸ ਨੂੰ ਲੈ ਕੇ ਅਤੇ ਉਸ ਵੱਡੀ ਪੱਧਰ 'ਤੇ ਰਿਸਰਚ ਦੇ ਪ੍ਰੋਜੈਕਟ ਚੱਲਦੇ ਬਹੁਤ ਸਾਰੀਆਂ ਜਿਸ ਤਰ੍ਹਾਂ ਥਾਵਾਂ 'ਤੇ, ਚਾਹੇ ਹਿਊਮਨ ਰਾਈਟਸ ਦੀ ਸੀ ਚਾਹੇ ਪੋਲੀਟੀਕਲ ਨਿਸ਼ਾਨੇ ਦੀ ਸੀ, ਉਹਨੂੰ ਜਿਸ ਤਰ੍ਹਾਂ ਅਕੈਡਮਿਕਲੀ ਜਾਂ ਡਿਪਲੋਮੈਟਿਕਲੀ ਤੁਸੀਂ ਉਹ ਕੋਈ ਕੇਸ ਨਹੀਂ ਪੇਸ਼ ਕਰ ਸਕੇ, ਆਪਣੇ ਕੇਸ ਨੂੰ ਜਸਟੀਫਾਈ ਨਹੀਂ ਕਰ ਸਕੇ। ਇਹ ਵੱਡੀ ਕਮਜ਼ੋਰੀ ਹੈ, ਇਹ ਵਿਜ਼ਨ ਵਾਲੀ ਲੀਡਰਸ਼ਿਪ ਹੀ ਕਰ ਸਕਦੀ ਹੈ। ਜੇ ਲੀਡਰਸ਼ਿਪ ਕੋਲ ਵਿਜ਼ਨ ਨਾ ਹੋਵੇ ਅਸੀਂ ਸਮਝਦੇ ਹਾਂ ਫਿਰ ਇਸ ਤਰ੍ਹਾਂ ਦੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ, ਉਹਦੇ 'ਚੋਂ ਫਿਰ ਰੌਲਾ ਗੋਲਾ ਜ਼ਿਆਦਾ ਹੁੰਦਾ, ਵਿਜ਼ਨਰੀ ਜਿਹੜਾ ਹੈਗਾ ਜਿਹੜਾ ਇੰਪੈਕਟ ਆ ਉਹ ਘੱਟ ਨਿਕਲਦਾ। ਅਸੀਂ ਸਮਝਦੇ ਹਾਂ ਵੀ ਹੁਣ ਵੀ ਲੀਡਰਸ਼ਿਪ ਨੂੰ ਵਿਜ਼ਨ ਨੂੰ ਲੈ ਕੇ ਇੱਕ ਤਾਂ ਆਪ ਕਲੈਰਿਟੀ ਚਾਹੀਦੀ ਉਹਨਾਂ ਦੇ ਮਨਾਂ ਵਿੱਚ, ਅਤੇ ਦੂਜਾ ਜਦੋਂ ਤੱਕ ਅਕੈਡਮਿਕ ਵਰਕ ਨਹੀਂ ਹੁੰਦਾ, ਰਿਸਰਚ ਦੇ ਪ੍ਰੋਜੈਕਟ ਲਗਾਤਾਰ ਸਾਹਮਣੇ ਨਹੀਂ ਆਉਂਦੇ, ਹਜ਼ਾਰਾਂ ਕਿਤਾਬਾਂ ਹੁਣ ਤੱਕ ਸਾਹਮਣੇ ਆਉਣੀਆਂ ਚਾਹੀਦੀਆਂ ਸੀ, ਉਹ ਕੁਛ ਵੀ ਨਹੀਂ ਆ ਰਿਹਾ। ਤੁਸੀਂ ਆਪਣਾ ਨਿਸ਼ਾਨਾ ਡਿਪਲੋਮੈਟਿਕਲੀ ਜਾਂ ਅਕੈਡਮਿਕਲੀ ਜੇ ਜਸਟੀਫਾਈ ਨਹੀਂ ਕਰਦੇ ਫਿਰ ਤੁਹਾਨੂੰ ਪੋਲੀਟੀਕਲੀ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਉਹ ਇਸ ਤਰ੍ਹਾਂ ਦਾ ਜਿੱਦਾਂ ਰੌਲਾ ਗੋਲਾ ਹੈ ਉਹ ਚੱਲਦਾ ਰਹੇ। ਬਿਲਕੁਲ, ਅਤੇ ਜਿਹੜੀ ਅਜੋਕੇ ਹਾਲਾਤ ਕੁਛ ਇਸ ਤਰੀਕੇ ਦੇ ਨੇ ਵੀ ਨੇ ਕਿ ਆਪਾਂ ਜੇ ਕਹੀਏ ਕਿ ਹਰੇਕ ਬੰਦੇ ਦੀ, ਹਰੇਕ ਜਿਹੜਾ ਵੀ ਸਿੱਖ ਲਹਿਰ ਦੇ ਵਿੱਚ ਸ਼ਾਮਿਲ ਹੈ ਉਸ ਦੀ ਕੋਈ ਨਾ ਕੋਈ ਜਿਹੜੀ ਡੈਡੀਕੇਸ਼ਨ ਹੈ ਕੌਮ ਨੂੰ ਲੈ ਕੇ ਹੈ, ਪਰ ਹਰੇਕ ਬੰਦਾ ਇਹੋ ਹੀ ਚਾਹੁੰਦਾ ਜੋ ਕੁਛ ਹੋਵੇ ਮੇਰੇ ਬੈਨਰ ਥੱਲੇ ਹੋਵੇ, ਮੇਰੀ ਜਥੇਬੰਦੀ ਦੇ ਬੈਨਰ ਦੇ ਥੱਲੇ ਹੋਵੇ, ਅਤੇ ਜੇ ਕੱਲ੍ਹ ਨੂੰ ਖਾਲਿਸਤਾਨ ਬਣੇ ਜਾਂ ਕੁਛ ਇਸ ਤਰੀਕੇ ਦੇ ਨਾਲ ਜੋ ਵੀ ਸਰਗਰਮੀਆਂ ਹੋਣ, ਜਥੇਬੰਦੀਆਂ ਹੋਣ, ਉਹ ਸਾਰੀਆਂ ਮੇਰੇ ਕੰਟਰੋਲ ਦੇ ਵਿੱਚ ਹੀ ਹੋਣ, ਅਤੇ ਇਹ ਜਦੋਂ ਹਰੇਕ ਬੰਦਾ ਚਾਹੁੰਦਾ ਹੈ ਤਾਂ ਫਿਰ ਆਪਣੇ ਕੋਲ ਲੀਡਰ ਤਾਂ ਬਹੁਤ ਸਾਰੇ ਹੋ ਜਾਂਦੇ ਨੇ, ਪਰ ਲੀਡਰਾਂ ਦੇ ਥੱਲੇ ਕੰਮ ਕਰਨ ਲਈ ਜਿਹੜੇ ਲੀਡਰਾਂ ਨੇ ਅਗਵਾਈ ਦੇਣੀ ਆ, ਜਿਹੜੀ ਉਹਨਾਂ ਅੱਗੇ ਫੌਜ ਹੋਣੀ ਆ, ਉਸ ਚੀਜ਼ ਦੀ ਜਿਹੜੀ ਕਮੀ ਹੈ ਉਹ ਹੁੰਦੀ ਹੈ। ਅਤੇ ਜੇ ਆਪਾਂ ਕਹੀਏ ਕਿ ਜਰਨੈਲ ਸਿੰਘ ਹੋਣਾਂ ਤੋਂ ਬਾਅਦ ਕੋਈ ਇਸ ਤਰੀਕੇ ਦਾ ਜਿਹੜਾ ਲੀਡਰ ਹੈ ਸਿੱਖ ਕੌਮ ਦੇ ਲਈ ਉੱਭਰ ਕੇ ਨਹੀਂ ਆਇਆ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਸੰਦਰਭ ਦੇ ਵਿੱਚ ਚੱਲਦਾ ਹੈ। ਅਤੇ ਹੁਣ ਆਪਾਂ ਚੱਲਦੇ ਹਾਂ ਇੰਟਰਨੈਸ਼ਨਲੀ। ਕੁਰਦਿਸਤਾਨ ਦੇ ਵਿੱਚ ਜਿਹੜਾ ਕਿ ਰੈਫਰੈਂਡਮ ਹੋਇਆ ਹੈਗਾ ਉਸ ਦੇ ਵਿੱਚ 92% ਲੋਕਾਂ ਨੇ ਕਿਹਾ ਕਿ ਅਸੀਂ ਜਿਹੜਾ ਕੁਰਦਿਸਤਾਨ ਆਪਣਾ ਵੱਖਰਾ ਮੁਲਕ ਇਰਾਕ ਨਾਲੋਂ ਚਾਹੁੰਦੇ ਹਾਂ। ਤਕਰੀਬਨ ਜਿਹੜੀ 76% ਉੱਥੇ ਵੋਟਿੰਗ ਹੋਈ ਹੈ, ਕਿਸ ਤਰੀਕੇ ਨਾਲ ਤੁਸੀਂ ਇਸ ਨੂੰ ਲੈਂਦੇ ਹੋ? ਹਾਂਜੀ, ਪਿਛਲੇ ਦਿਨੀਂ ਕੁਰਦਾਂ ਨੇ ਉਹ ਬਹੁਤ ਦੇਰ ਤੋਂ ਆਜ਼ਾਦੀ ਲਈ ਮੰਗ ਕਰ ਰਹੇ ਨੇ ਜੀ, ਅਤੇ ਆਜ਼ਾਦੀ ਲਈ ਮਤਲਬ ਕਿ ਉਹਨਾਂ ਦੇ ਯਤਨ ਆ ਜਿਹੜੇ ਉਹ ਮਿਲੀਟੈਰੀ ਲਈ ਵੀ, ਉਹਨਾਂ ਦੀ ਆਪਣੀ ਇੱਕ ਪੂਰੀ ਤਰ੍ਹਾਂ ਫੌਜ ਆ, ਉੱਦਾਂ ਦਾ ਸੈਮੀ ਆਟੋਨਮਸ ਏਰੀਆ ਦੇ ਤੌਰ 'ਤੇ ਮੰਨਿਆ ਜਾਂਦਾ ਹਾਂਜੀ, ਆਪਣੀ ਉਹਨਾਂ ਦੀ ਇੱਕ ਵੱਡੀ ਫੌਜ ਆ ਜਿਹੜੀ ਅੱਜ ਕੱਲ੍ਹ ਅਮੈਰੀਕਾ ਨਾਲ ਰਲ ਕੇ ਅਤੇ ISIS ਦੇ ਖਿਲਾਫ ਜੰਗ ਲੜ ਰਹੀ ਹੈ ਜੀ, ਅਤੇ ਬਹੁਤ ਸਾਰੇ ਇਲਾਕੇ ਉਹ ਈਵਨ ਟਰਕੀ ਵਿੱਚ ਵੀ ਉਹਨਾਂ ਦੇ ਬੇਸਿਸ ਨੇ, ਤੁਰਕ ਵਿੱਚ ਵੀ ਬਹੁਤ ਸਾਰੇ ਲੋਕ ਰਹਿੰਦੇ ਨੇ ਜੀ, ਅਤੇ ਪਿਛਲੇ ਦਿਨੀਂ ਉਹਨਾਂ ਨੇ ਇਰਾਕ ਤੋਂ ਸੰਪੂਰਨ ਆਜ਼ਾਦੀ ਦੀ ਜਿਸ ਤਰ੍ਹਾਂ ਮੰਗ ਆ ਜਿਹੜੀ ਉਹ ਕੀਤੀ ਆ, ਅਤੇ ਉਹਦੇ 'ਚ ਜਿਹੜਾ ਰੈਫਰੈਂਡਮ ਹੋਇਆ ਉਹਦੇ 'ਚ 92% ਲੋਕਾਂ ਨੇ ਆਜ਼ਾਦ ਹੋਣ ਦੀ ਜਿੱਦਾਂ ਗੱਲ ਕੀਤੀ ਆ। ਅਮੈਰੀਕਾ ਉਹਨਾਂ ਦੀ ਹਮਾਇਤ ਕਰ ਰਿਹਾ ਲਗਾਤਾਰ, ਅਮੈਰੀਕਾ ਨੇ ਪੂਰੇ ਦ੍ਰਿੜਤਾ ਨਾਲ ਕਿਹਾ ਵੀ ਉਹਨਾਂ ਨੂੰ ਆਜ਼ਾਦੀ ਮਿਲਣੀ ਚਾਹੀਦੀ, ਕਿਉਂਕਿ ਉਹ ਲਗਾਤਾਰ ਅਮੈਰੀਕਾ ਨਾਲ ਰਲ ਕੇ ਅਤੇ ਮਿਲੀਟੈਰੀਲੀ ਉੱਥੇ ਕਾਰਵਾਈਆਂ ਕਰ ਰਹੇ ਨੇ। ਦੂਜੇ ਪਾਸੇ ਇਰਾਨ, ਇਰਾਕ ਅਤੇ ਤੁਰਕੀ ਉਹਨਾਂ ਨੇ ਇੱਕ ਅਲਾਇੰਸ ਬਣਾ ਕੇ ਇਸ ਕਿਸਮ ਦੀ ਕਿਸੇ ਵੀ ਸੰਭਾਵਨਾ ਨੂੰ ਖਤਮ ਕਰ ਦੇਣ ਦੇ ਯਤਨ ਸ਼ੁਰੂ ਕਰ ਦਿੱਤੇ ਨੇ। ਇਰਾਕ ਸਰਕਾਰ ਵੱਲੋਂ ਕਿਸੇ ਨਾ ਕਿਸੇ ਸਮਝੌਤੇ ਦੀਆਂ ਜਿਸ
ਚੈਨਲ 'ਤੇ ਉਹਨੇ ਆਖਿਆ ਹੈਗਾ ਵੀ ਅਸੀਂ ਕੋਈ ਪਹਿਲੀ ਕੌਮ ਨਹੀਂ ਹੈਗੇ ਜਿਹੜੀ ਆਜ਼ਾਦੀ ਮੰਗ ਰਹੀ ਆ ਅਤੇ ਨਾ ਹੀ ਅਸੀਂ ਆਖਰੀ ਕੌਮ ਹੋਵਾਂਗੇ ਜਿਹੜੀ ਆਜ਼ਾਦੀ ਲਈ ਜਿਸ ਤਰ੍ਹਾਂ ਸੰਘਰਸ਼ ਕਰ ਰਹੀ ਹੈ ਵੀ ਇਹ ਤਾਂ ਇੱਕ ਪ੍ਰੋਸੈਸ ਆ ਲਗਾਤਾਰ ਦੁਨੀਆ ਵਿੱਚ ਕੌਮਾਂ ਨੇ ਆਪਣੀ ਆਜ਼ਾਦੀ ਦਾ ਜਜ਼ਬਾ ਰੱਖਿਆ ਅਤੇ ਉਹਨੂੰ ਹਾਸਿਲ ਕੀਤਾ ਹੋਇਆ ਵੀ ਇਹ ਸਾਡਾ ਹੱਕ ਬਣਦਾ ਵੀ ਅਸੀਂ ਆਜ਼ਾਦ ਹੋਈਏ ਹੁਣ ਦੇਖੋ ਵੀ ਇੰਟਰਨੈਸ਼ਨਲ ਡਿਪਲੋਮੇਸੀ ਕਿਸ ਤਰ੍ਹਾਂ ਕੰਮ ਕਰਦੀ ਆ ਆਇਆ ਉਹਨਾਂ ਨੂੰ ਆਜ਼ਾਦੀ ਮਿਲੇਗੀ ਜਾਂ ਨਹੀਂ ਮਿਲੇਗੀ ਹਾਲੇ ਇਹ ਭਵਿੱਖ ਦੇ ਗਰਭ 'ਚ ਪਿਆ ਉੱਦਾਂ ਜਿੱਦਾਂ ਰੈਫਰੈਂਡਮ ਦਾ 92% ਲੋਕਾਂ ਨੇ ਹੱਕ 'ਚ ਵੋਟ ਪਾਈ ਆ ਬਿਲਕੁਲ ਅਤੇ ਇਸ ਦੇ ਨਾਲ ਨਾਲ ਜਿਹੜਾ ਦੂਸਰਾ ਰੈਫਰੈਂਡਮ ਹੈ ਕੈਟਲੇਨਾ ਸਪੇਨ ਦੇ ਵਿੱਚ ਹੋਣਾ ਸੀ ਜਿਹੜਾ ਉਹ ਏਰੀਆ ਹੈਗਾ ਉਹ ਆਪਣੇ ਆਪ ਨੂੰ ਵੱਖਰਾ ਮੰਨਦਾ ਹੈਗਾ ਉਹਨਾਂ ਦੇ ਬਹੁਤ ਸਾਰੇ ਜਿਹੜੇ ਰੀਤੀ ਰਿਵਾਜ਼ ਸਾਰਾ ਕੁਝ ਵੱਖਰਾ ਹੈਗਾ ਉਹ ਚਾਹੁੰਦੇ ਨੇ ਕਿ ਉਹ ਸਪੇਨ ਤੋਂ ਵੱਖ ਹੋਣ ਉਸ ਦਾ ਜਿਹੜਾ ਰੈਫਰੈਂਡਮ ਡਿਊ ਸੀ ਪਰ ਕਿਤੇ ਨਾ ਕਿਤੇ ਸਪੇਨ ਸਰਕਾਰ ਵੱਲੋਂ ਇਸ ਤਰੀਕੇ ਦੀਆਂ ਜਿਹੜੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਉਹ ਰੈਫਰੈਂਡਮ ਜਿਹੜਾ ਨਾ ਹੋਵੇ ਮਤਲਬ ਆਪਾਂ ਯੂਰਪ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਆਪਾਂ ਡਿਕਟੇਟਰਸ਼ਿਪ ਆਪਾਂ ਇਹਨੂੰ ਕਹਿ ਸਕਦੇ ਹਾਂ ਤੁਸੀਂ ਇਹ ਕਿਸ ਤਰੀਕੇ ਨਾਲ ਲੈਂਦੇ ਹੋ ਕੈਟਲੇਨਾ ਦੇ ਇਸ ਮਸਲੇ ਨੂੰ ਨਹੀਂ ਜਿਹੜੇ ਮਨੁੱਖੀ ਸੁਭਾਅ ਹੈ ਉਹ ਤਾਂ ਫਿਰ ਇਸ ਤਰ੍ਹਾਂ ਦਾ ਹੀ ਹੈ ਨਾ ਠੀਕ ਹੈ ਡੈਮੋਕ੍ਰੇਟਿਕਲੀ ਕਿਤੇ ਨਾ ਕਿਤੇ ਯੂਰਪ ਡਿਵੈਲਪ ਹੁੰਦਾ ਪਰ ਜਦੋਂ ਇਸ ਤਰ੍ਹਾਂ ਦੇ ਟੁੱਟ ਭੱਜ ਦੀ ਮੰਗ ਆਉਂਦੀਆਂ ਤਾਂ ਫਿਰ ਉਹ ਇੱਕ ਤਰ੍ਹਾਂ ਨਾਲ ਜਬਰ ਅਤੇ ਉਹ ਹੋ ਜਾਂਦਾ ਉਹਦੇ 'ਚ ਉਹ ਕੈਟਲੋਨ ਆ ਜਿਹੜੇ ਉਹ ਆਪਣੇ ਆਪ ਨੂੰ ਵੱਖਰੀ ਕੌਮ ਮੰਨਦੇ ਆ ਸਪੇਨ ਨਾਲ ਉਹ ਕਹਿੰਦੇ ਵੀ ਸਾਡਾ ਵੱਖਰਾ ਇਤਿਹਾਸ ਆ ਸਾਡਾ ਆਪਣੀ ਰਵਾਇਤਾਂ ਨੇ ਸਾਡੀ ਬੋਲੀ ਵੱਖਰੀ ਆ ਵੀ ਇਸ ਲਈ ਸਾਨੂੰ ਆਜ਼ਾਦ ਹੋਣ ਦਾ ਜਿੱਦਾਂ ਹੱਕ ਹੋਣਾ ਚਾਹੀਦਾ ਪਰ ਸਪੇਨ ਸਰਕਾਰ ਹੈ ਜਿਹੜੀ ਉਹਨਾਂ ਦੇ ਇੱਕ ਯੂਰਪੀਅਨ ਸਰਕਾਰ ਵੱਲੋਂ ਜਾਣੀ ਇੱਕ ਡੈਮੋਕ੍ਰੇਟਿਕ ਰੈਫਰੈਂਡਮ ਆ ਜਿਹੜਾ ਉਹ ਵੀ ਹੋਣ ਨਹੀਂ ਦਿੱਤਾ ਜਾ ਰਿਹਾ ਅਤੇ ਇਸ ਤਰ੍ਹਾਂ ਹੀ ਕਿਊਬਕ ਵਿੱਚ ਚੱਲ ਰਿਹਾ ਕਿਊਬਕ ਵਿੱਚ ਵੀ ਇਸ ਤਰ੍ਹਾਂ ਹੀ ਆ ਵੀ ਲਗਾਤਾਰ ਕਿਤੇ ਨਾ ਕਿਤੇ ਇੰਟਰਨਲੀ ਉਹਨਾਂ ਨੂੰ ਇਨਫਲੂਐਂਸ ਕਰ ਲਿਆ ਜਾਂਦਾ ਜਾਂ ਹੋਰ ਤਰ੍ਹਾਂ ਦੇ ਪ੍ਰਭਾਵ ਪਾ ਕੇ ਹੁਣ ਕੈਟਾਲੋਨੀਆ 'ਚ ਦੇਖੋ ਉਹ ਰੈਫਰੈਂਡਮ ਹੋ ਪਾਉਂਦਾ ਜਾਂ ਨਹੀਂ ਪਾਉਂਦਾ ਉਹ ਤੁਸੀਂ ਦੇਖੋ ਵੀ ਮਤਲਬ ਕਿ ਕੁਰਦਿਸਤਾਨ ਵਰਗੇ ਜਿਹੜਾ ਇੱਕ ਏਸ਼ੀਅਨ ਕੰਟਰੀ ਆ ਕਹਿ ਲਓ ਵੀ ਉਸ ਤਰ੍ਹਾਂ ਦੇ ਥਰਡ ਵਰਲਡ ਕੰਟਰੀਜ਼ ਦੇ ਖਿੱਤੇ ਵਿੱਚ ਆਉਂਦਾ ਵੀ ਉੱਥੇ ਰੈਫਰੈਂਡਮ ਹੋਇਆ ਅਤੇ ਸਪੇਨ ਵਿੱਚ ਨਹੀਂ ਹੋਣ ਦਿੱਤਾ ਜਾ ਰਿਹਾ ਜਿੱਦਾਂ ਕਿੱਦਾਂ ਦਬੰਧ ਆ ਰਾਜਨੀਤੀ ਦਾ ਵੀ ਜਿਹੜੇ ਐਡਵਾਂਸ ਕੰਟਰੀ ਆਪਣੇ ਆਪ ਨੂੰ ਕਹਿੰਦੇ ਆ ਉਹਨਾਂ ਵਿੱਚ ਨਹੀਂ ਹੋਣ ਦਿੱਤਾ ਜਾ ਰਿਹਾ ਜਿੱਥੇ ਲਗਾਤਾਰ ਜੰਗ ਚੱਲ ਰਹੀ ਆ ਇੰਨੇ ਜੰਗ ਦੇ ਹਾਲਾਤ ਵਿੱਚ ਵੀ ਉੱਥੇ ਡੈਮੋਕ੍ਰੇਟਿਕ ਪ੍ਰੋਸੈਸ ਆ ਜਿਹੜਾ ਉਹ ਪੂਰੀ ਸਫਲਤਾ ਨਾਲ ਕਿਤੇ ਨਾ ਕਿਤੇ ਉਹਦੇ 'ਚ ਆਪਾਂ ਇਹ ਵੀ ਕਹਿ ਸਕਦੇ ਕਿ ਅਮੈਰੀਕਾ ਦੀ ਵੀ ਇਨਫਲੂਐਂਸ ਉੱਥੇ ਹੋਊਗਾ ਤਾਂ ਕਰਕੇ ਜਿਹੜਾ ਉਹਨਾਂ ਨੇ ਅਮੈਰੀਕਾ ਦਾ ਇਨਫਲੂਐਂਸ ਆਇਆ ਉੱਥੇ ਜਿਸ ਤਰ੍ਹਾਂ ਉਹ ਕੁਰਦਾਂ ਦੀ ਆਜ਼ਾਦੀ ਦਾ ਅਮੈਰੀਕਾ ਬਹੁਤ ਦੇਰ ਤੋਂ ਹਮਾਇਤ ਕਰ ਰਿਹਾ ਪਰ ਉਹ ਕਿੰਨੇ ਦ੍ਰਿੜਤਾ ਨਾਲ ਕਰਦਾ ਜਾਂ ਕਿੰਨੀ ਕਮਜ਼ੋਰੀ ਨਾਲ ਕਰਦਾ ਜਾਂ ਉਹਦਾ ਕੀ ਕਿਸ ਤਰ੍ਹਾਂ ਦੇ ਉਹ ਹੈਗੇ ਆ ਕਿੰਨੀ ਕੁ ਇਮਾਨਦਾਰੀ ਨਾਲ ਕਰਦਾ ਉਹ ਹਾਲੇ ਪੱਕੀ ਤਰ੍ਹਾਂ ਨਹੀਂ ਪਤਾ ਉਹ ਉੱਦਾਂ ਉਹਨਾਂ ਦੀ ਆਜ਼ਾਦੀ ਦੀ ਉਹ ਹਮਾਇਤ ਕਰਦਾ ਕਿਉਂਕਿ ਉਹਨਾਂ ਨੇ ਕੁਰਦਾਂ ਨੇ ਅਮੈਰੀਕਾ ਦੀ ਬਹੁਤ ਸਾਰੀ ਸਹਾਇਤਾ ਕੀਤੀ ਆ ਉੱਥੇ ਜੰਗ ਵਿੱਚ ਅਤੇ ਬੜੀ ਵੱਡੀ ਪੱਧਰ 'ਤੇ ਉਹਨਾਂ ਦੇ ਜਿਹੜੇ ਫੌਜੀ ਨੇ ਉਹ ਅਮੈਰੀਕਾ ਦੀ ਸਰਕਾਰ ਨਾਲ ਅਤੇ ਅਮੈਰੀਕਨ ਮਿਲਟਰੀ ਦੇ ਮੋਢੇ ਨਾਲ ਮੋਢਾ ਜੋੜ ਕੇ ਜਿੱਦਾਂ ਸ਼ਹਾਦਤਾਂ ਦੇ ਰਹੇ ਨੇ ਅਤੇ ਉਹਦਾ ਮੁੱਲ ਲੱਗਦੀ ਅਮੈਰੀਕਾ ਵੀ ਚਾਹੁੰਦਾ ਕੁਛ ਮੁੱਲ ਮੋੜਿਆ ਜਾਵੇ ਅਤੇ ਦੇਖੋ ਕਿਸ ਤਰ੍ਹਾਂ ਹੁੰਦਾ ਵੇ ਬਿਲਕੁਲ ਅਤੇ ਜਿਹੜੀ ਜਿਵੇਂ ਕਿ ਦੱਸਿਆ ਕਿ ਬਹੁਤ ਯਾਨੀ ਕਿ ਕਾਫੀ ਸਾਰੇ ਜਿੱਦਾਂ ਸਾਡੀ ਗੱਲਬਾਤ ਹੋ ਰਹੀ ਸੀ ਸਪੇਨ ਦੇ ਵਿੱਚ ਸਾਡੇ ਰੀਪ੍ਰੈਜੈਂਟੇਟਿਵ ਦੇ ਨਾਲ ਅਤੇ ਉਹਨਾਂ ਨੇ ਵੀ ਦੱਸਿਆ ਕਿ ਕਿਸ ਤਰੀਕੇ ਨਾਲ ਈਵਨ ਕਿ ਉੱਥੋਂ ਦੇ ਮੇਅਰਾਂ ਦੇ ਉੱਤੇ ਜਿਹੜੇ ਉੱਥੇ ਲੋਕਲ ਮੇਅਰਸ ਨੇ ਉਹਨਾਂ ਨੂੰ ਇੰਨਾ ਜ਼ਿਆਦਾ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਜੇ ਤੁਸੀਂ ਸਕੂਲਾਂ ਦੇ ਵਿੱਚ ਜਾਂ ਕਿਤੇ ਰੈਫਰੈਂਡਮ ਦੀ ਕੋਈ ਨਾ ਕੋਈ ਪਰਮਿਸ਼ਨ ਦਿੰਦੇ ਹੋ ਤਾਂ ਤੁਹਾਨੂੰ ਅਸੀਂ ਜਿੱਦਾਂ ਜੋਬ ਤੋਂ ਵੀ ਕੱਢ ਸਕਦੇ ਹਾਂ ਜਾਂ ਜਿੰਨੇ ਵੀ ਮੇਅਰ ਨੇ ਇਸ ਤਰੀਕੇ ਨਾਲ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਇੱਕ ਤਰੀਕੇ ਦੀ ਪੂਰੀ ਡਿਕਟੇਟਰਸ਼ਿਪ ਇੱਧਰਲੇ ਬੰਨੇ ਯੂਰਪ ਵਾਲੇ ਬੰਨੇ ਆਪਾਂ ਕਹੀਏ ਜੇ ਆਪਾਂ ਉੱਧਰ ਏਸ਼ੀਆ ਵਾਲੇ ਬੰਨੇ ਕਹਿੰਦੇ ਤਾਂ ਸਾਨੂੰ ਥੋੜ੍ਹਾ ਜਿਹਾ ਅਜੀਬ ਲੱਗਦਾ ਪਰ ਇੱਥੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਥੋੜ੍ਹੀਆਂ ਅਜੀਬ ਜਿਹੀਆਂ ਲੱਗਦੀਆਂ ਅਤੇ ਆਪਾਂ ਕਹੀਏ ਕਿ ਸਾਰੀ ਦੁਨੀਆ ਦੇ ਵਿੱਚ ਹੀ ਜਿਹੜਾ ਇਹ ਮਾਹੌਲ ਹੈ ਕਿ ਜਿਹੜਾ ਕੰਟਰੋਲ ਹੈ ਉਹ ਨਹੀਂ ਦਿੱਤਾ ਜਾਂਦਾ ਲੋਕਾਂ ਨੂੰ ਗੁਲਾਮ ਬਣਾ ਕੇ ਜਿਹੜਾ ਰੱਖਣ ਦੀ ਜਿਹੜੀ ਨੀਤੀ ਹੈ ਉਹ ਕਿਤੇ ਨਾ ਕਿਤੇ ਦਿਮਾਗ 'ਚ ਜਿਹੜੀ ਕੰਮ ਕਰਦੀ ਰਹਿੰਦੀ ਹੈ ਅਤੇ ਹੁਣ ਆਪਾਂ ਚੱਲਦੇ ਹਾਂ ਐਂਜਲੇਲਾ ਮਾਰਕਰ ਜੋ ਕਿ ਚੌਥੀ ਵਾਰ ਚਾਂਸਲਰ ਦੇ ਤੌਰ 'ਤੇ ਜਿੱਤੇ ਨੇ ਰਾਈਟ ਵਿੰਗ ਹੌਲੀ ਹੌਲੀ ਜਰਮਨੀ ਦੇ ਵਿੱਚ ਜਿਹੜਾ ਉੱਭਰ ਕੇ ਆ ਰਿਹਾ ਹੈ ਕਿਸ ਤਰੀਕੇ ਨਾਲ ਲੈਂਦੇ ਹੋ ਤੁਸੀਂ ਹਾਂਜੀ ਐਤਕੀ ਬੇਸ਼ੱਕ ਉਹਨਾਂ ਦੀ ਜਿੱਤ ਹੋ ਗਈ ਹੈ ਪਰ ਉਨੀ ਵੱਡੀ ਪੱਧਰ 'ਤੇ ਜਿਹੜੀ ਹਮਾਇਤ ਸੀ ਉਹਨਾਂ ਨੂੰ ਨਹੀਂ ਮਿਲੀ ਅਤੇ ਜਰਮਨੀ ਵਿੱਚ ਸੱਜੇ ਪੱਖੇ ਜਿਹੜੇ ਰਾਈਟ ਵਿੰਗ ਦੇ ਪੋਲੀਟੀਸ਼ੀਅਨਸ ਨੇ ਉਹਨਾਂ ਦਾ ਰਾਈਜ਼ ਹੋਇਆ ਅਤੇ ਲਗਾਤਾਰ ਇਹ ਪਿਛਲੇ 10-15 ਸਾਲਾਂ ਤੋਂ ਲਗਾਤਾਰ ਹੌਲੀ ਹੌਲੀ ਜਿਹੜੇ ਸੱਜੇ ਪੱਖੀ ਲੋਕ ਨੇ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਵੱਧਦੀ ਆ ਰਹੀ ਸੀ ਐਤਕੀ ਉਹਨਾਂ ਨੂੰ ਕੁਝ ਸੀਟਾਂ ਹੋਰ ਜ਼ਿਆਦਾ ਹਾਸਲ ਹੋਈਆਂ ਨੇ ਤਾਂ ਉਸੇ ਕਰਕੇ ਐਂਜਲਾ ਮਰਕਲ ਦੀ ਜਿਹੜੀ ਜਿੱਤ ਆ ਉਹ 33% ਤੱਕ ਰਹਿ ਗਈ ਹੋਈ ਆ ਨਹੀਂ ਅੱਗੇ ਉਹ ਜ਼ਿਆਦਾ ਪਰਸੈਂਟੇਜ ਵੋਟ ਨਾਲ ਜਿੱਤ ਜਾਂਦੇ ਹੁੰਦੇ ਸੀ ਅਤੇ ਉੱਦਾਂ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਲੋਕ ਸਾਤੋਂ ਮੂੰਹ ਮੋੜ ਗਏ ਨੇ ਵੀ ਉਹਨਾਂ ਨੂੰ ਦੁਬਾਰਾ ਆਪਣੀ ਪਾਰਟੀ ਦੀਆਂ ਨੀਤੀਆਂ ਨਾਲ ਜੋੜਨ ਦਾ ਯਤਨ ਕਰੂੰਗੇ ਵੱਡੀ ਗੱਲ ਤਾਂ ਜਿਹੜੇ ਸੱਜੇ ਪੱਖੀਆਂ ਦਾ ਉਭਾਰ ਆ ਉਹ ਇਮੀਗ੍ਰੇਸ਼ਨ ਦੇ ਮਸਲੇ ਨੂੰ ਲੈ ਕੇ ਹੋ ਰਿਹਾ ਕਿਉਂਕਿ ਜਰਮਨੀ ਵਿੱਚ ਲਗਾਤਾਰ ਬਹੁਤ ਸਾਰੇ ਜਿਹੜੇ ਸੀਰੀਆ ਤੋਂ ਜਾਂ ਹੋਰ ਜਿਹੜੇ ਈਸਟ ਅਫਰੀਕਾ ਇੱਧਰ ਕੰਟਰੀ ਨੇ ਸੀਰੀਆ ਦੇ ਨਾਲ ਇਰਾਕ ਵਗੈਰਾ ਅਤੇ ਉਹਨਾਂ ਤੋਂ ਬਹੁਤ ਸਾਰੇ ਸ਼ਰਨਾਰਥੀ ਆ ਰਹੇ ਨੇ ਲੀਬੀਆ ਤੋਂ ਆ ਰਹੇ ਨੇ ਅਤੇ ਜਿਹੜੇ ਉੱਥੋਂ ਦੇ ਪੱਕੇ ਜੰਮਪਲ ਨੇ ਉਹ ਵਿਰੋਧ ਕਰਦੇ ਨੇ ਵੀ ਇੰਨੇ ਲੋਕਾਂ ਨੂੰ ਇੱਥੇ ਨਾ ਵਾੜਿਆ ਜਾਵੇ ਸਾਡੇ ਲਈ ਬਹੁਤ ਸਾਰੀਆਂ ਸਮੱਸਿਆਵਾਂ ਹੋ ਰਹੀਆਂ ਨੇ ਉਹ ਫਿਰ ਜਿਹੜੀ ਅਪੀਲ ਆ ਕਿਤੇ ਨਾ ਕਿਤੇ
ਅਤੇ ਇਹ ਸਾਰੇ ਪਾਸੇ ਜਿਸ ਤਰ੍ਹਾਂ ਇਹ ਚੱਲ ਹੈ, ਜਿੱਦਾਂ ਡੋਨਲਡ ਟਰੰਪ ਦੀ ਜਿਹੜੀ ਜਿੱਤ ਆ ਆਪਾਂ ਉਹਨੂੰ ਵੀ ਇਸ ਤਰ੍ਹਾਂ ਦੇਖ ਸਕਦੇ ਹਾਂ, ਨਰਿੰਦਰ ਮੋਦੀ ਦੀ ਜਿੱਤ ਆ ਜਿਹੜੀ ਇਹਨੂੰ ਦੇਖ ਸਕਦੇ ਹਾਂ, ਈਵਨ ਇੱਥੇ ਬਰਤਾਨੀਆ ਵਿੱਚ ਜਿਹੜੀ ਆਪਣੇ ਟੋਰੀ ਪਾਰਟੀ ਦੀ ਸਰਕਾਰ ਦੀ ਜਿਹੜੀ ਜਿੱਤ ਆ, ਮਤਲਬ ਕਿ ਸਾਰਾ ਕੁਛ ਆ ਜਿਹੜਾ ਰੈਫਰੈਂਡਮ ਹੋਇਆ ਬ੍ਰੈਕਸਿਟ ਵਾਲਾ ਵੀ ਉਹ ਸਾਰਾ ਕੁਛ, ਮਤਲਬ ਕਿ ਇਸ ਤਰ੍ਹਾਂ ਦੀ ਇਹ ਜਿਹੜੀ ਰਾਈਟ ਵਿੰਗ ਪੋਲੀਟਿਕਸ ਆ ਉਹਦੇ ਆਭਾਰ ਨੂੰ ਦੁਨੀਆ ਭਰ ਵਿੱਚ ਦੇਖਿਆ ਜਾ ਰਿਹਾ, ਅਤੇ ਜਰਮਨੀ ਵਿੱਚ ਵੀ ਉਸ ਆਭਾਰ ਨੂੰ, ਕਿਉਂਕਿ ਜਰਮਨੀ ਨੂੰ ਵੈਸੇ ਡੈਮੋਕ੍ਰੈਟਿਕਲੀ ਕਾਫੀ ਸੁਹਿਰਦ ਅਤੇ ਖੁੱਲ੍ਹਾ ਮੰਨਿਆ ਜਾਂਦਾ ਸੀ, ਇਹ ਪਹਿਲੀ ਵਾਰ ਆ ਵੀ ਉਹਨਾਂ ਦੀ ਜਿਹੜੀ ਖੁੱਲ੍ਹ ਹੈ ਥੋੜ੍ਹੀ ਜਿਹੀ ਸੁੰਗੜ ਰਹੀ ਹੈ ਅਤੇ ਉਹ ਕਿਸੇ ਹੋਰ ਢੰਗ ਨਾਲ ਸਾਹਮਣੇ ਆ ਰਹੀ ਹੈ। ਬਿਲਕੁਲ, ਅਤੇ ਬ੍ਰੈਕਸਿਟ ਦੇ ਉੱਤੇ ਥਰੀਸਾ ਮੇ ਨੇ ਇੱਕ ਵਾਰੀ ਫਿਰ ਸਟੇਟਮੈਂਟ ਦਿੱਤੀ ਹੈ, ਜਦੋਂ ਦਾ ਰੈਫਰੈਂਡਮ ਹੋਇਆ ਉਸ ਤੋਂ ਬਾਅਦ ਬਹੁਤ ਸਾਰਾ ਕੁਛ ਹੋਇਆ, ਡੇਵਿਡ ਕੈਮਰਨ ਨੂੰ ਅਸਤੀਫਾ ਦਿੱਤਾ, ਇਲੈਕਸ਼ਨ ਜਿਹੜੇ ਨੇ ਪਹਿਲਾਂ ਅਨਾਊਂਸ ਕੀਤੇ ਗਏ ਉਸ ਦੇ ਵਿੱਚ ਟੋਰੀ ਪਾਰਟੀ ਨੂੰ ਉਹ ਸਪੋਰਟ ਨਹੀਂ ਮਿਲੀ ਜਿਹੜੀ ਕਿ ਮਿਲਣੀ ਚਾਹੀਦੀ ਸੀ, ਅਤੇ ਉਹਨਾਂ ਨੇ ਮਿਲ ਜੁਲ ਕੇ ਜਿਹੜੀ ਸਰਕਾਰ ਬਣਾਈ ਹੈ, ਅਤੇ ਹੁਣ ਵੀ ਜਿਹੜੀ ਸਿਚੁਏਸ਼ਨ ਹੈ ਉਹ ਕੋਈ ਇੰਨੀ ਜ਼ਿਆਦਾ ਕਲੀਅਰ ਨਹੀਂ ਹੈ, ਕਿਸ ਤਰੀਕੇ ਨਾਲ ਲੈਂਦੇ ਹੋ ਤੁਸੀਂ? ਹਾਂਜੀ, ਫਲੋਰੈਂਸ ਵਿੱਚ ਪ੍ਰਧਾਨ ਮੰਤਰੀ ਦਾ ਕਾਫੀ ਇੱਕ ਡੈਡੀਕੇਟਡ ਅਤੇ ਐਕਸਪੈਕਟਡ ਜਿਹਾ ਜਿਹੜਾ ਐਕਸਪੈਕਟਡ ਲਾਈਨਸ 'ਤੇ ਉਹਨਾਂ ਨੇ ਲੈਕਚਰ ਆਇਆ ਹੈਗਾ ਜੀ, ਉਹਦੇ 'ਚ ਪਹਿਲੀ ਵਾਰ ਆ ਵੀ ਜਿਹੜਾ ਭੰਬਲ ਭੂਸਾ ਖਤਮ ਕਰਨ ਦਾ ਯਤਨ ਕੀਤਾ, ਹੁਣ ਤੱਕ ਸੀਗੀ ਜਿਹੜਾ ਵੀ ਡਾਇਲੋਗ ਚੱਲ ਰਿਹਾ ਸੀ, ਅਸੀਂ ਸਮਝਦੇ ਹਾਂ ਵੀ ਉਹ ਵੱਡੇ ਸਟੈਂਡ ਆਫ ਸੀਗੇ ਉੱਥੇ, ਨਾ ਯੂਰਪ ਵਾਲੇ ਮੰਨ ਰਹੇ ਸੀ ਨਾ ਇਹ ਕੁਛ ਦੇਣ ਨੂੰ ਤਿਆਰ ਸੀ। ਹੁਣ ਪਹਿਲੀ ਵਾਰ ਇਹ ਮੰਨਿਆ ਗਿਆ ਵੀ ਜਿਹੜਾ ਯੂਰਪੀਅਨ ਯੂਨੀਅਨ ਦਾ ਬਿੱਲ ਹੈਗਾ 40 ਬਿਲੀਅਨ ਦਾ ਜੀ, ਵੀ ਉਹ ਪੇ ਕਰੂਗਾ, ਬਰਤਾਨੀਆ ਪੇ ਕਰੂਗਾ, ਅਤੇ ਦੂਜਾ ਵੀ ਜਿਹੜੇ ਯੂਰਪੀਅਨ ਸਿਟੀਜ਼ਨ ਇੱਥੇ ਰਹਿੰਦੇ ਨੇ ਉਹਨਾਂ ਸਾਰਿਆਂ ਨੂੰ ਰੈਜ਼ੀਡੈਂਸੀ ਪਰਮਿਟ ਇੰਗਲੈਂਡ ਵੱਲੋਂ ਦਿੱਤੇ ਜਾਣਗੇ, UK ਵੱਲੋਂ ਜੀ, ਵੀ ਸਾਰਿਆਂ ਨੂੰ ਕਿਸੇ ਨੂੰ ਵੀ ਬਾਹਰ ਨਹੀਂ ਕੱਢਿਆ ਜਾਊਗਾ, ਸਾਰਿਆਂ ਨੂੰ ਐਗਜੈਕਟਲੀ ਜਿਸ ਤਰ੍ਹਾਂ ਇੱਥੇ ਰੱਖਿਆ ਜਾਊਗਾ, ਅਤੇ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪੋਜੀਸ਼ਨਸ ਨੇ। ਉਹਦੇ ਲਈ 2 ਸਾਲਾਂ ਦਾ ਟ੍ਰਾਂਜੀਸ਼ਨ ਪੀਰੀਅਡ ਆ ਜਿਹੜਾ ਉਹ ਮੰਗਿਆ ਗਿਆ, ਵੀ 19 ਤੋਂ ਬਾਅਦ ਵੀ 2019 'ਚ ਜਿੱਦਾਂ ਐਗਜ਼ਿਟ ਹੋਣਾ ਨਾ, 2019 ਤੋਂ 2021 ਤੱਕ ਜਿਹੜਾ ਸਿੰਗਲ ਮਾਰਕੀਟ ਦਾ ਐਕਸੈਸ ਹੈ ਜੀ, ਵੀ ਉੱਥੇ ਵਪਾਰ ਚੱਲਦਾ ਰਹੂਗਾ ਉਹਨਾਂ ਨਾਲ, ਉਹ ਐਕਸੈਸ ਨੂੰ ਟ੍ਰਾਂਜੀਸ਼ਨ ਪੀਰੀਅਡ ਦੇ ਤੌਰ 'ਤੇ ਮੰਨਿਆ ਗਿਆ। ਪਰ ਦੂਜੇ ਪਾਸੇ ਯੂਰਪ ਦੇ ਜਿਹੜੇ ਚੀਫ ਨੈਗੋਸ਼ੀਏਟਰ ਨੇ ਮਿਸਟਰ ਮਾਈਕਲ ਗਾਰਨੀਅਰ, ਉਹਨਾਂ ਦਾ ਹਲੇ ਵੀ ਬਿਆਨ ਆ ਰਿਹਾ ਵੀ ਹਲੇ ਵੀ ਉਹ ਸਿਚੁਏਸ਼ਨ ਕਲੀਅਰ ਨਹੀਂ ਕਰ ਰਿਹਾ UK, ਵੀ ਹਲੇ ਵੀ ਜਿੱਦਾਂ ਵੀ ਗੱਲਾਂ ਲੁਕਵੀਆਂ ਹੋ ਰਹੀਆਂ ਨੇ, ਉਹਨਾਂ ਦਾ ਜਿਹੜਾ ਇਹ ਵੀ ਸਾਨੂੰ ਹਲੇ ਵੀ ਕਲੈਰਿਟੀ ਨਹੀਂ ਅਤੇ ਸਮਝ ਨਹੀਂ ਆ ਰਹੀ ਵੀ ਇਹ ਕਿੱਥੇ ਖੜਨਾ ਚਾਹੁੰਦੇ ਨੇ ਅਤੇ ਕਿੱਥੇ ਨਹੀਂ ਖੜਨਾ ਚਾਹੁੰਦੇ। ਮਿਸਟਰ ਡੇਵਿਸ ਨਾਲ ਪਿਛਲੇ ਦਿਨੀ ਵੀ ਉਹਨਾਂ ਦੀ ਬਕਾਇਦਾ ਨੈਕਸਟ ਰਾਊਂਡ ਦੀ ਮੀਟਿੰਗ ਹੋਈ ਹੈ, ਅਤੇ ਦੋਹਾਂ ਦੇ ਬਾਅਦ 'ਚੋਂ ਪ੍ਰੈਸ ਕਾਨਫਰੰਸ ਵੀ ਹੋਈ ਆ ਵੀ ਅਸੀਂ ਕੁਛ ਅੱਗੇ ਵੱਧ ਰਹੇ ਹਾਂ, ਪਰ ਹਲੇ ਵੀ ਉਹਨਾਂ ਵੱਲੋਂ ਜਿਸ ਤਰ੍ਹਾਂ ਇਹ ਆ ਰਿਹਾ ਵੀ ਹਲੇ ਵੀ ਸਾਨੂੰ ਕਲੈਰਿਟੀ ਨਹੀਂ, ਉਹਨਾਂ ਨੇ ਇਹਦਾ ਸਵਾਗਤ ਕਰਿਆ ਵੀ ਹਾਂ ਤੁਸੀਂ ਇੱਕ ਕਦਮ ਅੱਗੇ ਵਧਾਇਆ, ਪਰ ਹਲੇ ਪੂਰੀ ਤਰ੍ਹਾਂ ਆਪਣਾ ਡਰਾਫਟ ਆ ਜਿਹੜਾ ਐਗਜੈਕਟ ਕਲੈਰਿਟੀ ਨਾਲ ਲੈ ਕੇ ਆਓ, ਤਾਂ ਕਿ ਸਾਨੂੰ ਸਮਝ ਲੱਗੇ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਅਤੇ ਸਾਤੋਂ ਕੀ ਉਮੀਦ ਕਰਦੇ। ਅਤੇ ਕੰਜ਼ਰਵੇਟਿਵ ਪਾਰਟੀ ਦੇ ਇੰਟਰਨਲ ਜਿਹੜੀ ਪ੍ਰੋਬਲਮ ਹੈ ਉਹ ਵੀ ਕਾਫੀ ਚੱਲ ਰਹੀ ਹੈ, ਕਿਤੇ ਨਾ ਕਿਤੇ ਡੇਵਿਸ ਨੂੰ ਵੀ ਪ੍ਰਾਈਮ ਮਿਨਿਸਟਰ ਬਣਾਉਣ ਦੇ ਜਿਹੜੇ ਆਸਾਰ ਨੇ ਉਹ ਲੱਗ ਰਹੇ ਨੇ, ਇਸ ਨੂੰ ਤੁਸੀਂ ਕੀ ਸੋਚਦੇ ਇਹਦੇ ਬਾਰੇ? ਹਾਂਜੀ, ਜਿਹੜਾ ਥਰੀਸਾ ਮੇ ਦਾ ਇਹ ਤਾਜ਼ਾ ਬਿਆਨ ਆ ਫਲੋਰੈਂਸ ਵਿੱਚ ਆਇਆ ਜਿਹੜਾ ਨਾ ਜੀ, ਉਹ ਪਾਰਟੀ ਦੀ ਇੰਟਰਨਲ ਜਿਹੜੀ ਖਿੱਚੋਤਾਣ ਸ਼ੁਰੂ ਹੋਈ ਆ ਉਹਦੇ ਸੰਦਰਭ 'ਚ ਹੀ ਦੇਖਿਆ ਜਾ ਰਿਹਾ, ਕਿਉਂਕਿ ਪਾਰਟੀ ਵਿੱਚ ਵਿਦਰੋਹ ਸ਼ੁਰੂ ਹੋ ਗਿਆ ਹੋਇਆ, ਅਤੇ ਪਾਰਟੀ ਦੇ ਸੀਨੀਅਰ ਮੈਂਬਰ ਆ ਜਿਹੜੇ ਈਵਨ ਬੋਰਿਸ ਜੌਨਸਨ ਅਤੇ ਡੇਵਿਸ ਆ, ਉਹ ਇੱਕ ਤਰ੍ਹਾਂ ਨਾਲ ਸਮਝਿਆ ਜਾ ਰਿਹਾ ਵੀ ਵਿਦਰੋਹ ਦੀ ਅਗਵਾਈ ਕਰ ਰਹੇ ਨੇ, ਵੀ ਬੋਰਿਸ ਜੌਨਸਨ ਨੇ ਤਾਂ ਉੱਦਾਂ ਕਹਿ ਦਿੱਤਾ ਹੋਇਆ ਵੀ ਮੈਂ ਸਹਿਮਤ ਹਾਂ, ਜਿਸ ਤਰ੍ਹਾਂ ਦੇ ਸਟੈਂਡ ਉਹ ਪਹਿਲਾਂ ਲੈ ਰਹੇ ਸੀ ਉਹ ਤੋਂ ਬਿਲਕੁਲ ਪ੍ਰਧਾਨ ਮੰਤਰੀ ਦੇ ਹੱਕ ਵਿੱਚ ਉਹਨਾਂ ਨੇ ਫਲੋਰੈਂਸ ਤੋਂ ਬਾਅਦ ਦਿੱਤਾ, ਪਰ ਇਹ ਲੱਗ ਰਿਹਾ ਵੀ ਡੇਵਿਸ ਵੀ ਕੋਈ ਖੇਡ ਰਹੇ ਨੇ, ਅਤੇ ਉਹ ਹੋ ਸਕਦਾ ਵੀ ਅਗਲੀ ਲੀਡਰਸ਼ਿਪ ਲਈ ਆਪਣਾ ਦਾਅਵਾ ਕਰਨ, ਜੇ ਰਿਵੋਲਟ ਹੁੰਦਾ ਤਾਂ ਡੇਵਿਸ ਜਿਹੜੇ ਪ੍ਰਧਾਨ ਮੰਤਰੀ ਬਣਨ ਦੇ ਯਤਨ ਕਰ ਰਹੇ ਨੇ, ਅਤੇ ਇਹ ਖਬਰਾਂ ਜਿੱਦਾਂ ਮੀਡੀਆ ਵਿੱਚ ਆਈਆਂ ਨੇ। ਹੁਣ ਰਿਫਟ ਨੂੰ ਥਰੀਸਾ ਮੇ ਕਿੰਨੀ ਸਹਿਜ ਨਾਲ ਅਤੇ ਸਿਆਣਪ ਨਾਲ ਖਤਮ ਕਰਦੀ ਆ ਜਾਂ ਫਿਰ ਉਹਨੂੰ ਆਪਣੀ ਗੱਦੀ ਤੋਂ ਜਿੱਦਾਂ ਹੱਥ ਧੋਣੇ ਪੈਣਗੇ, ਇਹ ਅਗਲੇ ਮਹੀਨਿਆਂ ਵਿੱਚ ਦੇਖਣ ਵਾਲੀ ਗੱਲ ਹੋਊਗੀ। ਅਤੇ ਲੇਬਰ ਦੀ ਵੀ ਇੱਕ ਵੱਡੀ ਜਿਹੜੀ ਐਨੂਅਲ ਜਿਹੜੀ ਉਹਨਾਂ ਦੀ ਕਾਨਫਰੰਸ ਹੋਈ ਹੈ, ਉਸ ਦੇ ਵਿੱਚ ਵੀ ਬਹੁਤ ਸਾਰੀਆਂ ਉਹਨਾਂ ਨੇ ਕਮਿਟਮੈਂਟਸ ਕੀਤੀਆਂ ਨੇ, ਗੱਲਾਂ ਬਾਤਾਂ ਗਈਆਂ ਨੇ, ਅਤੇ ਜੇ ਆਪਾਂ ਕਹੀਏ ਕਿ ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਹੋ? ਹਾਂ, ਬ੍ਰਾਈਟਨ ਵਿੱਚ ਲੇਬਰ ਪਾਰਟੀ ਦੀ ਐਨੂਅਲ ਕਾਨਫਰੰਸ ਹੋਈ ਹੈ ਪਿਛਲੇ ਦਿਨੀ, ਅਤੇ ਤਿੰਨ ਦਿਨ ਚੱਲਦੀ ਹੈਗੀ ਹੈ ਲਗਾਤਾਰ। ਉਹਦੇ ਵਿੱਚ ਜਰਮੀ ਕੋਰਬਿਨ ਨੇ ਅਤੇ ਹੋਰ ਲੀਡਰਸ਼ਿਪ ਨੇ ਇਹ ਕਿਹਾ ਵੀ ਅਸੀਂ ਬਹੁਤ ਸਾਰੇ ਸੰਸਥਾਵਾਂ ਦਾ ਨੈਸ਼ਨਲਾਈਜੇਸ਼ਨ ਕਰਾਂਗੇ, ਈਵਨ ਬੈਂਕਾਂ ਦਾ, ਗੈਸ ਕੰਪਨੀਆਂ ਦਾ, ਰੇਲਵੇਜ਼ ਦਾ, ਅਤੇ ਹੋਰ ਬਹੁਤ ਸਾਰੇ ਜਿਹੜੇ ਇੰਸਟੀਚਿਊਟਸ ਨੇ ਵੀ ਉਹਨਾਂ ਦਾ ਨੈਸ਼ਨਲ ਉਹ ਸਰਕਾਰੀ ਕਬਜ਼ੇ ਹੇਠ ਲਿਆ ਜਾਊਗਾ, ਪ੍ਰਾਈਵੇਟਾਈਜੇਸ਼ਨ ਖਤਮ ਕਰੀ ਜਾਊਗੀ, ਅਤੇ ਜਿਹੜੇ ਉਹਨਾਂ ਨੇ ਇੰਨੀਆਂ ਵਧਵੀਆਂ ਕੀਮਤਾਂ ਨਾਲ ਇੱਕ ਮੁਕਾਬਲੇ ਦੀ ਸਿਚੁਏਸ਼ਨ ਵਿੱਚ ਜਿਹੜਾ ਬੋਝ ਪਾਇਆ ਹੋਇਆ ਆਮ ਲੋਕਾਂ 'ਤੇ ਆਰਥਿਕ ਤੌਰ 'ਤੇ, ਵੀ ਉਹ ਅਸੀਂ ਘੱਟ ਕਰਨ ਦਾ ਯਤਨ ਕਰਾਂਗੇ। ਵੀ ਉਹਨਾਂ ਨੇ ਇਹ ਵੀ ਬੜੀ ਜਰਮੀ ਕੋਰਬਿਨ ਦੀ ਜਦੋਂ ਅਸੀਂ ਸੋਚ ਰਹੇ, ਮੈਂ ਭਾਸ਼ਣ ਦੇਖ ਰਿਹਾ ਸੀ ਉਹਦੇ 'ਚ, ਉਹ ਬੜੇ ਐਂਥੂਸੋਐਸਟਿਕ
ਬੜੇ ਸਰਗਰਮ ਨਜ਼ਰ ਆਏ ਤੇ ਬੜੇ ਖੁਸ਼ ਜੀ ਆਪਾਂ ਜਰਮੀ ਕੋਰਬਿਨ ਦੀ ਗੱਲ ਕਰੀਏ ਕਿ ਇਲੈਕਸ਼ਨ ਤੋਂ ਪਹਿਲਾਂ ਜਿੱਦਾਂ ਉਹਨਾਂ ਨੂੰ ਇੰਨਾ ਸਟਰੋਂਗ ਲੀਡਰ ਨਹੀਂ ਸੀ ਲਿਆ ਜਾਂਦਾ ਪਰ ਇਲੈਕਸ਼ਨ ਤੋਂ ਬਾਅਦ ਜਿਹੜਾ ਲੇਬਰ ਦੇ ਵਿੱਚ ਇੱਕ ਇੰਨੀਆਂ ਜ਼ਿਆਦੀਆਂ ਐਕਸਟਰਾ ਸੀਟਾਂ ਆ ਗਈਆਂ ਉਸ ਦੇ ਨਾਲ ਉਹਨਾਂ ਦਾ ਜਿਹੜਾ ਕੌਨਫੀਡੈਂਸ ਹੈ ਉਹ ਕਿਤੇ ਨਾ ਕਿਤੇ ਇੱਦਾਂ ਲੱਗ ਰਿਹਾ ਕਿ ਜਿੱਦਾਂ ਉਹ ਆਉਣ ਵਾਲੀ ਸਰਕਾਰ ਬਣਾਉਣ ਦੇ ਲਈ ਤਿਆਰ ਬੈਠੇ ਨੇ ਹਾਂਜੀ ਉਹਨਾਂ ਦੀ ਜਿਹੜੀ ਬ੍ਰਾਈਟਨ ਵਾਲਾ ਜਿਹੜਾ ਭਾਸ਼ਣ ਆ ਉਹਦੇ ਵਿੱਚ ਵੀ ਇਸ ਤਰ੍ਹਾਂ ਰਿਫਲੈਕਟ ਹੋ ਰਿਹਾ ਵੀ ਅਗਲੀ ਸਰਕਾਰ ਸਾਡੀ ਬਣਨ ਵਾਲੀ ਆ ਈਵਨ ਉਹ ਤਾਂ ਕਿਤੇ ਨਾ ਕਿਤੇ ਇਹ ਸੰਕੇਤ ਵੀ ਦੇ ਰਿਹਾ ਵੀ ਹੋ ਸਕਦਾ ਮੱਧਕਾਲੀ ਚੋਣਾਂ ਦੁਬਾਰੇ ਹੋ ਜਾਣ ਉਹਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਪਰ ਜਿਸ ਤਰ੍ਹਾਂ ਪਿਛਲੀਆਂ ਆਮ ਚੋਣਾਂ ਤੋਂ ਬਾਅਦ ਉਹਨਾਂ ਦਾ ਕੌਨਫੀਡੈਂਸ ਵਧਿਆ ਜਰਮੀ ਕੋਰਬਿਨ ਦਾ ਪਹਿਲਾਂ ਪਾਰਟੀ ਵਿੱਚ ਬਹੁਤ ਵੱਡੀ ਫੁੱਟ ਸੀ ਜਦੋਂ ਆਮ ਚੋਣਾਂ ਐਲਾਨ ਹੋਈਆਂ ਸੀ ਸਾਨੂੰ ਨਹੀਂ ਸੀ ਲੱਗਦਾ ਵੀ ਇਹ ਜਿਹੜੀ ਲੇਬਰ ਪਾਰਟੀ ਆ 100-125 ਸੀਟਾਂ ਤੋਂ ਜ਼ਿਆਦਾ ਲੈ ਜੂਗੀ ਪਰ ਇੱਕਦਮ ਉਹ ਕਿਤੇ ਨਾ ਕਿਤੇ ਉਹਨਾਂ ਨੇ ਕੰਮ ਕਰਿਆ ਜਿਹੜੀਆਂ ਉਹਨਾਂ ਦੀਆਂ ਜਿਹੜਾ ਮੈਨੀਫੈਸਟੋ ਆਇਆ ਉਹ ਕਾਫੀ ਜਿਹੜਾ ਆਮ ਗਰੀਬ ਲੋਕਾਂ ਦੇ ਹੱਕ ਵਿੱਚ ਸੀ ਜਿਹੜਾ ਕਿ ਲੇਬਰ ਪਾਰਟੀ ਦਾ ਹੁੰਦਾ ਹੀ ਆ ਅਤੇ ਉਹਨੇ ਉਹਨਾਂ ਦਾ ਕੌਨਫੀਡੈਂਸ ਬਿਲਡ ਕਰਕੇ ਬਹੁਤ ਸਾਰੀਆਂ ਜਿਹੜੀਆਂ ਸੀਟਾਂ ਸੀ ਵੱਧ ਮਿਲੀਆਂ ਅਤੇ ਹੁਣ ਜਰਮੀ ਕੋਰਬਿਨ ਦਾ ਅਤੇ ਲੇਬਰ ਪਾਰਟੀ ਦਾ ਜਿਹੜਾ ਸਵੈ ਭਰੋਸਾ ਉਹ ਵੱਧਦਾ ਜਾ ਰਿਹਾ ਅਤੇ ਉਹ ਉਸੇ ਸਵੈ ਭਰੋਸੇ ਦੇ ਆਧਾਰ 'ਤੇ ਜਿਸ ਤਰ੍ਹਾਂ ਕਹਿ ਰਹੇ ਨੇ ਵੀ ਅਗਲੀ ਸਰਕਾਰ ਸਾਡੀ ਆਉਣ ਵਾਲੀ ਆ ਅਤੇ ਦੇਖੋ ਵੀ ਉਹਨਾਂ ਦੀਆਂ ਨੀਤੀਆਂ ਨੂੰ ਲੋਕ ਕਿੰਨਾ ਪਸੰਦ ਕਰਦੇ ਨੇ ਜੇ ਟੋਰੀ ਪਾਰਟੀ ਦੀ ਜਿਹੜੀ ਆਪਸੀ ਖਿੱਚੋਤਾਣ ਉਹ ਇਸ ਤਰ੍ਹਾਂ ਚੱਲਦੀ ਰਹੀ ਤਾਂ ਹੋ ਸਕਦਾ ਵੀ ਅਗਲੀਆਂ ਇਲੈਕਸ਼ਨਾਂ ਵਿੱਚ ਲੇਬਰ ਦਾ ਦਾਅ ਲੱਗ ਜਾਵੇ ਬਿਲਕੁਲ ਜੀ ਅਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਹੀ ਪ੍ਰੋਗਰਾਮ ਤੁਹਾਨੂੰ ਕਿਸ ਤਰੀਕੇ ਦਾ ਲੱਗਿਆ ਤੁਸੀਂ ਫੀਡਬੈਕ ਆਪਣੀ ਜ਼ਰੂਰ ਦਿਓ ਸਾਨੂੰ ਕਾਲ ਕਰਕੇ ਤੁਸੀਂ ਫੀਡਬੈਕ ਦੇ ਸਕਦੇ ਹੋ 0121551001 'ਤੇ ਜਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ info@akaalchannel.tv 'ਤੇ ਅਖੀਰ 'ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ